और परसों, क्योंकि साडे इलाके का सब तो बड़ा छिंज मेला है और राती यागो, क्योंकि यागो जे गल करिए आले दुआले के पिंड ने विदेशों विदेशों में चर्चे ने धुम्मा ने, क्योंकि राती इस वेले जे चक बिच की लंघना हो बहुत औखा सी, क्योंकि हर दे चेहरे ते खुशियां, क्योंकि अज स्वर्गां दा नज़ारा है, क्योंकि अज उस मेरे मालक की बड़ी करमनबाजी हुई है। स्वर्गां दा अज पवे भुलेखा, स्वर्गां दा अज पवे भुलेखा, सुना दरबार दाता दा फायदा है। क्योंकि जे भार सिंह पर चल जाइए सामने खानपुर, इधर अपरा मेरे पिछे मंडी, जेड़े पासे मर्दी चल जाओ, एक बारी कोठे चढ़ जाओ, हर एक नु दिसदी है चक सबुदी खूबसूरत। मेरे दाता दी शकंडी एक बारी खुल के ताड़ियां ए शाही दरबार दे नाते जियो, राजी रखे दाता तुहानू, क्योंकि अज कहिंदे स्वर्गां दा अज पवे भुलेखा, सोना दरबार दाता दा फायदा है। जिन्हां भगतां ने सेवा कीती उन्हां दे सिर ते सिरा वजदा है। दूरों दूरों संगतां आईयां मोटर गड्डियां लेके दाता दी गोद दा निघा जमानना, दाता दे चरणां दे विच बह के जिहड़े भगतां ने सेवा कीती, इत्थों किसे नूं भी घाटा नहीं, क्योंकि अज मेरे दाता दी महफल सजी है और धन्नवाद है। अज असी याद करते हैं उन्हां शख्सीयतां नूं, उन्हां भगतां नूं, उन्हां चेलियां नूं जिन्हां ने सारी उम्र इह शाही दरबार ते साडे सत्कारयोग रामा चेला जी और जीवन चेला जी जिन्नी देर ये मेले लगते रहेंगे उन्हां दी यादां साडे दिल भी सदा ही ये ताजिया रहनगियां, उन्हां नूं असीं सदा ही याद करते रहांगे। अज उन्होंने एक निघी श्रद्धांजलि है, शरदा दे फुल उन्होंने फुल भेट करते हैं असीं। मेरा प्यारा वीर, मेरा छोटा वीर करमदीन, क्योंकि हर साल आज इस मेरे दाता दिया डोरा ने इस साल तुणका लाया करमदीन चक साबू वाले ने एक वर्ल्ड फेमस बनाया। ये इन्हों की देन है, इहदी करमनबाजी है, उन्होंने साड़ी ड्यूटी ला दी। और साढ़े वीर लाल कमल जी और साढ़े प्रधान साहब श्री तरसेम लाल जी पंजाब मेडिकल हाल, क्योंकि ये जिम्मेवारियां बहुत निभा औखिया ने, पर जदों उस वेले मालक की मेरे दाता की करमनबाजी होंदी है सारे काम आसान हो जाते हैं। यह सारा लाइव टेलीकास्ट ये करमदीन उन्होंने शुक्रगुजार है, क्योंकि ये मंच के इस दरबारी और बुलारे भी ने बहुत अच्छे मंच संचालक, क्योंकि अज वर्ल्ड के कोने कोने में इस मेरे दाता जी ने यह उन्होंने पहुँचा दिता है। जिहड़ी अज महफल है ये मेरे दाता दी है, गुग्गा यारपी सरकार दी है। मेरे दाता की महफल सदी हर पासे के लिए गुलजार है, मेरे दाता की महफल सदी है पासे के लिए गुलजार है, जिसका मेला हो रहा बगुग्गा यार पी सरकार है। झोलियां फुलाकर बैठे हैं सभी, झोलियां फुलाकर बैठे हैं सभी, मेरा दाता बांटने को बेइकरार है, लेकिन मिलेगा उसको इस तरह से जिसका मेरे दाता पे पूरा इतबार है, मेरे दाता पे पूरा इतबार है। जिन्होंने इतबार है, जेड़े आस जिन्हों की आसा मुरादा पूरी इस दरबार तो हुई ने, खुल के ताड़ियां लो मेरे दातियां के नाम दिते। पता लगे ये साडा सुन भीर उन्होंने वालों बहुत सारा प्यार है। और मैं गल करता सी उन्होंने शख्सियतों की, रामा चेला जी और जीवन चेला जी, जिनी देर ये चक साबू के पिछे मेले लगती रहनगे उन्होंने यादा
ਉਹਨਾਂ ਦਾ ਪਿਆਰ ਉਹਨਾਂ ਦੀ ਸੇਵਾ ਹਮੇਸ਼ਾ ਸਾਡੇ ਦਿਲ ਵਿੱਚ ਨੇ ਔਰ ਛੋਟੀ ਉਮਰ ਵਿੱਚ ਉਹਨਾਂ ਦੇ ਲੱਕ ਤੇ ਜਿਗਰ ਉਹਨਾਂ ਦੇ ਬੇਟੇ ਔਰ ਸਨੀ ਚੇਲਾ ਜੀ ਹਰਪ੍ਰੀਤ ਚੇਲਾ ਜੀ ਜਿਨ੍ਹਾਂ ਨੂੰ ਇਹ ਬਹੁਤ ਜ਼ਿੰਮੇਵਾਰੀਆਂ ਇਹ ਨਿਭਾਉਣੀਆਂ ਬਹੁਤ ਔਖੀਆਂ ਨੇ ਛੋਟੀ ਉਮਰ ਵਿੱਚ ਕਿਉਂਕਿ ਉਹਨਾਂ ਦੀ ਜਾਣ ਦੀ ਉਮਰ ਨਹੀਂ ਸੀ ਬਾਕੀ ਉਹਦੀ ਮੌਜ ਹੈ ਨਾ ਕਿਸੇ ਸ਼ਿਕਵਾ ਨਾ ਕਿਸੇ ਸੇ ਗਿਲਾ ਹਮ ਤੋ ਉਸ ਪੇ ਰਾਜੀ ਜੋ ਮੇਰੇ ਦਾਤਾ ਕੀ ਰਜਾ ਕਿਉਂਕਿ ਸਾਰਿਆਂ ਨੂੰ ਮੈਂ ਸ਼ੁਕਰਗੁਜ਼ਾਰ ਹਾਂ ਜੀ ਇਹ ਸਾਰੀ ਕਮੇਟੀ ਦਾ ਇਹ ਸਾਰੇ ਜੋ ਕਿ ਭਗਤ ਮੰਡਲੀ ਹੈ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਅੱਜ ਸੰਗਤ ਦੇ ਜੋੜੇ ਚੜ੍ਹਨ ਦਾ ਇਹ ਮੌਕਾ ਬਖਸ਼ਿਸ਼ ਕੀਤਾ ਹੈ ਕਿਉਂਕਿ ਇਹਨਾਂ ਦਰਬਾਰਾਂ 'ਤੇ ਇਹਨਾਂ ਸਟੇਜਾਂ 'ਤੇ ਬੋਲਣਾ ਬਹੁਤ ਔਖੀ ਗੱਲ ਹੈ ਜਦੋਂ ਇਹਨਾਂ ਦਾ ਹੱਥ ਸਿਰ 'ਤੇ ਹੁੰਦਾ ਆਪ ਹੀ ਉਹ ਬੁਲਾਈ ਜਾਂਦੇ ਨੇ ਨਾ ਕੁਛ ਬੋਲਣ ਅਤੇ ਨਾ ਕੁਛ ਲਿਖਣ ਦੀ ਔਕਾਤ ਮੇਰੀ ਨਾ ਕੁਛ ਬੋਲਣ ਅਤੇ ਨਾ ਕੁਛ ਲਿਖਣ ਦੀ ਔਕਾਤ ਮੇਰੀ ਹੇ ਮੇਰੇ ਦਾਤਾ ਤੇਰੀ ਕਿਰਪਾ ਦੇ ਨਾਲ ਬਣ ਜਾਂਦੀ ਹਰ ਇੱਕ ਗੱਲਬਾਤ ਮੇਰੀ ਜਦੋਂ ਦਾ ਮੇਰੇ ਦਾਤਾ ਮੈਂ ਤੇਰੇ ਚਰਨਾਂ ਦੇ ਨਾਲ ਜੁੜਿਆ ਉਦੋਂ ਦਾ ਹਰ ਇੱਕ ਕੰਮ ਮੇਰਾ ਜਾਂਦਾ ਰੁੜਿਆ ਮੈਂ ਆਪਣੀ ਨੂੰ ਮਾਰ ਕੇ ਤੋਂ ਸਭ ਕੁਛ ਮਿਲਦਾ ਏ ਜਿਹੜੇ ਇੱਥੇ ਮੈਂ ਮਾਰ ਕੇ ਆਏ ਆ ਉਹਨਾਂ ਨੇ ਝੋਲੀਆਂ ਭਰ ਕੇ ਲੈ ਕੇ ਜਾਣੀਆਂ ਮੈਂ ਆਪਣੀ ਨੂੰ ਮਾਰ ਕੇ ਤੋਂ ਸਭ ਕੁਛ ਮਿਲਦਾ ਏ ਹੇ ਮੇਰੇ ਸ਼ਕੰਡੀ ਵਾਲੇ ਦਾਤਾ ਤੇਰੇ ਹੁਕਮ ਤੋਂ ਬਗੈਰ ਨਾ ਇੱਕ ਵੀ ਪੱਤਾ ਹਿਲਦਾ ਏ ਜੋ ਕੁਛ ਤੇਰੇ ਦਰ ਤੋਂ ਮੰਗਿਆ ਤੇ ਮੇਰੀ ਝੋਲੀ ਵਿੱਚ ਪਾ ਦਿੱਤਾ ਉਹ ਕਾਲੇ ਅੱਪਰੇ ਵਾਲੇ ਦੀ ਕੋਈ ਔਕਾਤ ਨਹੀਂ ਸੀ ਤੂੰ ਆਪਣੇ ਦਰ ਦਾ ਮੈਨੂੰ ਨਿਮਾਣਾ ਜਾਂ ਸੇਵਾਦਾਰ ਵੀ ਬਣਾ ਦਿੱਤਾ ਸੇਵਾਦਾਰ ਵੀ ਬਣਾ ਦਿੱਤਾ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਤੁਹਾਡਾ ਵੀਰ ਅੱਪਰੇ ਤੋਂ ਹਰ ਇੱਕ ਜਾਣਦਾ ਕਾਲਾ ਟਿੱਕੀਆਂ ਵਾਲਾ ਇਹ ਤੁਹਾਡੀਆਂ ਦੁਆਵਾਂ ਤੁਹਾਡਾ ਪਿਆਰ ਹੈ ਸ਼ੁਕਰਗੁਜ਼ਾਰ ਹੈ ਔਰ ਸਨੀ ਸਾਡੇ ਚੇਲਾ ਜੀ ਹਰਪ੍ਰੀਤ ਚੇਲਾ ਜੀ ਜਿਨ੍ਹਾਂ ਨੂੰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਸਰਕਾਰ ਬਾਬਾ ਗੁੱਗਾ ਯਾਰ ਪੀਰ ਇਸ ਨਗਰ ਵੱਲੋਂ ਇਹ ਪ੍ਰਧਾਨ ਵੱਲੋਂ ਇਹ ਉਹਨਾਂ ਨੂੰ ਸੰਭਾਲੀਆਂ ਗਈਆਂ ਨੇ ਸਾਡੀਆਂ ਦੁਆਵਾਂ ਨੇ ਸਰਕਾਰ ਗੁੱਗਾ ਯਾਰ ਪੀਰ ਦੇ ਚਰਨਾਂ ਵਿੱਚ ਜਿਹੜੀ ਜ਼ਿੰਮੇਵਾਰੀ ਇਹਨਾਂ ਦੇ ਸਿਰ 'ਤੇ ਛੋਟੀ ਉਮਰ ਵਿੱਚ ਤੁਸੀਂ ਲਈ ਹੈ ਤੁਹਾਡੇ ਆਸ਼ੀਰਵਾਦ ਦੇ ਨਾਲ ਇਹਨਾਂ 'ਤੇ ਆਪਣਾ ਆਸ਼ੀਰਵਾਦ ਰੱਖਣਾ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਦਾ ਨਾਲ ਨਿਭਾਉਣ ਔਰ ਸ਼ੁਕਰਗੁਜ਼ਾਰ ਔਰ ਸਤਿਕਾਰਯੋਗ ਤਰਸੇ ਸ਼੍ਰੀ ਤਰਸੇਮ ਲਾਲ ਜੀ ਪੰਜਾਬ ਮੈਡੀਕਲ ਹਾਲ ਪ੍ਰਧਾਨ ਸਾਹਿਬ ਸ਼ੁਕਰਗੁਜ਼ਾਰ ਹੈ ਔਰ ਸਰਕਾਰਯੋਗ ਮਿਸਟਰ ਇਹ ਬੀ ਏ ਕੁਮਾਰ ਜੀ ਏ ਐੱਸ ਆਈ ਸਾਹਿਬ ਸ਼ੁਕਰਗੁਜ਼ਾਰ ਬਲਬੀਰ ਸਿੰਘ ਜੀ ਚੀਮਾ ਸਾਹਿਬ ਧੰਨਵਾਦ ਹੈ ਔਰ ਕਮਲ ਸੰਧੂ ਜੀ ਉਹਨਾਂ ਦਾ ਵੀ ਸਮਾਜ ਸੇਵਕ ਨੇ ਉਹਨਾਂ ਧੰਨਵਾਦ ਹੈ ਔਰ ਸਾਡੇ ਵੀਰ ਲਾਲ ਕਮਲ ਜੀ ਇਹ ਫਾਸਟ ਪੇ ਚੈਨਲ ਉਹਨਾਂ ਦਾ ਵੀ ਧੰਨਵਾਦ ਡੇਲੀ ਪੋਸਟ ਧੰਨਵਾਦ ਹੈ ਔਰ ਕੇਸ਼ ਕੁਮਾਰ ਬੱਬੂ ਜੀ ਮੱਖਣ ਸਿੰਘ ਸਰਦਾਰ ਮੱਖਣ ਸਿੰਘ ਸਹੋਤਰ ਸਾਹਿਬ ਔਰ ਗਾਬੀ ਭਾਅ ਜੀ ਉਹਨਾਂ ਦੇ ਸ਼ੁਕਰਗੁਜ਼ਾਰ ਕਿ ਆਪਾਂ ਇਸ ਦੁਨੀਆ 'ਤੇ ਆਪਾਂ ਇਸ ਸੰਸਾਰ 'ਤੇ ਆਏ ਹਾਂ ਰੰਗ ਤਮਾਸ਼ੇ ਦੇਖਣ ਵਾਸਤੇ ਕਿਉਂਕਿ ਉਸ ਅਕਾਲ ਪੁਰਖ ਨੇ ਆਪਾਂ ਨੂੰ ਸੇਵਾ ਲਈ ਇਸ ਦੁਨੀਆ ਦੇ ਉੱਤੇ ਭਲੇ ਵਾਸਤੇ ਭੇਜਿਆ ਸ਼ਹਿਰ ਲਿਖਦਾ ਕਹਿੰਦਾ ਰੰਗ ਤਮਾਸ਼ੇ ਦੁਨੀਆ ਦੇ ਦੇਖੀ ਜਾ ਪਰ ਬੋਲੀ ਨਾ ਰੰਗ ਤਮਾਸ਼ੇ ਦੁਨੀਆ ਦੇ ਦੇਖੀ ਜਾ ਪਰ ਬੋਲੀ ਨਾ ਇੱਥੇ ਪੱਲੜਾ ਝੂਟਦਾ ਪਾਰੀ ਇਹਨੂੰ ਸੱਚ ਦੇ ਬਰਾਬਰ ਤੋਲੀ ਨਾ ਲੋਕੀ ਦਰਦਾਂ 'ਚੋਂ ਮਜ਼ਾ ਲੈਂਦੇ ਨੇ ਲੋਕੀ ਦਰਦਾਂ 'ਚੋਂ ਮਜ਼ਾ ਲੈਂਦੇ ਨੇ ਦੁੱਖ ਦਰਦ ਕਿਸੇ ਤੋਂ ਫੋਲੀ ਨਾ ਰੱਖ ਭਰੋਸਾ ਸ਼ਿਕੰਡੀ ਵਾਲੇ 'ਤੇ ਬੰਦਿਆ ਡਟਿਆ ਰਹਿ ਕਦੇ ਵੀ ਡੋਲੀ ਨਾ ਡਟਿਆ ਰਹਿ ਕਦੇ ਵੀ ਡੋਲੀ ਨਾ ਜਿਨ੍ਹਾਂ ਦਾ ਇਹ ਸ਼ਾਹੀ ਦਰਬਾਰ 'ਤੇ ਯਕੀਨ ਹੈ ਜਿਨ੍ਹਾਂ ਦਾ ਇਹ ਸ਼ਾਹੀ ਦਰਬਾਰ 'ਤੇ ਵਿਸ਼ਵਾਸ ਹੈ ਅੱਜ ਉਹ ਝੋਲੀਆਂ ਭਰ ਕੇ ਇਸ ਦਰਬਾਰ ਤੋਂ ਲੈ ਕੇ ਜਾਣਗੇ ਕਹਿੰਦੇ ਲੁੱਟ ਲਵੋ ਮੌਜਾਂ ਦਾਤਾ ਦਾ ਮੇਲਾ ਕਿ ਜਿੰਨੇ ਵੀ ਸਾਰੇ ਇਹ ਦਰਬਾਰ ਦੇ ਸੇਵਾਦਾਰ ਹੈ ਔਰ ਸਾਡਾ ਸੋਨੇ ਵੀ ਬਹੁਤ ਅੱਛਾ ਗਵਈਆ ਵੀ ਹੈ ਬਹੁਤ ਇਹ ਜਿੰਨੇ ਵੀ ਸਾਰੇ ਸੇਵਾਦਾਰ ਨੇ ਪਰ ਇਹ ਮਿਸਾਲ ਆ ਜੀ ਜਦੋਂ ਵੀ ਲੰਘਦੇ ਬਣਦੇ ਇੱਥੇ ਕਦੀ ਵੀ ਜਾਈਦਾ ਹਰ ਵੇਲੇ ਰੌਣਕਾਂ ਲੱਗੀਆਂ ਨੇ ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ ਕਿਉਂਕਿ ਬਹੁਤ ਸੇਵਾ ਨਿਭਾਉਂਦੇ ਨੇ ਤੁਸੀਂ ਜਿੰਨੇ ਵੀ ਸੇਵਾਦਾਰ ਆ ਤੁਹਾਨੂੰ ਸਾਰਿਆਂ ਨੂੰ ਸਜਦਾ ਸਲਾਮ ਕੋਟਨ ਕੋਟਨ ਪ੍ਰਣਾਮ ਹੈ ਬਈ ਇਹ ਰੰਗ ਆ ਚੜ੍ਹਿਆ ਬਾਬੇ ਗੁੱਗੇ ਯਾਰ ਪੀਰ ਦਾ ਕਹਿੰਦੇ ਰੰਗ ਚੜ੍ਹਿਆ ਬਸੰਤੀ ਉਹਨਾਂ ਨੂੰ ਜਿਹੜੇ ਯਾਰ ਦੇ ਰੰਗ ਵਿੱਚ ਰੰਗੇ ਗਏ ਬਸੰਤੀ ਰੰਗ ਖੁਸ਼ੀ ਦਾ ਹੁੰਦਾ ਹੈ ਕਿਉਂਕਿ ਖੁਸ਼ੀ ਦੇ ਪਿੱਛੇ ਤੁਸੀਂ ਸੇਵਾ ਕਰਦੇ ਹੋ ਰੰਗ ਚੜ੍ਹਿਆ ਬਸੰਤੀ ਉਹਨਾਂ ਨੂੰ ਜਿਹੜੇ ਯਾਰ ਦੇ ਰੰਗ ਵਿੱਚ ਰੰਗੇ ਗਏ ਕਈ ਯਾਰਾਂ ਲਈ ਸੱਚੇ ਪਿਆਰਾਂ ਲੈ ਕੇ ਸੋਲੀਆਂ ਉੱਪਰ ਟੰਗੇ ਗਏ ਰੱਬ ਸੀਨੇ ਲਾਉਂਦਾ ਉਹਨਾਂ ਆਸ਼ਕਾਂ ਨੂੰ ਜਿਹੜੇ ਦੁਨੀਆਂ ਦੇ ਵਿੱਚ ਪੰਡੇ ਗਏ
ਟੁੱਟੇ ਤੰਦ ਨਾ ਮੀਕਿਆ ਪਿਆਰ ਵਾਲੀ ਭਾਵੇਂ ਮਜ਼ਬਾਂ ਦੇ ਵਿੱਚ ਵੰਡੇ ਗਏ ਭਾਵੇਂ ਮੁਲਕਾਂ ਦੇ ਵਿੱਚ ਵੰਡੇ ਗਏ ਕਿਉਂਕਿ ਜਾਤਾਂ ਪਾਤਾਂ ਦੀ ਗੱਲ ਕਰੀਏ ਕਿਉਂਕਿ ਹਰ ਬੰਦਾ ਜਾਤਾਂ ਪਾਤਾਂ ਧਰਮਾਂ ਦੇ ਵਿੱਚ ਇਹ ਫਸਿਆ ਕਿਉਂਕਿ ਉਸ ਰੱਬ ਨੇ ਇੱਕੋ ਹੀ ਜਾਤ ਬਣਾਈ ਹੈ ਰੱਬ ਦਾ ਨਾਂ ਕਿਉਂਕਿ ਕਹਿੰਦੇ ਜਾਤ ਪਾਤ ਦੀ ਗੱਲ ਨਾ ਕਰਿਆ ਕਰ ਅਮਲਾ ਬਾਜ ਤੈਨੂੰ ਕਿਸੇ ਪੁੱਛਣਾ ਨਹੀਂ ਜਾਤ ਪਾਤ ਦੀ ਗੱਲ ਨਾ ਕਰਿਆ ਕਰ ਅਮਲਾ ਬਾਜ ਤੈਨੂੰ ਕਿਸੇ ਪੁੱਛਣਾ ਨਹੀਂ ਜਦੋਂ ਜਮਾਂ ਨੇ ਕੱਢਣੀ ਹੈ ਜਾਨ ਤੇਰੀ ਤੇਰੇ ਕੋਲ ਕਿਸੇ ਨੇ ਡੁੱਕਣਾ ਨਹੀਂ ਹਾਂਜੀ ਸੁਣ ਇਸ ਗੁੱਗਾ ਯਾਰ ਪੀਰ ਭਗਤ ਮੰਡਲੀ ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਆਪਣੇ ਆਸਣ 'ਤੇ ਸੱਜਣ ਦੀ ਕਿਰਪਾਲਤਾ ਕਰੋ ਕਿਉਂਕਿ ਬਹੁਤ ਔਖਾ ਇੰਨੀ ਗਰਮੀ ਲਗਾਤਾਰ ਗਰਮੀ ਦੇ ਵਿੱਚ ਨੰਗੇ ਪੈਰੀ ਘਰ ਘਰ ਜਾ ਕੇ ਉਹਦੇ ਨਾਂ ਦੀ ਅਰਖ ਜਗਾ ਕੇ ਉਹਦੇ ਨਾਂ ਦੇ ਤਿਲ ਫੁੱਲ ਇਕੱਠਾ ਕਰਕੇ ਉਹਦੇ ਦਰਬਾਰ 'ਤੇ ਲੰਗਰ ਲਾਉਣੇ ਬਹੁਤ ਔਖੀ ਗੱਲ ਹੈ ਕਿਉਂਕਿ ਇਹ ਜਿਹੜੀ ਸੇਵਾ ਭਾਗਾਂ ਵਾਲੇ ਨੂੰ ਮਿਲਦੀ ਸਾਡੇ ਜੀਤਾ ਵੀਰ ਉਹਨਾਂ ਵੱਲ ਬਹੁਤ ਸਾਰਾ ਪਿਆਰ ਹੈ ਜੇ ਗੱਲ ਕਰੀਏ ਦੁਨੀਆਂ ਵਿੱਚ ਤਿੰਨ ਚੀਜ਼ਾਂ ਬੰਦੇ ਦੇ ਕੰਮ ਆਉਂਦੀਆਂ ਇੱਕ ਦਾਨ ਸੇਵਾ ਅਤੇ ਭਲਾ ਦਾਨ ਸੇਵਾ ਅਤੇ ਭਲਾ ਕਹਿੰਦੇ ਦਾਨ ਸੇਵਾ ਭਲਾ ਕੰਮ ਆਉਂਦਾ ਏ ਦਾਨ ਸੇਵਾ ਭਲਾ ਕੰਮ ਆਉਂਦਾ ਏ ਥੋੜ੍ਹੇ ਬਹੁਤੇ ਕੰਮ ਭਲੇ ਦੇ ਕਰਿਆ ਕਰ ਐਵੀਂ ਲੜਦਾ ਰਹਿੰਦਾ ਤੂੰ ਨਾਲ ਲੋਕਾਂ ਦੇ ਥੋੜ੍ਹਾ ਭਟਕਦੇ ਮਨ 'ਤੇ ਵੀ ਕਾਬੂ ਕਰਿਆ ਕਰ ਜਿੱਥੇ ਰੱਖਣਾ ਮੇਰੇ ਦਾਤਾ ਦੀ ਮਰਜ਼ੀ ਏ ਜਿਹਦਾ ਮੇਲਾ ਲੱਗਾ ਉਹਦੀ ਮਰਜ਼ੀ ਏ ਜਿੱਥੇ ਜਿਹਨੂੰ ਮਰਜ਼ੀ ਟਿਕਾ ਦੇਵੇ ਕਹਿੰਦੇ ਜਿੱਥੇ ਰੱਖਣਾ ਮੇਰੇ ਦਾਤਾ ਦੀ ਮਰਜ਼ੀ ਏ ਲੁੱਟ ਲੁੱਟ ਕੇ ਨਾ ਜੇਬਾਂ ਭਰਿਆ ਕਰ ਮਿਹਨਤ ਕਰ ਮੰਗਿਆ ਕਰ ਸ਼ਕੰਡੀ ਵਾਲੇ ਕੋਲੋਂ ਮਿਹਨਤ ਕਰ ਮੰਗਿਆ ਕਰ ਸ਼ਕੰਡੀ ਵਾਲੇ ਕੋਲੋਂ ਉਹ ਕਿਸੇ ਦੀ ਗੁੱਡੀ ਚੜ੍ਹਦੀ ਦੇਖਣਾ ਸੜਿਆ ਕਰ ਐਵੀਂ ਗੁਨਾਹਾਂ ਦੇ ਰੰਗ ਚੜਾਵੇਂ ਤੂੰ ਆਪਣੀ ਜ਼ਿੰਦਗੀ ਨੂੰ ਐਵੀਂ ਗੁਨਾਹਾਂ ਦੇ ਰੰਗ ਚੜਾਵੇਂ ਤੂੰ ਆਪਣੀ ਜ਼ਿੰਦਗੀ ਨੂੰ ਮੇਰੇ ਦਾਤਾ ਦੇ ਰੰਗਾਂ ਤੋਂ ਥੋੜ੍ਹਾ ਡਰਿਆ ਕਰ ਉਹ ਅਪਰੇ ਵਾਲਿਆ ਕਾਲਿਆ ਸਭ ਕੁਛ ਆਪਣੇ ਆਪ ਨੂੰ ਸਮਝੀ ਬੈਠਾ ਏ ਕਦੀ ਯਾਰ ਪੀਰ ਦੇ ਭਗਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰ ਕਦੀ ਮੇਰੇ ਪੀਰ ਦੇ ਭਗਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਗੱਲ ਪੈਸਿਆਂ ਦੀ ਸਾਡੇ ਚਮਕੌਰ ਡਾਕਟਰ ਸਾਹਿਬ ਜੇ ਗੱਲ ਪੈਸਿਆਂ ਦੀ ਕਰੀਏ ਪੈਸਿਆਂ ਨਾਲ ਸੁੱਖ ਨਹੀਂ ਸੁੱਖ ਕਿੱਥੇ ਆ ਜਿੱਥੇ ਤੁਸੀਂ ਸੇਵਾ ਕਰਦੇ ਹੋ ਜਿਹਦੇ ਰੰਗ ਵਿੱਚ ਰੰਗੇ ਹੋ ਉਹਦੇ ਚੰਨ 'ਚ ਸੁੱਖ ਹੈ ਮਾਂ ਪੇ ਦੀ ਸੇਵਾ ਵਿੱਚ ਸੁੱਖ ਹੈ ਕਹਿੰਦਾ ਪੈਸੇ ਨਾਲ ਹਰ ਸੁੱਖ ਖਰੀਦਿਆ ਨਹੀਂ ਜਾ ਸਕਦਾ ਪੈਸੇ ਨਾਲ ਹਰ ਸੁੱਖ ਖਰੀਦਿਆ ਨਹੀਂ ਜਾ ਸਕਦਾ ਭਾਵੇਂ ਦੁਨੀਆਂ ਦੇ ਪਿੱਛੇ ਪ੍ਰਧਾਨ ਪੈਸਾ ਪੈਸੇ ਨਾਲ ਮਹਿੰਗੀ ਤਾਂ ਦਵਾਈ ਤੋਂ ਖਰੀਦ ਸਕਦਾ ਨਹੀਂ ਕਦੇ ਵੀ ਆਰਾਮ ਪੈਸਾ ਕਮੀ ਪੈਸੇ ਦੀ ਸਤਾਉਂਦੀ ਹੈ ਗਰੀਬੜੇ ਨੂੰ ਅਮੀਰ ਸੋਚਦੇ ਨੇ ਕਿੱਥੇ ਖਪਾਉਣ ਪੈਸਾ ਉਹਦੇ ਵਰਗਾ ਅਮੀਰ ਨਾ ਆਦ ਜੁਗਾਦ ਹੋਵੇ ਕਾਇਆ ਤੰਦਰੁਸਤੀ ਸਿਰ ਤੇ ਹੁਣ ਮਾਪੇ ਜਿਹਦੀ ਆਗਿਆਕਾਰ ਔਲਾਦ ਹੋਵੇ ਕਿਉਂਕਿ ਜਿਹੜੇ ਜਨਾਬ ਦੁਰਗਾ ਰੰਗੀਲਾ ਜੀ ਨੂੰ ਪਿਆਰ ਕਰਦੇ ਨੇ ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਪਤਾ ਲੱਗੇ ਕਿ ਚੱਕ ਸਾਬੂ ਅੱਜ ਮੇਲਾ ਹੋ ਰਿਹਾ ਔਰ ਮੇਰੇ ਬਹੁਤ ਹੀ ਪਿਆਰੇ ਵੀਰ ਪਰਵੇਸ਼ ਖਾਨ ਜੀ ਇਹ ਰੰਗੀਲਾ ਸਾਹਿਬ ਦੇ ਮਾਨ ਸੰਚਾਲਕ ਉਹਨਾਂ ਨੂੰ ਬੇਨਤੀ ਕਰਦੇ ਹਾਂ ਆਓ ਜੀ ਪਰਵੇਸ਼ ਜੀ ਸਨੀ ਚੇਲਾ ਜੀ ਉਹਨਾਂ ਨੂੰ ਬੇਨਤੀ ਹੈ ਦੀਪ ਜੀ ਸਾਰੀ ਭਗਤ ਮੰਡਲੀ ਆ ਕੇ ਆਪਣੇ ਆਸਣ 'ਤੇ ਸੱਜਣ ਦੀ ਕਿਰਪਾਲਤਾ ਕਰੋ ਪ੍ਰਵੇਦ ਜੀ ਆ ਜਾਓ ਆ ਲਓ ਮਾਈਕ ਆ ਲਓ
हेलो बांटू हेलो बैठो जी तुसी हुण बैठो हां थोड़ा काम है बैठना बैठो बड़ी मेहरबानी है जब होता है करम जब होता है करम अपने प्यारों पर जलते हैं चिराग गुग्गा जार पीर के दरबारों पर जब होता है करम अपने प्यारों पर जलते हैं चिराग गुग्गा जहर पीर के दरबारों पर जब तक रहेगी रोशनी जब तक रहेगी रोशनी सूरज चांद और सितारों पर लगते रहेंगे मेले मेरे पीरों के दरबारों पर लगते रहेंगे मेले गुग्गा जहर पीर के दरबारों पर पताल लोक दे पद्म नाग दे अवतार बाबा गुग्गा जहर पीर उन्हां दे दरबार ते तुसी सारे ही अपनियां जोदड़ियां अपनियां अरजोईयां अपनियां बेनतियां दातियां दे चरणां च लैके हाजिर होए हो सब तो पहला आपां होर गल करिए जनाब दुर्गारगीला साहब नूं तुहाडे रूबरू करां सब तो पहला जिन्होंने दो हाथ बख्शे हैं दोनों हाथ खड़े करके जयकारा बोलेगा जिन्होंने दो हाथ बख्शे हैं दोनों हाथ खड़े करके बाबे का जयकारा बोलेगा जी जयकारा गुग्गा जहर पीर दा जीदे रग बिच जाए जीदी रग बिच जाए ओदी जग बिच जाए जिदे बुला ते जाए ओदी सत कुला ते जाए इस करके जयकारा बोलन लगे संगत बहुत बैठी है लेकिन तुहाडी आवाज मेरे तक नहीं पहुंची बड़ी मेहरबानी है सलाना शाही दरबार सलाना मेला शाही दरबार बाबा गुग्गा जहर पीर सिकंडी चक साबू ਅਤੇ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਬੜੇ ਪਿਆਰ ਦੇ ਨਾਲ ਬੜੇ ਸਤਿਕਾਰ ਦੇ ਨਾਲ ਬੜੀ ਮਿਹਨਤ ਦੇ ਨਾਲ ਤੁਸੀਂ ਇਹ ਮੇਲਾ ਮਨਾਉਂਦੇ ਹੋ ਬਾਬਾ ਗੁੱਗਾ ਜਹਰ ਪੀਰ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਬਖਸ਼ੇ ਸਾਲਾਨਾ ਮੇਲਾ ਦਰਬਾਰ ਬਾਬਾ ਗੁੱਗਾ ਜਹਰ ਪੀਰ ਸਿਕੰਡੀ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਮੈਨੂੰ ਪਹਿਲਾਂ ਮੇਰਾ ਬਹੁਤ ਹੀ ਸਤਿਕਾਰਯੋਗ ਬਾਈ ਮਨਿੰਦਰ ਸਿੰਘ ਜੀ ਨੇ ਬੇਨਤੀ ਕੀਤੀ ਕਿਹੜੇ ਕਿਹੜੇ ਪਿੰਡ ਦਾ ਨਾਂ ਲੈਂਦੇ ਹਾਂ ਤੁਸੀਂ ਬੜੇ ਸਤਿਕਾਰਯੋਗ ਹੋ ਲਓ ਜਨਾਬ ਦੁਰਗਾਰਗੀਲਾ ਸਾਹਿਬ ਨੂੰ ਤੁਹਾਡੇ ਰੂਬਰੂ ਕਰਾਂ ਥੈਂਕ ਯੂ ਜੀ ਮਿਹਰਬਾਨੀ ਸ਼ੁਕਰੀਆ ਉਹਨਾਂ ਤੋਂ ਪਹਿਲਾਂ ਉਹਨਾਂ ਦੇ ਲਾਡਲੇ ਸ਼ਗਿਰਦ ਇੱਕ ਹਾਜ਼ਰੀ ਇੱਕ ਜੋਦੜੀ ਇੱਕ ਬੇਨਤੀ ਤੁਹਾਡੇ ਰੂਬਰੂ ਇੱਕ ਜੈਕਾਰਾ ਫੇਰ ਦਿਓ ਬੋਲ ਦਿਓ ਥੈਂਕ ਯੂ ਕਮਲ ਡਹਿਰ
ਅਕਾਲ ਦੇ ਬੈਠੀ ਸਾਰੀ ਸੰਗਤਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਔਰ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਉਸਤਾਦ ਲੋਕ ਗੁਰੂ ਲੋਕ ਜਨਾਬ ਗੁਰਗਰ ਗਿੱਲ ਸਾਹਿਬ ਉਹਨਾਂ ਦੀ ਕਿਰਪਾ ਸਭਨਾਂ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲ ਜਾਂਦਾ ਜੀ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਜੀ ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਕ ਜਗਾਰਾ ਲਾਈਏ ਬੋਲ ਸੱਚੇ ਦਰਬਾਰ ਕੀ ਕਿਉਂਕਿ ਅਸੀਂ ਗਾ ਕੇ ਹਾਜ਼ਰੀ ਲਗਾਉਣੀ ਹੈ ਤੁਸੀਂ ਜੈਕਾਰੇ ਬੋਲ ਕੇ ਹਾਜ਼ਰੀ ਲਗਾਉਣੀ ਹੈ ਦੁਬਾਰਾ ਫਿਰ ਜਗਾਰਾ ਲਾਓ ਬੋਲ ਸੱਚੇ ਦਰਬਾਰ ਕੀ ਆਓ ਜੀ ਮੇਰੇ ਨਾਲ ਸਾਰਿਆਂ ਨੇ ਰਲ ਕੇ ਇੱਕੋ ਗੱਲ ਕਹਿਣੀ ਹੈ ਹਾਂ
سچے دربار کی جائے آو جی ساڈے بڑے بھائی جی پرویز خان صاحب درگا رنگیلا جی دے چھوٹے برادر آو جی مینو بھلن ہارے نو مالکا بخشی جناب درگا رنگیلا صاحب ہاں جی بالکل ملاواں گے مہاراج کیوں نہیں ملاواں گے ہاں جی ہاں جی بالکل بیٹھو تسی ہاں بیٹھو بابے داتے دا دربار ہے تسی بیٹھو بالکل ملاواں گے کیونکہ میں پہلے بھی آکھے سی کہ جناب درگا رنگیلا صاحب کوئی رات رات بڑے سٹار کلاکار نہیں انہوں دے پیچھے سالاں پرتی دی محنت تے تپسیا دا رنگ ہے جے کر ماں دی گل کیتی ہے رنگیلا صاحب نے تاں انج کہ ہے کہ سب دی سانجی عزت ہوندیاں تیاں پنڈ دیاں نہ جایو پردیس اوتھے نہیں مال بنی جے کر تیاں دی گل کیتی ہے تاں انج کہ ہے کہ سب دی سانجی عزت ہوندیاں تیاں پنڈ دیاں اینا بچیاں دے نال سوندیاں لوکوں بیہا پنڈ دیاں بدے پھلے پنڈ ساڈا رب تو منگ دیاں بڈیاں ماما پنڈاں دی رونق ہوندے نے ساتھ بابے بوڑ دیاں شام بڑی لمبی ایک لسٹ بن کے ساڈے کول پہنچ گئی تھوڑے بیٹھو جی بھائی جی ایدا نہ کرو سٹیج تے نہیں آنا ہے گا سٹیج تے نہیں بالکل آنا لسٹ بن کے آ چکی ہے بڑیاں فرمائشاں نے ساریاں پوریاں کر کے جاواں گے سائیں بابا بڈھن شاہ انہاں دی قوالیاں ایک بار سائیں دا بن تے سہی منہ منگیا مرادا پاوے گا جے رحمت ہوگی تیرے تے تھان تھان تے نوازیا جاوے گا کیسا عظم نظارہ او میری سرکار دا میرے سائیں دیاں بکریاں بڈھن شاہ دیاں بکریاں شیر چار دا بڑیاں فرمائشاں نے ساریاں پوریاں کر کے جاواں گے کیا گمنامی کے اندھیروں میں بھٹک رہا تھا درگا رنگیلا گمنامی کے اندھیروں میں بھٹک رہا تھا درگا رنگیلا ملا آپ لوگوں کا پیار ملا گگا یار پیر کے چرنوں کا پیار تو یہ شخص کلا کار ہو گیا ساڈے فقرا دی دنیا چو دربار تے پہنچے نے ایک بار فقرا فقیرا دے نال ور زوردار تاڑی مار دیو جی بابا بلبیر جی آہا کیا بات ہے جی بابا بلبیر جی پالی شاہ دربار تو چک سابو تو ساڈے بابا جی وہ بھی پہنچے نے اسی انٹرنیشنل میوزیکل گروپ دے بلوں انہاں نوں بھی اس میلے دیا ایتھے پہنچن دے جی آیا موسٹ ویلکم خوش آمدید اج دے اس میلے دی مبارکباد دینے پتھر کو لگی ٹھوکر تو کار ہو گیا پتھر لگا سر پہ تو سر کا تاج ہو گیا گمنامی کے اندھیروں میں پٹک رہا تھا درگا رنگیلا ملا گگا جہر پیر کے چرنوں کا پیار تو یہ شخص کلا کار ہو کیونکہ کڑی اج پاگا والی اج خوشیاں والی اج بڑی پاگا والی کڑی ہے اس ورے شہر نے لکھیا ہے کہندا کڑی کڑی وچ کڑی دا فرق ہوندا مثال آ رہی ہے کڑی کڑی وچ کڑی دا فرق ہوندا آئیاں جگ تے بے شمار کڑیاں ایک کڑی جو ٹائم دا پتہ دے وے ਇੱਕ ਵਿਕਦੀਆਂ ਵਿੱਚ ਬਾਜ਼ਾਰ ਘੜੀਆਂ ਪਰ ਅੱਜ ਦੀ ਸੋਹਣੀ ਸਲੱਖਣੀ ਘੜੀ ਉਤੋਂ ਬਾਰਦੇ ਆ ਮੈਂ ਕਹੀ ਹਜ਼ਾਰ ਘੜੀਆਂ ਕਿਉਂਕਿ ਅਬ ਹਮ ਉਨਕੋ ਆਵਾਜ਼ ਦੇਤੇ ਹੈ ਐ ਬਾਬਾ ਜੀ ਦਰਬਾਰ ਤੇਰਾ ਦਰਬਾਰੋਂ ਮੇਂ ਐ ਬਾਬਾ ਗੁੱਗਾ ਜਹਰ ਪੀਰ ਸ਼ਕੰਡੀ ਵਾਲੇ ਦਰਬਾਰ ਤੇਰਾ ਦਰਬਾਰੋਂ ਮੇਂ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਕੱਲ ਨੂੰ ਜਨਮ ਅਸ਼ਟਮੀ ਕ੍ਰਿਸ਼ਨ ਮਹਾਰਾਜ ਜੀ ਦੀ ਜਨਮ ਅਸ਼ਟਮੀ
ਖੁੱਲਿਆ ਰਾਤੀ ਜਾਗੇ ਭੁੱਲਿਆ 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 ਰਾਤੀ ਜਾਗੇ ਤੇ ਸੈਦ ਕਹਾਵੇਂ ਰਾਤੀ ਜਾਗਣ ਕੁੱਤੇ ਵੇ ਤੇ ਥੋਏ ਤੇ ਸਾਰੀ ਰਾਤ ਉਹ ਪੈਰਾ ਦੇਵਣ ਕਿ ਜਿਹਨੇ ਜਾ ਰੂੜੀਆਂ ਤੇ ਸੁੱਤੇ ਵੇ ਤੇ ਥੋਏ ਉੱਤੇ ਮਾਲਕ ਦਾ ਦਰ ਮੂਦ ਨਾ ਛੱਡ ਦੇ ਭਾਵੇਂ ਸੌ ਸੌ ਪੈਵਣ ਜੁੱਤੇ ਤੈਥੋਂ ਉੱਤੇ ਉੱਠ ਬੁੱਲਿਆ ਉੱਠ ਨਾਮ ਤੇ ਆ ਲੈ ਨਹੀਂ ਤੇ ਬਾਜ਼ੀ ਲੈ ਗਏ ਕੁੱਤੇ ਵੇ ਤੈਥੋਂ ਉੱਤੇ ਧਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ਨ ਦਾ ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਮੈਂ ਨੀਵਾਂ ਤੇ ਮੇਰਾ ਮੁਰਸ਼ਦ ਉੱਚਾ ਅਸੀਂ ਉੱਚੀਆਂ ਤੇ ਸੰਗਦਾਈ ਸਦਕੇ ਜਾਵਾਂ ਉਹਨਾਂ ਉੱਚੀਆਂ ਕੋਲ ਆ ਜਿਨ੍ਹਾਂ ਨੀਵਿਆਂ ਸੰਗ ਨਿਭਾਈ ਆਦਿ ਗੁਰੇ ਨਵੇਂ ਜੁਗਾਦ ਗੁਰੇ ਨਵੇਂ ਸਤਿਗੁਰੇ ਨਵੇਂ ਸ੍ਰੀ ਗੁਰੂ ਦੇਵ ਨਵੇਂ ਵੱਡਾ ਸ਼ਾਹੂਕਾਰ ਨਾ ਅਮੀਰਾਂ ਵਿੱਚ ਆਵਾਂ ਵੱਡਾ ਸ਼ਾਹੂਕਾਰ ਨਾ ਅਮੀਰਾਂ ਵਿੱਚ ਆਵਾਂ ਵੱਡਾ ਸ਼ਾਹੂਕਾਰ ਨਾ ਅਮੀਰਾਂ ਵਿੱਚ ਆਵਾਂ ਨਾ ਮੈਂ ਰਾਜਿਆਂ 'ਚ ਆਵਾਂ ਨਾ ਵਜ਼ੀਰਾਂ ਵਿੱਚ ਆਵਾਂ ਉਹ ਨਾ ਮੈਂ ਵੱਡਾ ਸ਼ਾਹੂਕਾਰ ਨਾ ਅਮੀਰਾਂ ਵਿੱਚ ਆਵਾਂ ਉਹ ਸਾਰੀ ਦੁਨੀਆ ਤੋਂ ਵੱਡੇ ਸਾਰੀ ਦੁਨੀਆ ਤੋਂ ਵੱਡੇ ਤੇਰੇ ਦਰਦ ਗੁਲਾਮੇ ਕਰ ਲਈ ਕਬੂਲ ਇਹ ਗਰੀਬ ਦਾ ਸਲਾਮੇ ਕਰ ਲਈ ਕਬੂਲ ਇਹ ਗਰੀਬ ਦਾ ਸਲਾਮੇ ਉਹ ਦਾਤਾ ਕਰ ਲਈ ਕਬੂਲ ਇਹ ਗਰੀਬ ਦਾ ਸਲਾਮੇ ਮੈਂ ਕਿਹਾ ਕਰ ਲਈ ਕਬੂਲ ਇਹ ਗਰੀਬ ਦਾ ਸਲਾਮੇ ਸਦਾ
ਦਾ ਫਿਰ ਜਗ ਜਾਵੇ ਦੀਵਾ ਬੁਨੀਆ ਫਕਰ ਤੇਰਾ ਦਾ ਫਿਰ ਜਗ ਜਾਵੇ ਦੀਵਾ ਬੁਨੀਆ ਫਕਰ ਤੇਰਾ ਦਾ ਫਿਰ ਜਗ ਜਾਵੇ ਉਹ ਤੇਰੇ ਚਰਨਾਂ ਦੀ ਧੂੜ ਕਿਤੇ ਮੱਥੇ ਲੱਗ ਜਾਵੇ ਦੀਵਾ ਪੁਜਿਆ ਮਕਤ ਦਾ ਦਾ ਫਿਰ ਜਗ ਜਾਵੇ ਕਰ ਲਈ ਕਬੂਲ ਇਹ ਗਰੀਬ ਦਾ ਸਲਾਮ ਏ ਕਰ ਲਈ ਕਬੂਲ ਇਹ ਗਰੀਬ ਦਾ ਸਲਾਮ ਉਹ ਦਾਤਾ ਕਰ ਲਈ ਕਬੂਲ ਇਹ ਗਰੀਬ ਦਾ ਸਲਾਮ ਚਾਹਰ ਪੀਰ ਕਰ ਲਈ ਕਬੂਲ ਇਹ ਗਰੀਬ ਦਾ ਸਲਾਮ ਏ ਬਾਬਾ ਗੁੱਗਾ ਜਾਹਰ ਪੀਰ ਸੱਚੇ ਦਰਬਾਰ 'ਤੇ ਬੈਠੇ ਮੇਰੇ ਵੀਰ ਬਜ਼ੁਰਗ ਮਾਤਾਵਾਂ ਭੈਣਾਂ ਬੱਚੇ ਬੱਚੀਆਂ ਮੇਰੇ ਵੱਲੋਂ ਸਭ ਤੋਂ ਪਹਿਲਾਂ ਆਪ ਸਭ ਨੂੰ ਹਰ ਸਾਲ ਇਹ ਸਾਲਾਨਾ ਮੇਲਾ ਗੁੱਗਾ ਜਾਹਰ ਪੀਰ ਦੇ ਦਰਬਾਰ 'ਤੇ ਪੜਦਾ ਹੈ ਅਤੇ ਇਸ ਵਾਰੀ ਨਾਚੀਜ਼ ਤੁਹਾਡੇ ਅਜੀਜ਼ ਇਸ ਨਿਮਾਣੇ ਨੂੰ ਤੁਹਾਡੇ ਜੋੜੇ ਚਾੜਨ ਦਾ ਮੌਕਾ ਮਿਲਿਆ ਸਭ ਤੋਂ ਪਹਿਲਾਂ ਤੁਹਾਨੂੰ ਸਲਾਮ ਹੈ ਸਾਰਿਆਂ ਨੂੰ ਦਰਬਾਰ ਦੇ ਗੱਦੀ ਨਸ਼ੀਨ ਸਨੀ ਚੇਲਾ ਜੀ ਅਤੇ ਸਮੂਹ ਪ੍ਰਬੰਧਕ ਕਮੇਟੀ ਐਨ ਆਰ ਆਈ ਵੀਰ ਅਤੇ ਪਿੰਡ ਚੱਕ ਸਾਬੋ ਇਹ ਬਹੁਤ ਵੱਡੀ ਗੱਲ ਹੈ ਮੈਨੂੰ ਅਨਾਊਂਸ ਕਰਨੀ ਪੈਣੀ ਆ ਜਿਹੜੇ ਨੌਜਵਾਨ ਪ੍ਰਬੰਧਕ ਕਮੇਟੀ ਵਾਲੇ ਆ ਮੈਂ ਉਹਨਾਂ ਨੂੰ ਇੱਕ ਗੱਲ ਪੁੱਛੀ ਸੀ ਮੈਂ ਕਿਹਾ ਵੀਰ ਜੀ ਕੋਈ ਕਿਸੇ ਦਾ ਨਾਮ ਉਚੇਚਾ ਕੋਈ ਪ੍ਰਧਾਨ ਕੋਈ ਸੈਕਟਰੀ ਕੋਈ ਖਜ਼ਾਨਚੀ ਮੈਨੂੰ ਬਹੁਤ ਚੰਗੀ ਲੱਗੀ ਗੱਲ ਇਹ ਪ੍ਰਬੰਧਕ ਵੀਰ ਕਹਿੰਦੇ ਬਾਈ ਜੀ ਕਿਸੇ ਦਾ ਨਾਮ ਨਹੀਂ ਲੈਣਾ
ਨਾ ਸਾਡਾ ਕੋਈ ਪ੍ਰਧਾਨ ਹੈ ਨਾ ਕੋਈ ਸੈਕਟਰੀ ਹੈ ਨਾ ਖਜ਼ਾਨਚੀ ਆ ਤੇ ਅਸੀਂ ਸਾਰੇ ਸੇਵਾਦਾਰ ਹਾਂ ਬਹੁਤ ਵਧੀਆ ਗੱਲ ਜ਼ੋਰਦਾਰ ਤਾਲੀ ਇੱਕ ਵਾਰ ਬਹੁਤ ਮਿਹਰਬਾਨੀ ਸ਼ੁਕਰੀਆ ਬਾਬਾ ਬਲਬੀਰ ਜੀ ਦਰਬਾਰ ਬਾਬਾ ਮਾਲੀ ਸ਼ਾਹ ਵੀ ਤਸ਼ਰੀਫ ਫਰਮਾਨੇ ਬਹੁਤ ਮਿਹਰਬਾਨੀ ਆ ਮੇਰਾ ਭਾਈ ਕਾਲਾ ਟਿੱਕੀਆਂ ਵਾਲਾ ਮੇਰੇ ਬਹੁਤ ਪੁਰਾਣੇ ਮਿੱਤਰ ਨੇ ਮੇਰੇ ਭਰਾ ਨੇ ਮਿਰਚ ਮੁਰਚ ਕਿਵੇਂ ਪਾਉਂਦੇ ਅੱਜ ਕੱਲ੍ਹ ਲੋਕ ਵਾਈਡੇ ਕਰਦੇ ਆ ਟਿੱਕੀਆਂ 'ਚ ਥੈਂਕ ਯੂ ਜ਼ੋਰਦਾਰ ਤਾਲੀਆਂ ਇੱਕ ਵਾਰੀ ਇਹਨਾਂ ਦੇ ਨਾਲ ਥੈਂਕ ਯੂ ਵੀਰੇ ਮਿਹਰਬਾਨੀ ਆਓ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਮੇਰੀਆਂ ਭੈਣਾਂ ਮੇਰੇ ਵੀਰ ਜਿੰਨੇ ਵੀ ਬੜੀ ਦੂਰੋਂ ਦੂਰੋਂ ਆਏ ਆ ਇਸ ਇਲਾਕੇ 'ਚ ਮੈਂ ਕਾਫੀ ਦੇਰ ਬਾਅਦ ਗਾ ਰਿਹਾ ਔਰ ਮੈਨੂੰ ਖੁਸ਼ੀ ਹੈ ਕਿ ਤੁਸੀਂ ਨਿਮਾਣੇ ਜੇ ਮੈਂ ਸਿੰਗਰ ਨਹੀਂ ਤੁਹਾਡੇ ਵਾਸਤੇ ਕਲਾਕਾਰ ਨਹੀਂ ਤੁਹਾਡੇ ਲਈ ਮੈਂ ਤੁਹਾਡਾ ਵੀਰ ਹਾਂ ਮੈਨੂੰ ਬਹੁਤ ਮਾਣ ਹੈ ਤੁਹਾਡੇ ਉੱਤੇ ਤੁਸੀਂ ਮੈਨੂੰ ਸੁਣਨ ਆਉਂਦੇ ਹੋ ਅਤੇ ਮੈਂ ਮਸ਼ਕੂਰ ਹਾਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿੰਨੇ ਵੀ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਤੁਸੀਂ ਨੇੜੇ ਆ ਸਕਦੇ ਮੂਹਰੇ ਜਗ੍ਹਾ ਖਾਲੀ ਮੈਨੂੰ ਪਤਾ ਵੀ ਬੜੀ ਵੱਡੀ ਤਹਿ ਲੱਗੀ ਹੋਈ ਹੈ ਜਿੰਨੇ ਕੁ ਆ ਸਕਦੇ ਹਾਂ ਕਿ ਬੈਠ ਜਾਓ ਜਗ੍ਹਾ ਹੈਗੀ ਆ ਖਾਲੀ ਥੋੜ੍ਹੀ ਜਿਹੀ ਇਹਨੂੰ ਭਰ ਦਿਓ ਜਿਵੇਂ ਕਿਤਾਬਾਂ ਵਿੱਚ ਵੀ ਜਾਂ ਪੇਪਰਾਂ ਵਿੱਚ ਵੀ ਖਾਲੀ ਜਗ੍ਹਾ ਆਉਂਦੀ ਹੈ ਨਾ ਭਰਨ ਵਾਸਤੇ ਆ ਜਾਓ ਮੇਰੀ ਬੇਨਤੀ ਨੂੰ ਕਬੂਲ ਕਰੋ ਜਿਉਂਦੇ ਆਓ ਜਕਾਰਾ ਬੋਲੀਏ ਸੱਚੇ ਦਰਬਾਰ ਕੀ ਜੈ ਆਖੀ ਹੈ ਕੋਈ ਰਸਨਾ ਬਾਜੀ ਨਾ ਹੋਵੇ ਜੋ ਜਕਾਰਾ ਨਾ ਬੋਲ ਸਕਣ ਜੈਕਾਰਾ ਗੁੱਗਾ ਜਾਂ ਹਰ ਪੀਰ ਦਾ ਮਜ਼ਾ ਨਹੀਂ ਆਇਆ ਹੈ ਜਿਹੜੀ ਕੌਮ ਦਾ ਨਾਰਾ ਔਰ ਜਕਾਰਾ ਉੱਚਾ ਕੌਮ ਉੱਚੀ ਗਿਣੀ ਜਾਂਦੀ ਹੈ ਇੰਨੀ ਜ਼ੋਰ ਦਾ ਜਕਾਰਾ ਬੋਲੋ ਕਿ ਦੁਆਬਾ ਲਾਈਵ ਟੀਵੀ ਚੱਲ ਰਿਹਾ ਹੈ ਔਰ ਮੇਰੇ ਭਾਈਆਂ ਹੈ ਮੇਰਾ ਖਿਆਲ ਜੇ ਮਹੀਨੇ 'ਚ ਮੇਰੇ 15 ਜਾਂ 20 ਪ੍ਰੋਗਰਾਮ ਹੁੰਦੇ ਆ ਤਾਂ ਜੇ 20 ਪ੍ਰੋਗਰਾਮ ਹੋਣ ਤਾਂ 15 ਪ੍ਰੋਗਰਾਮਾਂ ਦੇ ਵਿੱਚ ਦੁਆਬਾ ਲਾਈਵ ਹੁੰਦਾ ਸੋ ਬਹੁਤ ਪੂਰੀ ਦੁਨੀਆ ਦੇ ਵਿੱਚ ਇਸ ਟਾਈਮ ਟੈਲੀਕਾਸਟ ਹੋ ਰਿਹਾ ਕਿ ਪਤਾ ਲੱਗ ਜਾਵੇ ਵੀ ਦੁਰਗਰਗੀ ਦਾ ਚੱਕ ਸਾਬੂ ਗਾ ਰਿਹਾ ਔਰ ਉੱਥੋਂ ਦੀਆਂ ਸੰਗਤਾਂ ਇਲਾਕੇ ਦੀਆਂ ਸੰਗਤਾਂ ਇਲਾਕੇ ਦੇ ਸੋਤਰਿਆਂ ਵੱਲੋਂ ਉਹਨੂੰ ਕਿੰਨਾ ਕਮਾਲ ਮਿਲ ਰਿਹਾ ਆਓ ਜਕਾਰਾ ਬੋਲੀਏ ਹੱਥ ਖੜੇ ਕਰ ਜਕਾਰਾ ਗੁੱਗਾ ਜਹਰ ਪੀਰ ਦਾ ਇਹ ਬਾਤ ਹੈ ਥੈਂਕ ਯੂ ਸੱਚੇ ਦਰਬਾਰ ਕੀ ਬਹੁਤ ਮਿਹਰਬਾਨੀ ਲਾਈਵ ਪੰਜਾਬੀ ਸਟੇਸ਼ਨ ਤੋਂ ਚੱਲ ਰਿਹਾ ਬਹੁਤ ਮਿਹਰਬਾਨੀ ਹੈ ਦੋਨਾਂ ਪਰ ਚੱਲ ਰਿਹਾ ਬਹੁਤ ਮਿਹਰਬਾਨੀ ਸ਼ੁਕਰੀਆ ਆਓ ਸ਼ੁਰੂ ਕਰਦੇ ਹਾਂ ਗੁੱਗਾ ਜਾਹਰ ਪੀਰ ਜੀ ਤੇਰਾ ਹੈ ਦਰ ਐਸਾ ਗੁੱਗਾ ਜਾਹਰ ਪੀਰ ਤੇਰਾ ਹੈ ਦਰ ਐਸਾ ਹੈਂਕੜ ਵਾਲਿਆਂ ਦੇ ਸਰ ਚੁੱਕ ਜਾਂਦੇ ਇੱਕ ਵਾਰੀ ਜੋ ਅੱਜ ਇੱਧਰ ਤੇਰੇ ਤੇ ਉਹਦੇ ਗੇੜ 84 ਦੇ ਮੁੱਕ ਜਾਂਦੇ ਤੇਰੇ ਘੋੜੇ ਦੀ ਵੇਖ ਰਫਤਾਰ ਸੋਹਣੀ ਤੇ ਬਹਿਣ ਸਾਗਰਾਂ ਦੇ ਚੱਲਦੇ ਰੁਕ ਜਾਂਦੇ ਇੱਕ ਵਾਰੀ ਜੋ ਅੱਜ ਇੱਧਰ ਤੇਰੇ ਉਹਦੇ ਗੇੜ 84 ਦੇ ਮੁੱਕ ਜਾਂਦੇ ਬਹੁਤ ਸਾਰਾ ਮਾਣ ਸ਼ੁਰੂ ਦੇ ਵਿੱਚ ਬਹੁਤ ਸਾਰਾ ਸਤਿਕਾਰ ਬੜੇ ਸੂਝਵਾਨ ਮੇਰੇ ਵੀਰ ਆ ਰਹੇ ਹੈ ਪੰਡਾਲ 'ਚ ਮੈਂ ਵੈਲਕਮ ਕਹਿੰਦਾ ਸਾਰਿਆਂ ਨੂੰ ਬਹੁਤ ਮਿਹਰਬਾਨੀ ਹੈ ਸ਼ੁਕਰੀਆ ਸਾਰੇ ਮੈਨੂੰ ਆਸ਼ੀਰਵਾਦ ਦੇਣਾ ਹੈ ਇੱਥੇ ਮੂਹਰੇ ਬੈਠ ਜਾਓ ਬੜੇ ਅਦਬ ਨਾਲ ਬਹੁਤ ਮਿਹਰਬਾਨੀ ਥੈਂਕ ਯੂ ਹੋ ਗੁੱਗਾ ਜਾਹਰ ਪੀਰ ਤੇਰਾ ਹੈ ਦਰ ਐਸਾ ਹੈਂਕੜ ਵਾਲਿਆਂ ਦੇ ਸਰ ਚੁੱਕ ਜਾਂਦੇ ਤੇਰੇ ਘੋੜੇ ਦੀ ਵੇਖ ਰਫਤਾਰ ਸੋਹਣੀ ਤੇ ਬਹਿਣ ਸਾਗਰਾਂ ਦੇ ਚੱਲੀ ਤੇ ਰੁਕ ਜਾਂਦੇ ਇੱਕ ਵਾਰੀ ਜੋ ਅੱਜ ਇੱਧਰ ਤੇਰੇ ਸੰਧੂ ਸਾਊਂਡ ਉੱਤਰੀ ਭਾਰਤ ਦੀ ਨੰਬਰ 1 ਸਾਊਂਡ ਹੈ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਵਿੱਚ ਮੈਂ ਗਾਉਣਾ ਉਹ ਦੋ ਹੀ ਸਾਊਂਡਾਂ ਨੇ ਜਾਂ ਬਿੱਟੂ ਖੰਨੇ ਵਾਲਾ ਜਾਂ ਫਿਰ ਸੰਧੂ ਅੰਮ੍ਰਿਤਸਰ ਵਾਲਾ ਜ਼ੋਰਦਾਰ ਤਾਰੀਖ ਬਾਰੇ ਵਜਾ ਦੇ ਹੋ ਮੈਂ ਮਿੱਟੀ ਦਾ ਭਾਂਡਾ ਰਹਿਮਤ ਗੁੱਗੇ ਦੀ ਮਿੱਟੀ ਦਾ ਭਾਂਡਾ ਰਹਿਮਤ ਗੁੱਗੇ ਦੀ
ਬਹਾਂਦਾ ਰਹਿਮਤ ਬੁੱਕੇ ਚਾਰ ਪੀਰ ਦੀ ਮੈਂ ਮਿੱਟੀ ਦਾ ਬਾਂਡਾ ਰਹਿਮਤ ਬੁੱਕੇ ਦੀ ਉਹ ਮੈਂ ਮਿੱਟੀ ਦਾ ਬਾਂਡਾ ਰਹਿਮਤ ਬੁੱਕੇ ਦੀ ਮੈਂ ਮਿੱਟੀ ਦਾ ਬਾਂਡਾ ਰਹਿਮਤ ਬੁੱਕੇ ਦੀ ਉਹ ਮੈਨੂੰ ਕੁਝ ਨਹੀਂ ਆਉਂਦਾ ਜਾਂਦਾ ਉਹ ਸੱਚੀ ਕੁਝ ਨਹੀਂ ਆਉਂਦਾ ਜਾਂਦਾ ਉਹ ਰਹਿਮਤ ਬੁੱਕੇ ਦੀ ਉਹ ਮੈਂ ਮਿੱਟੀ ਦਾ ਬਾਂਡਾ ਬਾਬਾ ਜੀ ਚੱਕ ਸਾਬੂ ਤੋਂ ਬਾਬਾ ਬਲਬੀਰ ਜੀ ਇੱਥੇ ਮੈਂ ਕੁੱਲੀ ਵਿੱਚ ਗਾਇਆ ਸੀ ਕੁੱਲੀ ਦੀ ਫਕੀਰ ਦੇ ਵਿੱਚੋਂ ਅੱਲਾਹੂ ਦਾ ਵਾਜਾ ਇਹਨਾਂ ਦਾ ਬਹੁਤ ਮੇਰੇ ਨਾਲ ਪਿਆਰ ਹੈ ਔਰ ਮੋਸਟਲੀ ਬਹੁਤ ਸਾਰੇ ਪ੍ਰੋਗਰਾਮ 'ਚ ਮੈਨੂੰ ਪਹੁੰਚ ਕੇ ਆਸ਼ੀਰਵਾਦ ਦਿੰਦੇ ਆ ਫਕੀਰਾਂ ਦੀ ਜੈ ਜੈਕਾਰ ਹੋਵੇ ਇੱਕ ਵਾਰ ਜ਼ੋਰਦਾਰ ਤਾੜੀਆਂ
ਬੁੱਲੇ ਸ਼ਾਹ ਬਾਬੇ ਬੁੱਲੇ ਸ਼ਾਹ ਦੇ ਗੁਰੂ ਅਚਾਨਕ ਗੁੱਸੇ ਹੋ ਗਏ ਥੈਂਕ ਯੂ ਵੀਰ ਜੀ ਜਿਉਂਦੇ ਰਹੋ ਬਾਬੇ ਬੁੱਲੇ ਸ਼ਾਹ ਦੇ ਗੁਰੂ ਸ਼ਾਹ ਅਨਾਇਤ ਅਲੀ ਸੀ ਅਚਾਨਕ ਗੁੱਸੇ ਹੋ ਗਏ ਉਹਨਾਂ ਨੇ ਕਿਸੇ ਸਿਆਣੇ ਬੰਦੇ ਨੂੰ ਪੁੱਛਿਆ ਆ ਦੇਖਿਓ ਸੰਤ ਸਾਹਿਬ ਕਿਸੇ ਸਿਆਣੇ ਬੰਦੇ ਨੇ ਪੁੱਛਿਆ ਕਹਿੰਦੇ ਜੀ ਮੇਰਾ ਗੁਰੂ ਗੁੱਸੇ ਹੋ ਗਿਆ ਕਿਵੇਂ ਮਨਾਇਆ ਜਾਵੇ ਬਾਈ ਜੀ ਧਿਆਨ ਦਿਓ ਮੇਰਾ ਗੁਰੂ ਗੁੱਸੇ ਹੋ ਗਿਆ ਕਿਵੇਂ ਮਨਾਇਆ ਜਾਵੇ ਉਹ ਸਿਆਣਾ ਬੰਦਾ ਸੀ ਕਹਿੰਦਾ ਬਾਬਾ ਜੀ ਕਹਿੰਦਾ ਪਹਿਲਾਂ ਤਾਂ ਗੁਰੂ ਗੁੱਸੇ ਨਹੀਂ ਸੀ ਹੋਣਾ ਚਾਹੀਦਾ ਕਹਿੰਦੇ ਜੇ ਗੁਰੂ ਗੁੱਸੇ ਹੋ ਗਿਆ ਨਾ ਉਹਨੂੰ ਮਨਾਉਣ ਦਾ ਇੱਕੋ ਹੀ ਤਰੀਕਾ ਤੁਹਾਨੂੰ ਨੱਚਣਾ ਪੈਣਾ ਬਾਬਾ ਬੁੱਲੇ ਸ਼ਾਹ ਕਹਿੰਦੇ ਮੈਨੂੰ ਤਾਂ ਨੱਚਣਾ ਆਉਂਦਾ ਨਹੀਂ ਕਹਿੰਦੇ ਫਿਰ ਨੱਚਣਾ ਸਿੱਖੋ ਇਕੱਲਾ ਨੱਚਣਾ ਨਹੀਂ ਸਰਦਾ ਕਹਿੰਦੇ ਹਾਂਜੀ ਕਹਿੰਦੇ ਪੈਰਾਂ 'ਚ ਝਾਂਜਰਾਂ ਪਾਉਣੀਆਂ ਪੈਣੀਆਂ ਬਾਬਾ ਬੁੱਲੇ ਸ਼ਾਹ ਕਹਿੰਦੇ ਕਹਿੰਦੇ ਨੱਚਣਾ ਸਿੱਖ ਕੇ ਨੱਚ ਕੇ ਪੈਰਾਂ ਦੇ ਵਿੱਚ ਝਾਂਜਰਾਂ ਪਾ ਕੇ ਗੁਰੂ ਮੰਨ ਜਾਏਗਾ ਉਹ ਕਹਿੰਦੇ ਬਿਲਕੁਲ ਮੰਨ ਜਾਏਗਾ ਬਾਬਾ ਬੁੱਲੇ ਸ਼ਾਹ ਫਿਰ ਸਮਝਦਾ ਸੀ ਕਹਿੰਦੇ ਜੇ ਨੱਚ ਕੇ ਪੈਰਾਂ 'ਚ ਝਾਂਜਰਾਂ ਪਾ ਕੇ ਗੁਰੂ ਮੰਨਦਾ ਓਏ ਸੌਦਾ ਸਸਤਾ ਹੈ ਸੌਦਾ ਸਸਤਾ ਹੈ ਅੱਜ ਕੱਲ੍ਹ ਜੇ ਕਿਸੇ ਦਾ ਗੁਰੂ ਗੁੱਸੇ ਹੋ ਜਾਵੇ ਨਾ ਉਹ ਦੂਜੇ ਬੰਦੇ ਨੂੰ ਪੁੱਛੇ ਬਾਈ ਗੁਰੂ ਗੁੱਸੇ ਹੋ ਗਿਆ ਉਹ ਆਖੇਗਾ ਕੋਈ ਗੱਲ ਨਹੀਂ ਬੜੇ ਗੁਰੂ ਤੁਰੇ ਫਿਰਦੇ ਆ ਰੋੜਾਂ 'ਤੇ ਕੋਈ ਗੁਰੂ ਹੋਰ ਬਣਾ ਲਈ ਪਰ ਗੁਰੂ ਤਾਂ ਮਿਲ ਜਾਣਗੇ ਮਿੱਤਰੋ ਬੜੇ ਪੂਰਨ ਗੁਰੂ ਨਹੀਂ ਮਿਲਣਾ ਬਾਬੇ ਬੁੱਲੇ ਸ਼ਾਹ ਨੇ ਨੱਚਣਾ ਸਿੱਖਿਆ ਆਪਣੇ ਮੁਰਸ਼ਦ ਨੂੰ ਮਨਾਉਣ ਦੀ ਖਾਤਰ ਜਰਾ ਧਿਆਨ ਦਿਓ ਜੇ ਬਾਬੇ ਬੁੱਲੇ ਸ਼ਾਹ ਨੂੰ ਇਸ਼ਕ ਨਾ ਹੁੰਦਾ ਆਪਣੇ ਗੁਰੂ ਦੇ ਨਾਲ ਕਦੇ ਨੱਚਦਾ ਨਾ ਦੇ ਇਸ਼ਕ ਨਾ ਹੁੰਦਾ ਕਦੇ ਪੈਰਾਂ 'ਚ ਘੁੰਗਰੂ ਨਾ ਪਾਉਂਦਾ ਬੰਦਗੀ ਵੀ ਇਸ਼ਕ ਨਾਲ ਨਹੀਂ ਹੁੰਦੀ ਇਸ਼ਕ ਤੋਂ ਬਿਨਾਂ ਬੰਦਗੀ ਨਹੀਂ ਹੁੰਦੀ ਬੰਦਗੀ ਵੀ ਇੱਕ ਇਸ਼ਕ ਹੈ ਮਿੱਤਰੋ ਜੱਗ ਹੈ ਦਸਾਨਾ ਇਸ਼ਕ ਦਾ ਜੱਗ ਹੈ ਨਿਸ਼ਾਨਾ ਇਸ਼ਕ ਦਾ ਓਏ ਘਰ ਘਰ ਫਸਾਨਾ ਇਸ਼ਕ ਦਾ ਮੰਜ਼ਲ ਹੈ ਗਹਿਰੀ ਇਸ਼ਕ ਦੀ ਵੱਖਰੀ ਕਚਹਿਰੀ ਇਸ਼ਕ ਦੀ ਕਰਦਾ ਕਿਸੇ ਦਾ ਪੱਖ ਨਹੀਂ ਕੁੰਡੀ 'ਚ ਛੱਡਦਾ ਕੱਖ ਨਹੀਂ ਰੱਖਦਾ ਅਕਲ ਨਾਲ ਬਹਿ ਰਹੇ ਕੁੱਤਿਆਂ ਦੇ ਚੁੰਮਦਾ ਪੈ ਰਹੇ ਓਏ ਚਮੜਾ ਲਹਾਇਆ ਇਸ਼ਕ ਨੇ ਫਿਰ ਬਾਬਾ ਬੁੱਲਾ ਨਚਾਇਆ ਇਸ਼ਕ ਤੇਰੇ ਨੇ ਮੈਨੂੰ ਕਮਲੀ ਹਿੱਕੀ
ਰਾਜ਼ੀ ਯਾਰ ਹੋਵੇ ਰੂਪ ਤੇ ਰਾਜ਼ੀ ਯਾਰ ਹੋਵੇ ਉਹ ਰੂਪ ਬਟਾਉਣਾ ਪੈਂਦਾ ਏ ਉਹ ਰੂਪ ਬਟਾਉਣਾ ਪੈਂਦਾ ਏ ਉਹ ਜਿਸ ਰੂਪ ਚ ਰਾਜ਼ੀ ਯਾਰ ਹੋਵੇ ਉਹ ਰੂਪ ਬਟਾਉਣਾ ਪੈਂਦਾ ਏ ਉਹ ਰੂਪ ਬਟਾਉਣਾ ਪੈਂਦਾ ਏ ਇੱਥੇ ਬੁੱਲੇ ਵਰਗੇ ਸੈਦ ਨੂੰ ਬੁੱਲੇ ਵਰਗੇ ਸੈਦ ਨੂੰ ਬਚਪਨ ਤੋਂ ਇੱਕ ਛੋਟੀ ਜਿਹੀ ਕੰਨਿਆ 8-9 ਸਾਲ ਦੀ ਬਾਬਾ ਜੀ ਦੇ ਲੜ ਲੱਗ ਗਈ ਰੋਜ਼ ਬਾਬਾ ਜੀ ਦੇ ਦਰਬਾਰ ਤੇ ਆਇਆ ਕਰੇ ਵੋਕਲ ਮੈਕ ਅਪ ਕਰ ਦੋ ਥੋੜਾ ਉਹਦੀ ਬੰਦਗੀ ਕਰਿਆ ਕਰੇ ਤੇ ਨਾਲ ਦੀ ਨਾਲ ਪੜ੍ਹਾਈ ਕਰਿਆ ਕਰੇ ਜਦੋਂ ਜਵਾਨ ਹੋ ਗਈ ਨਾ ਉਹ ਭੈਣ 20-22 ਸਾਲ ਦੀ ਹੋ ਗਈ ਤਾਂ ਵੀ ਬਾਬਾ ਜੀ ਦੀ ਲਗਨ ਦੇ ਵਿੱਚ ਪੂਰੀ ਲੀਨ ਹੋ ਗਈ ਪੂਰੀ ਮਗਨ ਹੋ ਗਈ ਹਰ ਟਾਈਮ ਗੁੱਗਾ ਜਾਹਰ ਪੀਰ ਦਾ ਨਾਮ ਧਿਆਉਂਦੀ ਰਹੇ ਉਹਦੇ ਘਰਦੇ ਇੱਕ ਦਿਨ ਕਹਿਣ ਲੱਗੇ ਕਹਿੰਦੇ ਬੇਟਾ ਕਹਿੰਦੇ ਵੀ ਅਸੀਂ ਤੂੰ ਵੱਡੀ ਹੋ ਗਈ ਤੇਰਾ ਵਿਆਹ ਕਰ ਦੇਈ ਉਹ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ ਉਹ ਕਹਿੰਦੇ ਕਿਉਂ ਕਹਿੰਦੀ ਮੈਂ ਆਪਣੀ ਜ਼ਿੰਦਗੀ ਬਾਬਾ ਜੀ ਦੇ ਲੇਖੇ ਲਾ ਦਿੱਤੀ ਉਹ ਕਹਿੰਦੇ ਬੇਟਾ ਦਰਬਾਰਾਂ 'ਤੇ ਕੁੜੀਆਂ ਦਾ ਕੰਮ ਨਹੀਂ ਹੁੰਦਾ ਕਹਿੰਦੀ ਮੈਂ ਬੰਦਗੀ ਕਰਦੀ ਹਾਂ ਉਹ ਕਹਿੰਦੇ ਬੰਦਗੀ ਫਕੀਰ ਕਰਿਆ ਕਰਦੇ ਆ ਤੇਰਾ ਕੋਈ ਕੰਮ ਨਹੀਂ ਉੱਥੇ ਅਸੀਂ ਬੇਟਾ ਸਮਾਜ ਦੇ ਵਿੱਚ ਜਿਉਣਾ ਹੈ ਤੈਨੂੰ ਵਿਆਹ ਕਰਾਉਣਾ ਪੈਣਾ ਤੂੰ ਕੀ ਕਰੂੰਗੀ ਉੱਥੇ ਉਹ ਸਾਰੇ ਪਰਿਵਾਰ ਨੂੰ ਬਾਬਾ ਜੀ ਦੇ ਦਰਬਾਰ 'ਤੇ ਲੈ ਆਈ ਅਤੇ ਬਾਬਾ ਜੀ ਦੇ ਚਰਨਾਂ 'ਚ ਬੈਠ ਕੇ ਪਤਾ ਉਹਨਾਂ ਨੂੰ ਕੀ ਕਹਿੰਦੀ ਕੱਤਿਆ ਕਰੂੰ ਮੈਂ ਦੇਵੀ ਹੂੰ ਤਾੜੀ ਤੂੜੀ ਖੁੱਲ੍ਹ ਕੇ ਵਜਾਇਆ ਕਰੋ ਕਿਉਂਕਿ ਗਾਇਕ ਦੇ ਲਈ ਟੌਨਿਕ ਹੁੰਦਾ ਚਿੰਤਾ ਨਾ ਕਰੋ ਅਜੇ ਤਾਂ ਮੈਂ ਸਟਾਰਟ ਵੀ ਨਹੀਂ ਹੋਇਆ ਸਾਰੀ ਦੁਨੀਆ ਜਾਣਦੀ ਮੈਂ ਘੰਟੇ 'ਚ ਗਰਮ ਹੁੰਦਾ ਉਹਨਾਂ ਉਹ ਤੋਂ ਬਾਅਦ ਫਿਰ ਉਹ ਸਾਡੀ ਪਿੱਠ ਤੇ ਜਿੰਨੇ ਫਿਰ ਸਾਰਾ ਗਾਵਾਂਗੇ ਉਸ ਤੋਂ ਪਹਿਲਾਂ ਚਾਹੁੰਦੇ ਰਹੋ ਧਿਆਨ ਦਿਓ ਮਿੱਤਰੋ ਸਾਈਂ ਬਾਬਾ ਬੁੱਢਣ ਸ਼ਾਹ ਜਿਨ੍ਹਾਂ ਦੀ ਉਮਰ 802 ਸਾਲ 13 ਦਿਨ ਦੀ ਹੋਈ ਆ ਜਰਾ ਤਵੱਜੋ ਦਿਓ ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ 35-33 ਘੰਟੇ ਗਾਉਣਾ ਮੈਂ
ਜੇ ਕੋਈ ਹੋਰ ਮੁੰਡੇ ਬੈਠਣਾ ਚਾਹੁੰਦੇ ਤਾਂ ਮੂਰੇ ਆ ਸਕਦੇ ਆ ਕੋਈ ਗੱਲ ਨਹੀਂ ਪੈਸੇ ਦੇਣੇ ਪੈਣੇ ਪਰ ਤੁਸੀਂ ਮੇਰੇ ਪਿਆਰੇ ਆ ਜਿਉਂਦੇ ਰਹੋ ਵੀਰੇ ਤੁਹਾਡੇ ਵਾਸਤੇ ਐ ਬਸ ਤਵੱਜੋ ਦਿਓ ਸਾਈਂ ਬਾਬਾ ਵੱਡਣ ਸ਼ਾਹ ਪੁੱਛੋ ਜਿਹੜੀ ਗੱਲ ਦੱਸਣੀ ਇਹਨਾਂ ਨੂੰ ਦੱਸ ਦਿਓ ਇਹੀ ਕੰਮ ਠੀਕ ਹੈ 802 ਸਾਲ 13 ਦਿਨ ਦੀ ਉਮਰ ਹੋਈ ਆ ਇੱਕ ਬੇਨਤੀ ਜ਼ਰੂਰ ਕਰ ਦੇਵਾਂਗਾ ਸਾਰੇ ਜਰਾ ਧਿਆਨ ਨਾਲ ਸੁਣ ਲਿਓ ਸਾਹ ਰੋਕ ਕੇ ਜਿਹੜੇ ਬੰਦੇ ਨੇ ਕਿਸੇ ਨੇ ਸ਼ਰਾਬ ਪੀਤੀ ਹੈ ਨਾ ਪੀਤੀ ਹੋਈ ਹੈ ਉਹ ਪਲੀਜ਼ ਸਟੇਜ 'ਤੇ ਕੋਈ ਰੁਪਈਆ ਨਾ ਲੈ ਕੇ ਆਇਓ ਇੱਥੇ ਰੱਖ ਜਿਓ ਕਿਉਂਕਿ ਰੁਪਈਏ ਮੈਨੂੰ ਪ੍ਰਬੰਧਕਾਂ ਨੇ ਬਹੁਤ ਦਿੱਤੇ ਜਿੰਨੇ ਮੈਂ ਮੰਗੇ ਆ ਤੁਸੀਂ ਸੁਣੋ ਨਜ਼ਾਰੇ ਨਾਲ ਕੋਈ ਗੱਲ ਨਹੀਂ ਮਾਣ ਤੁਹਾਡਾ ਤਾੜੀਆਂ ਦਾ ਹੀ ਬਹੁਤ ਹੈ ਮੇਰੇ ਵਾਸਤੇ ਤਾੜੀਆਂ ਤੂੜੀਆਂ ਵਜਾਦਿਆ ਕਰੋ ਖੁੱਲ੍ਹ ਕੇ ਜਿਉਂਦੇ ਰਹੋ ਪਲੀਜ਼ ਅੱਠ ਸੌ ਦੋ ਸਾਲ ਦੀ ਉਮਰ ਸਾਈਂ ਬਾਬਾ ਬੁੱਢਣ ਸ਼ਾਹ ਦੀ ਹੋਈ ਆ ਜੇ ਜਿਹਦੇ ਵਿੱਚੋਂ 775 ਸਾਲ ਉਹਨਾਂ ਨੇ ਬੰਦਗੀ ਕੀਤੀ ਆ ਅੱਜ ਕੀਰਤਪੁਰ ਸਾਹਿਬ ਦੀ ਧਰਤੀ 'ਤੇ ਉਹ ਸੋਹਣੀਆਂ ਪਹਾੜੀਆਂ 'ਤੇ ਬੈਠੇ ਬੰਦਗੀ ਕਰਦੇ ਹਾਂ ਅਚਾਨਕ ਦਿਲ ਦੇ ਵਿੱਚ ਖਿਆਲ ਆ ਗਿਆ ਵੀ ਜੇ ਕਿਤੇ ਗੁਰੂ ਨਾਨਕ ਦੇ ਪਾਤਸ਼ਾਹ ਦੇ ਦੀਦਾਰ ਹੋ ਜਾਣ ਹਾਂਜੀ ਪ੍ਰਵੇਸ਼ ਜੀ ਕੋਈ ਨਹੀਂ ਸੁਣਾਉਂਦੇ ਹਾਂ ਮੈਂ ਸਟੈਪ ਬਾਈ ਸਟੈਪ ਸਭ ਕੁਝ ਸੁਣਾਉਂਦਾ ਜਾਊਂਗਾ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਪਏਗੀ ਦਿਲ ਦੇ ਵਿੱਚ ਸੋਚਿਆ ਕਿ ਜੇ ਕਿਤੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਦੀਦਾਰ ਹੋ ਜਾਣ ਬਾਬੇ ਬੁੱਢਣ ਸ਼ਾਹ ਨੇ ਅਜੇ ਇੰਨੀ ਗੱਲ ਸੋਚੀ ਸੀ ਜਦੋਂ ਅੱਖਾਂ ਖੋਲ੍ਹ ਕੇ ਵੇਖਿਆ ਕਿਆ ਵੇਖਿਆ ਸਾਹਮਣੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਖੜ੍ਹੇ ਸੀ ਨਾਲ ਬਾਲ ਅਮਰਦ ਅੱਧੀ ਰਾਤ ਦਾ ਵੇਲਾ ਮਿੱਤਰੋ ਕੈਸਾ ਹੋਏਗਾ ਉਹ ਵਕਤ ਕੈਸੀ ਹੋਏਗੀ ਉਹ ਘੜੀ ਜਦੋਂ ਸਾਈਂ ਬਾਬਾ ਬੁੱਢਣ ਸ਼ਾਹ ਉਹ ਮਹਾਨ ਫਕੀਰ ਉੱਧਰ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਪਹਿਲੀ ਜੋਤ ਜਦੋਂ ਵੱਡੀਆਂ ਰੂਹਾਂ ਦਾ ਮੇਲ ਹੋਇਆ ਹੋਊਗਾ ਕੈਸਾ ਹੋਊਗਾ ਵਕਤ ਓਏ ਮਿੱਤਰੋ ਚੰਦ ਤਾਰੇ ਵੀ ਸਲਾਮੀ ਦਿੰਦੇ ਹੋਣਗੇ ਸਾਈਂ ਬਾਬਾ ਬੁੱਢਣ ਸ਼ਾਹ ਨੇ ਪੁੱਛਿਆ ਗੁਰੂ ਨਾਨਕ ਦੇਵ ਪਾਤਸ਼ਾਹ ਸਤਿਗੁਰੂ ਤੁਹਾਡੀ ਕੀ ਸੇਵਾ ਕਰ ਸਕਦਾ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ ਸਾਈਂ ਜੀ ਜੋ ਤੁਹਾਨੂੰ ਚੰਗਾ ਲੱਗਦਾ ਸਾਈਂ ਬਾਬਾ ਬੁੱਢਣ ਸ਼ਾਹ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ ਇੱਕ ਕਟੋਰਾ ਚੁੱਕਿਆ ਬੱਕਰੀਆਂ ਦੇ ਕੋਲ ਚਲੇ ਕੇ ਜਾ ਕੇ ਪਿੱਠ 'ਤੇ ਹੱਥ ਫੇਰਿਆ ਦੁੱਧ ਚੋਇਆ ਕਟੋਰਾ ਭਰ ਗਿਆ ਦੁੱਧ ਲੈ ਕੇ ਸਾਈਂ ਬਾਬਾ ਬੁੱਢਣ ਸ਼ਾਹ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਖਿਦਮਤ 'ਚ ਪੇਸ਼ ਹੋਏ ਲਓ ਦਾਤਾ ਜੀ ਦੁੱਧ ਪੀਓ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ ਸਾਈਂ ਜੀ ਇਹ ਮੇਰੇ ਸਾਥੀ ਬਾਲਾ ਮਰਦਾਨਾ ਪੀਣਗੇ ਦੁੱਧ ਜੋ ਮੇਰੇ ਹਿੱਸੇ ਦਾ ਦੁੱਧ ਆ ਸਾਂਭ ਕੇ ਰੱਖ ਲਿਓ ਅਏ ਅਸੀਂ ਦੁੱਧ ਛੇਵੇਂ ਜਾਮੇ ਜਾ ਕੇ ਪੀਵਾਂ ਤੁਸੀਂ ਨਾ ਜਦੋਂ ਮੈਂ ਬੋਲ ਛੱਡਦਾ ਹੁੰਦਾ ਇੰਨੀ ਜ਼ੋਰ ਦਾ ਮਿਊਜ਼ਿਕ ਨਾ ਵਜਾਇਆ ਕਰੋ ਮੈਨੂੰ ਤਾੜੀਆਂ ਤੂੜੀਆਂ ਸੁਣ ਦਿਆ ਕਰੋ ਯਾਰ ਹੈ ਨਾ ਮਜ਼ਾ ਆਉਂਦਾ ਪਰ ਸਾਈਂ ਬਾਬਾ ਬੁੱਢਣ ਸ਼ਾਹ ਕਹਿਣ ਲੱਗੇ ਸਤਿਗੁਰੂ ਤੁਸੀਂ ਮੇਰੀ ਕੱਡੀ ਵੱਡੀ ਡਿਊਟੀ ਲਾ ਦਿੱਤੀ ਜਦੋਂ ਤੱਕ ਤੁਸੀਂ ਛੇਵੇਂ ਜਾਮੇ 'ਚ ਆਉਣਾ ਉਦੋਂ ਤੱਕ ਮੈਂ ਜਿਉਂਦਾ ਰਹਾਂਗਾ ਜਾਂ ਨਾ ਮੈਂ ਦੁੱਧ ਦੀ ਰਾਖੀ ਕਿਵੇਂ ਕਰਾਂਗਾ ਪਾਤਸ਼ਾਹ ਪਰ ਸਤਿਗੁਰੂ ਇੰਨੀ ਗੱਲ ਕਹਿ ਕੇ ਅੱਗੇ ਚਲੇ ਗਏ ਸਾਈਂ ਬਾਬਾ ਬੁੱਢਣ ਸ਼ਾਹ ਨੇ ਧਰਤੀ ਦੇ ਵਿੱਚ ਇੱਕ ਟੋਆ ਪੁੱਟਿਆ ਦੁੱਧ ਢੱਕ ਕੇ ਉਸ ਟੋਏ ਦੇ ਵਿੱਚ ਰੱਖ ਦਿੱਤਾ ਆਖ ਦਿੱਤਾ ਧਰਤੀ ਮਾਂ ਇਹ ਮੇਰੇ ਸਤਿਗੁਰੂ ਦੀ ਇਮਾਨਤ ਹੈ ਤੇਰੇ ਸਪੁਰਦ ਹੈ ਆ ਪੋਥੀ ਬੰਦਗੀ ਕਰਨ ਲੱਗ ਪਏ
ਜਦੋਂ ਛੇਵੇਂ ਪਾਤਸ਼ਾਹ ਆਏ ਉਹਨਾਂ ਨੇ ਵੀ ਆ ਕੇ ਆਪਣੇ ਸੁਪੁੱਤਰ ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ ਜੋ ਵਰ ਮੰਗਿਆ ਸੋ ਵਰ ਦਿੱਤਾ ਉਹਨਾਂ ਦੀ ਡਿਊਟੀ ਲਾਈ ਬਾਬਾ ਜੀ ਜਾਓ ਸਾਈਂ ਬੁੱਢਣ ਸ਼ਾਹ ਇਬਾਦਤ ਕਰਦੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਬੈਠੇ ਉਹਨਾਂ ਕੋਲ ਸਾਡੀ ਇਮਾਨਤ ਦੁੱਧ ਸਾਂਭ ਕੇ ਰੱਖਿਆ ਹੋਇਆ ਦੁੱਧ ਛਕੋ ਤੇ ਉਹਨਾਂ ਦੇ ਮਨ ਦੀ ਮੁਰਾਦ ਪੂਰੀ ਕਰੋ ਜਦੋਂ ਬਾਬਾ ਗੁਰਦਿੱਤਾ ਜੀ ਉੱਥੇ ਆਏ ਆ ਕੇ ਦੁਆ ਸਲਾਮ ਕੀਤਾ ਦੁੱਧ ਮੰਗਿਆ ਸਾਈਂ ਜੀ ਤੁਹਾਡੇ ਕੋਲ ਸਾਡੀ ਇਮਾਨਤ ਦੁੱਧ ਪਿਆ ਛਕਾ ਦਿਓ ਸਾਈਂ ਬਾਬਾ ਬੁੱਢਣ ਸ਼ਾਹ ਕਹਿਣ ਲੱਗਾ ਸਤਿਗੁਰੂ ਦੁੱਧ ਤਾਂ ਛਕਾ ਦਿਆਂਗੇ ਪਰ ਇੱਕ ਵਾਰੀ ਉਹੋ ਹੀ ਰੂਪ ਵਿਖਾਓ ਪਹਿਲੇ ਵਾਲਾ ਤੇ ਦੁੱਧ ਛਕਾ ਦਿਆਂਗੇ ਤਾਂ ਸਾਈਂ ਬਾਬਾ ਬੁੱਢਣ ਸ਼ਾਹ ਨੇ ਇਹ ਗੱਲ ਆਖੀ ਕਿ ਸਤਿਗੁਰੂ ਨੇ ਜਦੋਂ ਉਹੋ ਹੀ ਰੂਪ ਵਿਖਾਇਆ ਸਾਈਂ ਜੀ ਨਿਹਾਲ ਹੋ ਗਏ ਉਸੇ ਜਗ੍ਹਾ ਚਲੇ ਗਏ ਜਿੱਥੇ ਦੁੱਧ ਰੱਖਿਆ ਸੀ ਦੁੱਧ ਕੱਢਿਆ ਉਹ ਜਗ੍ਹਾ ਪੁੱਟੀ ਦੁੱਧ ਕੱਢਿਆ ਕਿੰਨੇ ਚਿਰਾਂ ਬਾਅਦ 121 ਸਾਲ ਬਾਅਦ ਮੇਰੀ ਉਹ ਭੈਣੋ ਅੱਜ ਕੱਲ੍ਹ ਗਰਮੀ ਦਾ ਮਾਹੌਲ ਹੈ ਤੁਸੀਂ ਦੁੱਧ ਨੂੰ ਉਬਾਲੀ ਦੇ ਕੇ ਫਰਿੱਜ ਵਿੱਚ ਰੱਖ ਦਿੰਦੀਆਂ ਉਹ 5-7-2-4-5-10 ਘੰਟੇ ਬਾਅਦ ਖਰਾਬ ਹੋ ਜਾਂਦਾ ਹੈ ਉਹ ਛਕਣ ਦੇ ਕਾਬਲ ਨਹੀਂ ਰਹਿੰਦਾ ਪਰ ਧੰਨ ਬਾਬਾ ਬੁੱਢਣ ਸ਼ਾਹ ਇੱਕੀ ਸਾਲ ਬਾਅਦ ਦੁੱਧ ਕੱਢਿਆ ਸਰਕਾਰ ਨੇ ਦੁੱਧ ਉਦਾਂ ਦਾ ਹੀ ਨਿਕਲਿਆ ਜਿਵੇਂ ਦਾ ਰੱਖਿਆ ਸੀ ਦਾਤਾ ਜੀ ਬਾਬਾ ਜੀ ਨੇ ਦੁੱਧ ਛਕਿਆ ਨਿਹਾਲ ਹੋ ਗਏ ਸਾਈਂ ਬਾਬਾ ਬੁੱਢਣ ਸ਼ਾਹ 802 ਸਾਲ ਦੀ ਲੰਮੀ ਉਮਰ ਭੋਗ ਕੇ ਉੱਥੇ ਜੋਤੀ ਜੋ ਸਮਾਏ ਅੱਜ ਦੁਨੀਆ ਉੱਥੇ ਸਲਾਮ ਕਰਦੀਆਂ ਮੱਥਾ ਟੇਕਦਿਆਂ ਲੋਕੀ ਜਿੱਦਾਂ ਬਾਬਾ ਜੀ ਦੇ ਦਰਬਾਰ 'ਤੇ ਟੇਕਦੇ ਆ ਉਹਨਾਂ ਦੀਆਂ ਸੁੱਖਾਂ ਬਾਰਾਂ ਆਉਂਦੀਆਂ ਝੋਲੀਆਂ ਭਰਦੀਆਂ ਲਓ ਵੀ ਮਿੱਤਰੋ ਉਹ ਕਵਾਲੀ ਜੇ ਮੈਂ ਤੁਹਾਨੂੰ ਉਹਦੇ ਵਿਊ ਦੱਸਾਂ ਨਾ ਉਹ ਤੁਸੀਂ ਉਹ ਕਰੇ ਅੱਜ ਕੱਲ੍ਹ ਜੇ ਕਿਸੇ ਸਿੰਗਰ ਦਾ ਮਾਫ਼ ਕਰਨਾ ਜੇ ਗਾਣਾ ਚੱਲ ਪਵੇ ਨਾ ਉਹਦੇ 2-3 ਕਰੋੜ ਵਿਊ ਹੋ ਜਾਣ ਜਾਂ 1,00,000, 2,00,000, 5,00,000, 10,00,000, 20,00,000 ਹੋ ਜਾਣ ਉਹਨੂੰ ਖੁਸ਼ੀ ਹੁੰਦੀ ਹੈ ਵੀ ਮੇਰੇ ਮੈਨੂੰ 2 ਕਰੋੜ ਲੋਕਾਂ ਨੇ ਸੁਣਿਆ ਮੇਰਾ ਗਾਣਾ ਦੇਖਿਆ ਕਲਾਕਾਰ ਨੂੰ ਮਾਣ ਹੋ ਜਾਂਦਾ ਪਰ ਇਸ ਕਵਾਲੀ ਦੇ ਵਿਊ ਪਤਾ ਕਿੰਨੇ ਆ ਸਭ ਕੋਲ ਬਹੁਤ ਵੱਡੇ ਵੱਡੇ ਮੋਬਾਈਲ ਫੜੇ ਹੋਏ ਆ ਦੋਸਤੋ 14 ਕਰੋੜ ਪਲੱਸ ਉਹ ਕਿਹੜੀ ਕਵਾਲੀ ਹੈ ਮੇਰੇ ਸਾਈਂ ਦੀਆਂ ਬੱਕਰੀਆਂ ਜਿਹੜੀ ਦੂਜੀ ਕਵਾਲੀ ਹੈ ਇੱਕ ਵਾਰ ਸਾਈਂ ਦਾ ਬਣਤੇ ਸਹੀ ਉਹਦੇ ਵੀ ਇੰਨੇ ਹੀ ਨੋ ਫੇਕ ਇੱਕ ਪੈਸੇ ਦੀ ਵੀ ਐਡ ਨਹੀਂ ਕੀਤੀ ਇਹ ਮੇਰੀ ਸੋਚ ਹੁੰਦੀ ਆ ਮੈਨੂੰ ਕਈ ਵਾਰੀ ਕਹਿਣ ਲੱਗ ਜਾਂਦੇ ਆ ਮੇਰੇ ਨਾਲ ਦੇ ਮੁੰਡੇ ਕਹਿੰਦੇ ਭਾਅ ਜੀ ਐਡ ਊਡ ਕਰ ਦਿਆ ਕਰੋ ਉਹ ਮੈਂ ਕਿਹਾ ਜੇ ਤੁਹਾਡੇ ਗਾਣੇ 'ਚ ਦਮ ਹੋਇਆ ਉਹਨੂੰ ਐਡ ਦੀ ਲੋੜ ਨਹੀਂ ਹੈ ਉਹ ਆਪੇ ਹੀ ਸੁਣਨਗੇ ਸਰੋਤੇ ਜੇ ਦਮ ਨਾ ਹੋਇਆ ਫਿਰ ਜਿੰਨੀ ਮਰਜ਼ੀ ਐਡ ਕਰੀ ਚੱਲੀ ਲਓ ਸੁਣਿਓ ਕਵਾਲੀ ਧਿਆਨ ਦਿਓ ਉਹ ਸਾਈਂ ਬੁੱਢਣ ਸ਼ਾਹ ਪੀਰਾਂ ਦਾ ਪੀਰ ਮੇਰਾ ਦੇਵੋ ਸੇਵਾ ਦਾ ਮੈਨੂੰ ਸੰਭਾਲ ਜੁਮਾ ਦਿਨਾਂ ਥਾਵਾਂ ਤੇ ਬੰਦਗੀ ਤੂੰ ਕੀਤੀ ਉਹਨਾਂ ਥਾਵਾਂ ਨੂੰ 100-100 ਵਾਰ ਚੁੰਮਾ ਜਿਹਦੀਆਂ ਸ਼ੇਰ ਬੱਕਰੀਆਂ ਚਰਦਾ ਸੀ ਤਾਈਓਂ ਪਈਆਂ ਨੇ ਵੇ ਸ਼ੁਮਾਰ ਥੁੰਮਾ ਉਹ ਕੈਸਾ ਅਜਬ ਨਜ਼ਾਰਾ ਕੈਸਾ ਅਜਬ ਨਜ਼ਾਰਾ ਏਦਾਂ ਲੱਗਦਾ ਜੇ ਮੈਂ ਦੁਸਹਿਰੇ ਨੂੰ ਇਕੱਠ ਹੋਇਆ ਬਹੁਤ ਜਿਉਂਦੇ ਰਹੋ ਮਿੱਤਰੋ ਤੁਸੀਂ ਮੇਰੇ ਫੈਨ ਹੈ ਮੈਂ ਤੁਹਾਡਾ ਫੈਨ ਹਾਂ ਜਦੋਂ ਪਹਿਲੀ ਸੀਡੀ ਆਈ ਸੀ ਨਾ ਮਾਰਕੀਟ 'ਚ ਨੂਰ ਤੇਰੇ ਨੈਣਾ ਦਾ ਜਿਹਦਾ ਉਹ ਗਾਣਾ ਸੀ ਸੁਣਿਆ ਤੂੰ ਸਾਡੇ ਉੱਜੜ ਦੇ ਖੁਫੀਆ ਜਸ਼ਨ ਮਨਾਏ ਨੇ ਤੂੰ ਰਾਤ ਗਈ ਤੋਂ ਨੀਂਦ ਚੰਦੀ ਹੈ ਮੇਰੀ ਮੜੀ ਤੇ ਦੀਵਾ ਧਰਚਾ ਹੀ ਨਹੀਂ ਅਸੀਂ ਜਿੱਤ ਕੇ ਮੁਕੱਦਮਾ ਪਿਆਰ ਦਾ ਤੂੰ ਇਸ਼ਕੇ ਦਾ ਬਾ ਉਦੋਂ ਤੋਂ ਗਾ ਰਿਹਾ 30 ਸਾਲ ਹੋ ਗਏ ਇੱਦਾਂ ਹੀ ਚੱਲਦਾ
ਫੇ ਕਾਲੀ ਗਾਨੀ ਫੇ ਰੱਬ ਵਰਗਾ ਯਾਰ ਫੇ ਗੂਠਾ ਕਿਤੇ ਫੇ ਗੱਲ ਲੱਗ ਕੇ ਸਫੈਦਿਆਂ ਦੇ ਫੇ ਕਾਲੇ ਪਾਣੀ ਵਰਗਾ ਫੇ ਨੀਲੇ ਪਾਣੀ ਵਰਗਾ ਹੋ ਕੈਸਾ ਅਜਬ ਨਜ਼ਾਰਾ ਇੱਥੇ ਰਹਿ ਇਹਨਾਂ ਇਹਨਾਂ ਦਾ ਇਹੀ ਕੰਮ ਪਲੀਜ਼ ਮਾਫ ਕਰ ਦਿਓ ਇਹ ਜਿਹੜੇ ਮੇਰੇ ਨਾਲ ਮੁੰਡੇ ਨੇ ਨਾ ਬੌਂਸਰ ਇਹ ਬਹੁਤ ਸੰਸੀਅਰ ਹੈ ਬਹੁਤ ਜ਼ਿਆਦਾ ਮਿੱਤਰੋ ਮੈਂ 30 ਸਾਲ ਦੇ ਵਿੱਚ ਕਦੇ ਮੈਂ ਉਦਾਂ ਦੀ ਗੱਲ ਨਹੀਂ ਅਜੇ ਤੱਕ ਕੀਤੀ ਤੁਹਾਨੂੰ ਪਤਾ ਮੈਂ ਤਾਂ ਹੱਥ ਬੰਨ ਕੇ ਗਾਉਣ ਵਾਲਾ ਸਿੰਗਰ ਹਾਂ ਤੁਸੀਂ ਪਿਆਰ ਬਖਸ਼ ਦਿਓ ਤੇ ਨਾ ਹੀ ਰੱਬ ਕਦੇ ਵੱਡਾ ਬੋਲ ਬੁਲਾਵੇ ਕਿਉਂਕਿ ਕਲਰ ਦੀ ਹੈ ਮਿੱਟੀ ਜਿਹੜੀ ਸਿਰ ਦੇ ਉੱਤੇ ਪੜਦੀ ਹੈ ਇਹੀ ਮਿੱਟੀ ਅੱਖੀਆਂ ਦੇ ਵਿੱਚ ਸੁਰਮਾ ਹੋ ਕੇ ਪੜਦੀ ਹੈ ਬਈ ਨੀਵਾਂ ਹੋ ਕੇ ਜੋ ਕੋਈ ਚੱਲਦਾ ਗੁੱਡੀ ਉਹਦੀ ਚੜਦੀ ਮੈਨੂੰ ਤਾਂ ਤੁਸੀਂ ਬਹੁਤ ਉੱਚਾ ਕਰ ਦਿੰਦੇ ਤਾੜੀਆਂ ਵਜਾ ਕੇ ਇਸ ਵਾਸਤੇ ਜਿਉਂਦੇ ਰਹੋ ਉਹ ਕੈਸਾ ਅਜਬ ਨਜ਼ਾਰਾ ਕੈਸਾ ਅਜਬ ਨਜ਼ਾਰਾ ਮੇਰੀ ਸਰਕਾਰ ਦਾ ਕੋਈ ਮੇਰੇ ਸਾਈਂ ਦੀਆਂ ਬੱਕਰੀਆਂ ਫਿਰ ਜਾਦਾ ਜੀ ਮੇਰੇ ਸਾਈਂ ਦੀਆਂ ਬੱਕਰੀਆਂ ਹਾਰਦਾ ਹੋ ਮੇਰੇ ਸਾਈਂ ਦੀਆਂ
بلا مكيا سينا بلا مكيا سينا وشافي سنة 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 ساری دنیا دے وچ لگو گی کیونکہ لیب چل رہا ہاتھ کھڑے کرو جی سوں لگے تانوں بابا جی دی آ دے گوں گوں کر رہا کیڑا ہے کیڑا تم ہے جیڑا بھی تم گوں کردا اونوں ڈاؤن کرو ہاتھ کھڑے کرو ذرا سارے ہاتھ کھڑے کرو ذرا سارے بھائی جی پلیز ایک واری بیٹ چتاری بھی جانی ہاتھ کھڑے کر کے تاری سن دیاں جدے ہاتھ ہون گے اوتے اودے پاک جاگن گے سوتے جدے ہاتھ ہون گے تھلے اودے کچھ نہیں پہنا پلے ہاتھ کھڑے کر کے ذرا ایک بار میں بولنا تسی کہڑے میرے سائیں دیاں بکریاں شیر چار دو میرے سائیں دیاں بکریاں شیر چار دا جی یار نہیں آ گھوں ہٹا دو گھوں کی دی ہے بھائی جی ہاتھ کھڑے کرو ایک بار میرے کہنے تے میں سب دی حاضری لو نہیں چاہنا ہاتھ کھڑے کر کے تاڑی بجاؤ ذرا بن ٹھو آواز ہونی چاہیے پوری تھینک یو پینو سارے بھی لو میرے سائیں دیاں بکریاں میرے سائیں دیاں کیا بات ہے پینو تسی بھی بلو پیچھے تک او جڑیاں پینو پیچھے بیٹھی ہیں نا وہ سوچ دیا بھی پتہ نہیں ترکر گیلے نو ایڈی دور دیکھ دائی نہیں میں نے تو فلاور تک دیکھ دا ہاتھ کڑے کر کے جا اوکے میں کہوں نہیں ہے جلا روح نہ بولو میرے شاہیں دیا بھوک ایدہ نہیں کہوں روح نہ کہوں جا ون ٹو میرے شاہیں میں بینتی کراں گا جڑے لائیو ٹیلی کاسٹ کر رہے ہیں بھی مورت انہاں دی کھچیو جنہاں دے ہاتھ اتے ہون میرے سائیں دیاں بکریاں شیر چار دا جی میرے سائیں دیاں شیر چار دا جی میرے سائیں ہن کی روئیے تے کی ہسیے بابا جی میرے نوجوان بھی لو ایک تہاڈے نال گل شیئر کرنی ہے کہ ہر ایک بندہ چاہندا ہے میری یاری بڑے بندے نال ہووے بڑے بندے دی یاری نو چھڈو اے سوچیا کرو بھی یاری بدیا بندے نال ہو کیونکہ اج کل دیاں یاریاں متروں جڑیاں پہلا یاریاں ہوندیاں سی نا او وقت بڑا ہی دور گیا جدو پگ بٹائی جاندی سی یاری دیاں شرما رکھن لئی جند جان لٹائی جاندی سی ہن لوڑ پوے تاں اے لوکی بہ جاندے نے جے اج کل لوڑ پے جے یار نو پتہ کی ہوندا ہے ہن لوڑ پوے تاں اے لوکی بہ جاندے نے بانگراں چکدے نے متروں اے دنیا دھوکھے بھج جاندی ایتھے یار بنا کے ٹھگدے نے پہلا یاری لاؤنے ہیں تے پھر ٹھگی لاؤنے آؤ ذرا دھیان دیو کسے گدار بندے دی گل کرن لگے جڑا پنجاب ہے نا تسی پڑھے لکھے ہیں جے اے دے وچ وفاداراں دی کمی نہیں مترو پنجاب وچ پھر ایتھے گداراں دی بھی کمی نہیں ہے جے اسی مرے ہیں تاں گداراں دے ہتھوں مرے ہیں
ਕਈ ਬੰਦੇ ਜਿਹੜੀ ਥਾਲੀ ਵਿੱਚ ਖਾਂਦੇ ਆ ਉਥੇ ਸ਼ੇਅਰ ਕਰਦੇ ਆ ਜਿਹੜੀ ਗੱਲ ਸਾਡੇ ਇਤਿਹਾਸ ਤੋਂ ਰੌਂਗ ਹੈ ਕਿਸੇ ਪੰਜਾਬੀ ਗੱਭਰੂ ਦੀ ਪਿੱਠ ਦੇ ਵਿੱਚ ਬਾਹਰ ਹੋਇਆ ਆਪਣੇ ਯਾਰਾਂ ਦੀ ਮਹਿਫਲ ਦੇ ਵਿੱਚ ਬੈਠਾ ਆਪਣੇ ਯਾਰਾਂ ਨੂੰ ਆਪਣੀ ਹੱਡ ਵੀ ਦੀ ਕਹਾਣੀ ਦੱਸ ਰਿਹਾ ਸੱਜੀਆਂ ਖੱਬੀਆਂ ਬਾਹਾਂ ਲਵੀ ਮਿੱਤਰੋ ਬਿਲਕੁਲ ਡਿੱਟੋ ਵਜਾਉਣਾ ਹੈ ਨਹੀਂ ਤਾਂ ਪੈਸਾ ਇੱਕ ਨਹੀਂ ਦਊਂਗਾ ਧਿਆਨ ਰੱਖਿਓ ਮੈਂ ਕਈ ਵਾਰੀ ਮੁੰਡੇ ਮੇਰੇ ਦੋਸਤ ਕਹਿਣ ਲੱਗ ਜਾਂਦੇ ਕਹਿੰਦੇ ਬਾਈ ਜੀ ਸਾਨੂੰ ਦੂਜੇ ਪਿੰਡ ਦਾ ਇਹ ਪਤਾ ਲੱਗਦਾ ਤਾਂ ਵੀ ਯਾਰ ਕਿਸੇ ਨੇ ਟਰੈਕ ਲਾਇਆ ਵਾ ਪਰ ਕਹਿੰਦਾ ਜਦੋਂ ਕੋਲ ਜਾ ਕੇ ਦੇਖਿਆ ਤਾਂ ਬਾਈ ਲੈ ਵਿਕਾ ਰਿਹਾ ਇਹ ਜਿੰਨੇ ਵੀ ਮੇਰੇ ਨਾਲ 14-15 ਮੁੰਡੇ ਕੰਮ ਕਰਦੇ ਨੇ ਬਹੁਤ ਬਾ ਕਮਾਲ ਵਜਾਉਂਦੇ ਨੇ ਮੈਂ 3 ਤੱਕ ਜਾਊਂਗਾ ਤੁਸੀਂ 4 ਤੇ ਸ਼ੁਰੂ ਕਰਨਾ ਰੈਡੀ 1 2 1 2 1 2 3 ਫਿਰਦੇ ਆ
अपना कान पराया है ओ सब हासे तुर के दूर किते हंजुआ ने साथ दिलाया है ओ खुदा ने सानू जख्म दिते खुदा ने सानू जख्म दिते ते मत मदाई खारा ਕਦੀ ਵਾਰੀ ਹੋਰ ਆ ਗਿਆ ਨੇ ਮੈਨੂੰ ਸ਼ਰਾਬੀ ਕਰ ਲਵੇ ਪਤਾ ਨਹੀਂ ਬੋਟਾ ਬੋਟਾ ਵਾਲੀ ਉਹ ਸਾਹਮਣੇ ਰੱਖੀ ਵੀ ਅਜੇ ਤੱਕ ਬੋਟਾ ਤਾਂ ਦੁਬਾਰੇ ਵੀ ਪੈਣ ਵਾਲੀ ਉਹ ਸਾਡੀ ਪਿੱਠ ਤੇ ਜਿੰਨੇ ਵਾਰ ਹੋਏ ਸਭ ਕੀ ਤੇਰੀ ਲਾਰਾ ਏ ਸਾਡੀ ਪਿੱਠ ਤੇ ਜਿੰਨੇ ਵਾਰ ਹੋਏ ਸਭ ਕੀ ਤੇਰੀ ਲਾਰਾ ਨੇ ਹਾਏ ਮੰਨਾ ਤੇ ਰੋਹਲ ਬਹੁਤ ਸਾਰਾ ਮਾਣ ਵੀ ਰਜਾਉਂਦੇ ਰਹੋ ਮੇਰੇ ਭਾਈ ਇਸ ਤਿੜਕੇ ਟੁੱਟੇ ਦਿਲ ਅੰਦਰ ਪੀੜਾਂ ਦਾ ਰੰਗ ਬਸੇਰਾ ਹੈ ਉਹ ਬਸ ਕੌੜੀਆਂ ਕੌੜੀਆਂ ਯਾਦਾਂ ਨੇ ਤੰਮੀ ਨੂੰ ਪਾਇਆ ਤੇਰਾ ਹੈ ਸਾਡੀ ਪਿੱਠ ਤੇ ਜਿੰਨੇ ਵਾਰ ਹੋਏ ਸਭ ਕੀ ਤੇਰੀ ਲਾਰਾ ਨੇ ਸਾਡੀ ਪਿੱਠ ਤੇ ਜਿੰਨੇ ਵਾਰ ਹੋਏ ਸਭ ਕੀ ਤੇਰੀ ਲਾਰਾ ਨੇ ਸਾਡੀ ਪਿੱਠ ਤੇ ਜਿੰਨੇ ਵਾਰ ਹੋਏ ਸਭ ਕੀ ਤੇਰੀ ਲਾਰਾ ਨੇ ਸਾਡੀ ਪਿੱਠ ਉਹ ਯਾਰ ਵੀਰੇ ਪਿੱਛੇ ਨੂੰ ਲੈ ਕੇ ਐਂ ਚੰਗਾ ਮੇਰਾ ਵੀ ਜੀ ਕਰਦਾ ਨਹੀਂ ਤਾਂ ਚਾਹ ਬਣਾ ਯਾਰ ਵਧੀਆ ਜੀ ਆ ਰੱਖੀ ਜਰਾ ਦੂਜਾ ਸਵੇਦ ਰੱਖੀ ਹੀਰ ਪੈਰ ਵੀ ਹਾਂ ਵੀ ਹਾਂ ਦਮ ਨਹੀਂ ਲੈਣਾ ਦਮ ਨਹੀਂ ਲੈਣਾ ਦਮ ਦਾ ਕੋਈ ਕੰਮ ਨਹੀਂ ਤੁਹਾਨੂੰ ਪਤਾ ਹੀ ਆ ਤੁਰ ਕਰ ਗੀਲੇ ਦਾ ਉਹ ਉੱਚੇ ਮੰਦਰ ਸੁਨਹਿਰੀ ਕੰਧਾਂ ਤੇਰੀਆਂ ਧੰਨ ਧੰਨ ਕੁੱਕਾ ਜਾਲ ਪੀਰ ਉੱਚੇ ਮੰਤਰ
तेरी गल जल्दी ये मेरा बड़ा ब्रदर इन लॉ है ये मजीशना वाली बस चलाउंदा है ये मैनू कई बारी घर जाके कहंदा हुंदा कहंदा भाई कहंदा गाउन नू तां मेरे भी बहुत लूरियां उठदियां पर क्या करा मुंह च दांदी नहीं है ओई उच्चे मंदिर सनहरी कंदा ਜਿਹੜੀਆਂ ਆਪਾਂ ਜਗਰਾਤੇ ਤੋਂ ਬਿਠਾ ਪਹਿਲਾਂ ਖਾਣੇ ਤੇ ਬਿਠਾ ਲਦੇ ਆ ਕੰਨਿਆ 6 ਕੰਨਿਆ 7ਵਾਂ ਲੌਂਕੜਾ ਉਰਿਆ ਪੁੱਤਰਿਆ ਉਹ ਪੁੱਤ ਹੈਲੋ ਆ ਤਾਂ ਜਿਹੜੇ ਤੈਨ ਦਿੱਤੇ ਉਹ ਫੜ ਆ ਜਿਹੜੇ ਮੈਂ ਦਿੱਤੇ ਉਹ ਫੜ ਉੱਚੇ ਮੰਦਰ ਸੁਨਹਿਰੀ ਕੰਦਾ ਆਂਦੀ ਸੇਵਾ ਤੇਰੇ ਦਾਦੀ ਉੱਤੇ ਚੱਲਦੀ ਆਂਦੀ ਆਂਦੀ ਸੇਵਾ ਤੇਰੇ ਦਾਦੀ ਉੱਤੇ ਚੱਲਦੀ ਭਾਂਡੇ ਮਾਂਜਣ ਦੀ ਸੇਵਾ ਤੇਰੇ ਦਾਦੀ ਉੱਤੇ ਚੱਲਦੀ ਭਾਂਡੇ ਆਂਦੀ ਸੇਵਾ ਤੇਰੇ ਦਾਦੀ ਉੱਤੇ ਚੱਲਦੀ ਉਹ ਮੈਂ ਵੀ ਕਰ ਲਵਾਂ ਇਹਦੀ 2 ਘੰਟੇ ਡਿਊਟੀ ਜਿਮ ਜਾਣਾ 2 ਘੰਟੇ ਐਦਾਂ ਹੀ ਢੋਲ ਵਜਾਉਣਾ ਕੋਈ ਮਾਫੀ ਨਹੀਂ ਇਹ ਦਾਸ ਦਾ ਬੜਾ ਬੇਟਾ ਗਾਮਾ ਰੰਗੀਲਾ ਜ਼ੋਰਦਾਰ ਤਾੜੀ ਇਕਵਾ ਕਿੱਦਾਂ ਦਾ ਲੱਗਿਆ ਇਹਦਾ ਕੰਮ ਕੱਲਾ ਢੋਲ ਵਜਾਉਣਾ ਬਹੁਤ ਔਖਾ ਹੈ ਮਿੱਤਰੋ ਨਾਲ ਨੱਚਣਾ ਤੇ ਨਾਲ ਅਦਾਕਾਰੀ ਇਹ ਮੈਨੂੰ ਕਹਿੰਦਾ ਕਹਿੰਦਾ ਪਾਪਾ ਵੱਡਾ ਨਾਮ ਕਿਵੇਂ ਬਣੂਗਾ ਮੈਂ ਕਿਹਾ ਪੁੱਤਰਾ ਸਭ ਤੋਂ ਪਹਿਲਾਂ ਤੇਰਾ ਕੰਮ ਦੂਜਾ ਕਲਰ ਦੀ ਹੈ ਮਿੱਟੀ ਜਿਹੜੀ ਸਿਰ ਦੇ ਉੱਤੇ ਪੜਦੀ ਆ ਨੀਵਾਂ ਹੋ ਕੇ ਜੋ ਕੋਈ ਚੱਲਦਾ ਗੁੱਡੀ ਉਹਦੀ ਚੜਦੀ ਨਿਮਰਤਾ ਰੱਖੀ ਫਿਰ ਆਪੇ ਜੈ ਜੈਕਾਰ ਹੋ ਜਾਣੀ ਇਹ ਤੁਹਾਡਾ ਭਤੀਜਾ ਹੈ ਦਾਸ ਦਾ ਬੜਾ ਬੇਟਾ ਗਾਮਾ ਰੰਗੀਲਾ ਇਹ ਤੋਂ ਛੋਟਾ ਕਮਰ ਰੰਗੀਲਾ ਇਹ ਵੀ ਜਿੰਮ ਜਾਂਦਾ 12 ਵਜੇ ਇਹ ਕਮਰ ਰੰਗੀਲਾ ਇਹ ਗਾਮਾ ਰੰਗੀਲਾ ਇਹ ਹੁਣੇ ਗ੍ਰੈਜੂਏਸ਼ਨ ਕਰਕੇ ਹਟਿਆ ਬਹੁਤ ਵਧੀਆ ਨੰਬਰਾਂ 'ਚ ਪਾਸ ਹੋ ਗਿਆ ਤੁਹਾਡਾ ਆਸ਼ੀਰਵਾਦ ਮੇਰੀਆਂ ਭੈਣਾਂ ਦੇ ਭਤੀਜੇ ਆ ਮਾਮਾ ਦੇ ਪੋਤੇ ਆ ਮੈਂ ਤੁਹਾਡਾ ਪਰਿਵਾਰ ਕਲਾਕਾਰ ਹਾਂ
ਗਾਉਣ ਵਾਲਾ ਬਣ ਕੇ ਮੈਂ ਕਦੇ ਨਹੀਂ ਆਇਆ ਤੁਹਾਡੇ ਪਿੰਡਾਂ ਦੇ ਵਿੱਚ ਕਿਤੇ ਵੀ ਨਹੀਂ ਜਾਂਦਾ ਸੇਵਾਦਾਰ ਬਣ ਕੇ ਜਾਣਾ ਸੋ ਬਸ ਇਹੀ ਗੱਲ ਆਖਾਂਗਾ ਕਿ ਅੱਜ ਮਾਣ ਹੈ ਕਿ ਸਾਰੇ ਨਸ਼ਿਆਂ ਤੋਂ ਰਹਿਤ ਦੋ ਹੀ ਕਾਫੀ ਔਰ ਤੋਂ ਮਾਫੀ ਨਾ ਚਿੱਟਾ ਨਾ ਕਾਲਾ ਨਾ ਭੁੱਕੀ ਨਾ ਫੀਮ ਨਾ ਜਲਦਾ ਨਾ ਲਾਲ ਨਾ ਪੀੜਾ ਬਸ ਨਾਮ ਖਵਾਰੀ ਨਾਨਕਾ ਚੜ੍ਹੀ ਰਹੇ ਦੇ ਨਾਲ ਇੱਥੇ ਆ ਕੇ ਦੁੱਧ ਮੰਗਦੀਆਂ ਕਈ ਪੁੱਤ ਮੰਗਦੀਆਂ ਕਈ ਬਾਵਾਂ ਪੁੱਤ ਮੰਗਦੀਆਂ ਤੇ ਕਈ ਭੈਣਾਂ ਵੀਰ ਮੰਗਦੀਆਂ ਓਏ ਮਿੱਤਰੋ ਭੈਣਾਂ ਕਹਿੰਦੀਆਂ ਇੱਕ ਵੀਰ ਦਈ ਮੇ ਰੱਬਾ ਸੌ ਖਾਣ ਨੂੰ ਬੜਾ ਚਿੱਤ ਕਰਦਾ ਭੈਣਾਂ ਧਿਆਨ ਦਿਓ ਜੇ ਇੱਕ ਵੀਰ ਹੋ ਜਾਵੇ ਨਾ ਫਿਰ ਕਹਿੰਦੀਆਂ ਦੋ ਵੀਰ ਦਈ ਮੇ ਰੱਬਾ ਇੱਕ ਮੁਨਸ਼ੀ ਤੇ ਇੱਕ ਪਟਵਾਰੀ ਦੋਨੇ ਗਵਰਨਮੈਂਟ ਇੰਪਲਾਈਜ਼ ਹੋਣ ਕੋਈ ਪ੍ਰਾਈਵੇਟ ਨਾ ਹੋਵੇ ਜੇ ਕਿਤੇ ਭੈਣ ਦੇ ਸਹੁਰੇ ਘਰ ਉਹਦਾ ਵੀਰ ਚਲੇ ਜਾਵੇ ਨਾ ਜੇ ਕਿਤੇ ਉਹਦੀ ਸੱਸ ਸੁੱਕਾ ਬੂਰਾ ਪਾ ਦੇਵੇ ਵਿੱਚ ਘੀ ਦਾ ਚਮਚਾ ਨਾ ਪਾਵੇ ਭੈਣਾਂ ਕਈ ਵਾਰੀ ਗਿੱਧੇ ਵਿੱਚ ਬੋਲੀ ਪਾਉਂਦੀਆਂ ਕਹਿ ਦਿੰਦੀਆਂ ਸੱਸੇ ਤੇਰੀ ਮੱਝ ਮਰ ਜਾ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ ਓ ਇੱਕ ਵੀਰ ਦਈ ਵੇ ਰੱਬਾ ਸੋ ਖਾਣ ਨੂੰ ਬੜਾ ਹੀ ਚਿੱਤ ਕਰਦਾ
اس گانے تو خوش ہو کے دوجہ کالا بیٹے ہیر پہر بھی نی کالے پانی ورگا اے بھی سناؤں راجہ بیک کے نگاہے بڑے پیڑ دا او دی بھی فرمائش ہے بلکو سناؤں گا ایک پنجابی نوجوان کوٹھے دی چھاتے ستا بیا تارکے جا کے ایک سپنا آیا سپنے دے وچ اپنے محبوب دے دیدار کردا مترو سپنا ایک او چیز دھیان دیو کہ سپنیا تو سلطان ہے اتم تیری ذات سہ برساں دے بچھڑے آن ملاونا راہ اُبڑ بایا اٹھیا تارکے 3 بجے چپلا پائیاں اپنے محبوب دے پنڈ چلا گیا جا کے کی ویکھدا ہے پنڈ دے دروازے بند گھر دے دروازے بند بند دروازیاں نوں متھا ٹیکدا ہے ایکو ہی گل کہندا ہے کی اونچیاں لمیاں سخت خزوراں او یارو پتر جنا دے ساوے جس دم دے نال سانج ہے ساڈی کتے او دم نظر نہ آوے گلیاں سن اجاڑ دسی بن تے مینوں بیڑا بڈ بڈ کھاوے غلام فرید غلام فرید اوتھے کی بنا
ਬਸਣਾ ਜਿੱਥੇ ਯਾਰ ਨਜ਼ਰ ਨਾ ਯਾਰਾਂ ਨਾਲ ਬਹਾਰਾਂ ਲੋਕੋ ਕਹਿੰਦੀ ਦੁਨੀਆ ਸਾਰੀ ਉਹ ਮਿੱਤਰੋ ਕਹਿੰਦੇ ਈਦ ਆਈ ਮੈਂਡਾ ਯਾਰ ਨਹੀਂ ਆਇਆ ਇਨਸ਼ਾਅੱਲਾ ਖੈਰ ਹੋਵੇ ਉਹਦੇ ਦਮ ਦੀ ਹਾਰ ਸ਼ਿੰਗਾਰ ਚੰਗੇ ਨਹੀਂ ਲੱਗਦੇ ਕਿਸੇ ਚੀਜ਼ ਤੇ ਨਜ਼ਰ ਨਹੀਂ ਜੰਮਦੀ ਜਦੋਂ ਯਾਰ ਮਿਲ ਜਾਂਦਾ ਨਾ ਫਿਰ ਈਦ ਹੋ ਜਾਂਦੀ ਹੈ ਈਦ ਮੁਬਾਰਕ ਮੈਂ ਕਿਸ ਨੂੰ ਆਖਾਂ ਮੇਰਾ ਯਾਰ ਮੇਰੇ ਨਾਲ ਗੁੱਸੇ ਉਹ ਯਾਰ ਸੱਜਣਾ ਗੱਲ ਲੱਗ ਕੇ ਮਿਲੀਏ ਕਿਤੇ ਮਰਨਾ ਜਾਈਏ ਰੁੱਸੇ ਤਾਂ ਵੀ ਉੱਦਾਂ ਹੀ ਡਿੱਟੋ ਬੰਡ ਬਾਈ ਸਟੇਜ ਤੇ ਰੌਲਾ ਨਹੀਂ ਪਾਉਣਾ ਪਲੀਜ਼ ਥੈਂਕ ਯੂ
ਹਰ ਰੋਜ਼ ਆਪਣੇ ਮਹਿਬੂਬ ਨੂੰ ਧਮਕੀ ਮਾਰੀ ਜਾਂਦੀ ਕਹਿੰਦੀ ਮੈਂ ਤੈਨੂੰ ਛੱਡ ਦੇਣਾ ਇੱਕ ਦੋਨਾਂ ਨੇ ਨਾ ਫਿਰ ਸੋਚ ਲਿਆ ਵੀ ਅੱਜ ਜੇ ਕਹੂਗੀ ਨਾ ਮੈਂ ਆਹ ਜਵਾਬ ਦੇਣਾ ਕਹਿੰਦੀ ਮੈਂ ਤੈਨੂੰ ਛੱਡ ਦੇਣਾ ਉਹ ਕਹਿੰਦਾ ਗੱਲ ਸੁਣ ਲੈ ਕਹਿੰਦਾ ਤੂੰ ਰੋਜ਼ ਧਮਕੀਆਂ ਦੇ ਹੀ ਜਾਂਦੀ ਹੈ ਨਾ ਮੇਰੇ ਪਿਆਰ 'ਚ ਕੋਈ ਕਮੀ ਤਾਂ ਹੈ ਨਹੀਂ ਤੂੰ ਕੁਝ ਦਿਨਾਂ ਤੋਂ ਕਰਦੀ ਹੈ ਸਾਡੇ ਨਾਲ ਗੱਲਾਂ ਵੱਖ ਜਈਆਂ ਸਾਡੇ ਵੀ ਦਿਲ ਵਿੱਚ ਉੱਠਦੀਆਂ ਗੱਲਾਂ ਤੇਰੇ ਬਾਰੇ ਛੱਕਦੀਆਂ ਓਏ ਕਿਤੇ ਮਹਿੰਗੀਆਂ ਨਾ ਪੈ ਜਾਵਣ ਨਹੀਂ ਹੰਝੂਆਂ ਦੇ ਹਾਰ ਪਰੋਵੇਂਗੀ ਸਾਨੂੰ ਬਦਲ ਬਦਲ ਨਾ ਦੱਸ ਐਵੇਂ ਜੇ ਅਸੀਂ ਬਦਲ ਗਏ ਰੋਵੇਂਗੀ ਪਰ ਉਹ ਫਿਰ ਪਤਾ ਕਿਆ ਕਹਿੰਦਾ ਕਹਿੰਦਾ ਠੀਕ ਆ ਤੂੰ ਸਾਨੂੰ ਛੱਡ ਦੇ ਜੇ ਕੋਈ ਮੇਰੇ ਨਾਲੋਂ ਵੀ ਮਾੜਾ ਮਿਲ ਗਿਆ ਫਿਰ ਕਿਆ ਕਰੇਂਗੇ ਉਹ ਪਤਾ ਕੀ ਕਹਿੰਦਾ ਉਹ ਰੱਬ ਨਾ ਕਰੇ ਜੇ ਪੈਗੀ ਬਸ ਤੂੰ ਵਿਗਾਨੇ ਨੀ ਬੜਾ ਯਾਦ ਆਊ ਤੈਨੂੰ ਪਿਆਰ ਮੇਰਾ ਜਾਣੇ ਨੀ ਉਹ ਬੜਾ ਯਾਦ ਆਊ ਤੈਨੂੰ ਪਿਆਰ ਮੇਰਾ ਜਾਣੇ ਨੀ ਹੰਝੂ ਅੱਖੀਆਂ ਚ ਆਪਣੇ ਬਸਾ ਲਿਆ ਕਰੇਗੀ ਉਹ ਅਸੀਂ ਲੱਭਣਾ ਨਹੀਂ ਤੈਨੂੰ ਆਉਂਦੀ ਜਾਂਦੀ ਸਾਨੂੰ ਰਾਹ ਤੂੰ ਪਾਲਿਆ ਕਰੇਂਗੀ ਅਸੀਂ ਲੱਭਣਾ ਨਹੀਂ ਤੈਨੂੰ ਆਉਂਦੀ ਜਾਂਦੀ ਸਾਨੂੰ ਰਾਹ ਪਾਲਿਆ ਕਰੇਂਗੀ ਅਸੀਂ ਉਹ ਲੱਭਣਾ ਨਹੀਂ ਤੈਨੂੰ ਹੈ ਲੱਭਣਾ ਨਹੀਂ ਤੈਨੂੰ ਉਹ ਅਸੀਂ ਲੱਭਣਾ ਨਹੀਂ ਤੈਨੂੰ ਹੈ ਲੱਭਣਾ ਨਹੀਂ ਤੈਨੂੰ ਹੈ ਤੂੰ ਬੇਗਾਨੇ ਨੀ ਬੜਾ ਯਾਦ ਆਊ ਤੈਨੂੰ ਪਿਆਰ ਮੇਰਾ ਜਾਣੇ ਨੀ ਬੜਾ ਯਾਦ ਆਊ ਤੈਨੂੰ ਪਿਆਰ ਮੇਰਾ ਜਾਣੇ ਨੀ ਹੰਝੂ ਅੱਖੀਆਂ ਚ ਆਪ ਬਸਾ ਲਿਆ ਕਰੇਗੀ ਅਸੀਂ ਲੱਭਣਾ ਨੀ ਤੈਨੂੰ ਆਉਂਦੀ ਜਾਂਦੀ ਸਾਨੂੰ ਰਾਹ ਰੰਗੀਲਾ ਲੱਭਣਾ ਨੀ ਤੈਨੂੰ ਅਸੀਂ ਲੱਭਣਾ ਨੀ ਤੈਨੂੰ ਆਉਂਦੀ ਜਾਂਦੀ ਸਾਨੂੰ ਰਾਹ ਵਿੱਚ ਵਾਲਿਆ ਕਰੇਗੀ ਅਸੀਂ ਲੱਭਣਾ ਨੀ ਤੈਨੂੰ ਅਸੀਂ ਲੱਭਣਾ ਨੀ ਤੈਨੂੰ ਅਸੀਂ ਲੱਭਣਾ ਨੀ ਤੈਨੂੰ ਰਾਤ
دی اٹھ اٹھ مارے گی توں شفی نو آوازاں او جدو بے سرے ہونا تیرے زندگی دے سہاجاں کی تتر کے رنگینے او تر کے رنگینے تو گالیا کرے دی اسی لبنا نی تینو آن دی جاسی سادو راہا مجھے پایا کریں گی اسی لبنا نی تینو آن دی جاسی سادو راہا پایا کریں گی اسی لبنا نی تینو اسی لبنا نی تینو رنگی لینے لبنا نی تینو کدے بھی لبنا نی تینو لبنا نی تینو او بیکھی جی دی جے وہ پھاری لالی او سے نالی یاری سرپان صاحب دی فرمیش ہے پیار دی بڑھتی بڑھتی دا بیت ہویا نا سویٹر پورا بے سرپان صاحب ضرور تھوڑی فرمیش پوری کتی جاوے گی ساڑے بہت استکار جو بھائی کاکا جی اپرے تو جسا میرا ویر کنیڈا ساڑے بہت استکار جو بھائی ہردیپ سنگھ جی نیوزی لینڈ سون بھائی کبڈی پلیئر میرا چھوٹا بھیر منا سوتا جی روہت سوتا جی ساڑے بجاج صاحب اور جنہیں بھی ساڑے پربندک میرے بھیر بہت سارا مان بہت سارا ستکار ساڑے بھیرہ بلو آیا ہے اسی تہہ دل تو تحرمات کر دیں بڑی مہربانی ہے دوبارہ پھر شاہی دربار بابا گوگا جہر پیر شکنڈی والا پیر ایک جیکارا بول دی ہے جیکارا بابا گوگا جہر پیر جی دا کیونکہ اپنے در پہ کسی کو بلانا یہ بھی شامل ہے تیری نظر میں اے بابا جی گوگا جہر پیر اپنے در پہ کسی کو بلانا یہ بھی شامل ہے تیری رضا میں تیرا جلبہ کسی کو مجسر اور کسی کو مجسر نہیں ہے یوں تو در ہے جمانے میں لاکھوں لیکن تیرے درسا ایک نہیں ہے جو مانتے نہیں اس در کو پرمندر جی جو مانتے نہیں اس در کو وہ مجھ کو بتا دیں ذرا ایسا کون سا دامن ہے جس دامن میں اس گھر کی خیرات نہیں تو جرا گور کر اس گگا جہر پیر کی تو جرا گور کر پرمندر جی تو جرا گور کر اس گگا جہر پیر کی جس کی تجھ پہ جے کیسی عنایت ہے تو داس ہے اس کا خاص یہ کوئی معمولی سی بات نہیں بہت سنیا فرمیشہ ہاں بلکل بلکل گاما گا جی ہے راجہ صاحب اور ادھا ایک گانا जरूर जनाब दुर्गर गिला साहब बोलना कुछ साढ़े बहुत इस कार्यों अपरा स्वीट शॉप उन्हें बोलो बहुत सारा आशीर्वाद बाबा गुग्गा जहर पीर चढ़ती कला दिन दुगनी रात चौगनी तरक्की बख्शी जनाब दुर्गा रंगिला साहब आजो मेरा वीर काला टिकी आला मेरा पाहिया है एक कुछ कहना चाहूंगा मैं نہیں اچھا یو ایس سے تو فرمائش ہے میں بالکل راجہ صاحب دا گانا ایک وہ بھی فرمائش ہے اوپر تھانو سننا پینا بڑے عدب نال ایدنا کری بیٹے دوجہ گڑا رکھیں جرا ایک بھیر نو رات نو سپنا آیا سار روکے راجہ ناب کمل صاحب جنہ دا مجارے دربار ہے سجوں دربار ہے
ਅਪਰੇ ਦਰਬਾਰ ਹੈ ਰੈਪੇ ਦਰਬਾਰ ਹੈ ਝਿੰਗੜਾ ਦਰਬਾਰ ਹੈ ਬੱਲੋਵਾਲ ਦਰਬਾਰ ਹੈ ਮੰਨਣਹਾਣੇ ਦਰਬਾਰ ਹੈ ਪੂਰੀ ਦੁਨੀਆ ਮੰਨਦੀ ਹੈ ਰਾਜਾ ਸਾਹਿਬ ਨੂੰ ਜ਼ੋਰ ਦੀ ਤਾਲੀ ਇੱਕ ਬੰਦਾ ਬਹੁਤ ਗਰੀਬ ਸੀ ਸੁਣਨ ਵਾਲੀ ਗੱਲ ਹੈ ਸਾਰੇ ਓਕੇ ਸੁਣਿਓ ਕੋਈ ਗੱਲ ਨਹੀਂ ਗਾਉਣ ਗੂਣ ਦੀ ਕੋਈ ਗੱਲ ਨਹੀਂ ਜਿੰਨਾ ਮਰਜ਼ੀ ਸੁਣ ਲਿਓ ਦਿਨ ਚੜਾ ਦੂੰਗਾ ਚਿੰਤਾ ਨਾ ਕਰੋ ਜਨ ਗਨ ਮਨ ਵੀ ਗਾ ਕੇ ਜਾਊਂ ਇੱਥੇ ਬੈਠੇ ਰਹੋ ਇਦਾਂ ਹੀ ਉਹ ਬੰਦੇ ਨੇ ਰਾਜਾ ਸਾਹਿਬ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਦਿਨੋ ਦਿਨ ਅਮੀਰ ਹੋ ਗਿਆ ਫਿਰ ਇੱਕ ਦਿਨ ਬਾਈ ਜੀ ਤੁਸੀਂ ਧਿਆਨ ਦਿਓ ਜਿਹਨਾਂ ਨੇ ਫਰਮਾਇਸ਼ ਕੀਤੀ ਅਮੈਰੀਕਾ ਤੋਂ ਬਾਬਾ ਜੀ ਉਹ ਪਤਾ ਕੀ ਕਹਿੰਦਾ ਉਹ ਗਾਣਾ ਮੈਂ ਗਾਇਆ ਰਾਜਾ ਸਾਹਿਬ ਦੇ ਮੈਂ 8-10 ਬਾ ਕਮਾਲ ਉਹ ਚੀਜ਼ਾਂ ਗਾਈਆਂ ਨੇ ਜਿਹਨਾਂ ਨੂੰ ਤੁਸੀਂ ਸੁਣ ਕੇ ਸਕੂਨ ਆਊਗਾ ਉਹ ਕਹਿੰਦਾ ਉਹ ਜਿਵੇਂ ਪਾਣੀ ਵਿੱਚ ਲੋਹਾ ਤਾਰ ਲੈਂਦੀ ਲੱਕੜੀ ਘੱਟ ਰੱਖਿਓ ਬਸ ਮੇਰੇ ਪਿੱਛੇ ਪਿੱਛੇ ਇਹਦੇ ਵਿੱਚ ਰਿਦਮ ਨਹੀਂ ਵਜਾਉਣਾ ਮੈਂ ਇਦਾਂ ਹੀ ਗਾਊਂਗਾ ਉਹ ਜਿਵੇਂ ਪਾਣੀ ਵਿੱਚ ਲੋਹਾ ਤਾਰ ਦਿੰਦੀ ਲੱਕੜੀ ਉਹ ਮੇ ਰਾਜਾ ਸਾਹਿਬ ਜੀ ਨੇ ਸਾਡੀ ਬਾ ਬੱਕੜੀ ਜਿਵੇਂ ਪਾਣੀ ਵਿੱਚ ਲੋਹਾ ਤਾਰ ਦਿੰਦੀ ਲੱਕੜੀ ਉਹ ਮੇ ਰਾਜਾ ਸਾਹਿਬ ਜੀ ਨੇ ਸਾਡੀ ਬਾਂ ਪਕੜੀ ਉਹ ਕੱਖੋਂ ਹੌਲੇ ਆ ਕਦੋਂ ਦੇ ਹੀ ਸੀ ਉੱਡ ਜਾਵਣਾ ਕਲ ਯੁਗ ਦੀ ਹਵਾ ਨੇ ਸੀ ਜਦੋਂ ਬਗਣਾ ਜੇ ਨਾ ਆਉਂਦੇ ਰਾਜਾ ਸਾਹਿਬ ਜੀ ਮਲਾਹ ਬਣ ਕੇ ਨਹੀਂ ਸੀ ਜ਼ਿੰਦਗੀ ਦੀ ਬੇੜੀ ਨੇ ਕਿਨਾਰੇ ਲੱਗਣਾ ਜੇ ਨਾ ਆਉਂਦੇ ਰਾਜਾ ਸਾਹਿਬ ਜੀ ਮਲਾਹ ਬਣ ਕੇ ਨਹੀਂ ਸੀ ਦੁਰਗੇ ਦੀ ਬੇੜੀ ਨੇ ਕਿਨਾਰੇ ਲੱਗਣਾ ਓਏ ਮਿੱਤਰੋ ਕਈ ਵਾਰੀ ਮੈਂ ਭਾਵਕ ਹੋ ਜਾਂਦਾ ਇਹ ਉਹ ਪਿੰਡ ਨੇ ਜਿੱਥੇ ਦੁਰਗਾ ਗੀਲਾ ਪ੍ਰਿਤਪਾਲ ਬੈਂਸ ਦੇ ਨਾਲ 87, 88, 89, 90 ਤੱਕ 92, 93 ਤੱਕ ਟੈਂਪੂ ਦੇ ਉੱਤੇ ਮੋਢੇ 'ਤੇ ਬਾਜਾ ਰੱਖ ਕੇ ਘੁੰਮਦਾ ਰਿਹਾ ਪਰ ਅੱਜ ਤੁਹਾਡੀ ਬਦੌਲਤ ਤੁਹਾਡੇ ਆਸ਼ੀਰਵਾਦ ਨਾਲ ਮਿੱਤਰੋ ਕੋਈ ਐਸਾ ਮੁਲਕ ਨਹੀਂ ਜਿੱਥੇ ਦੁਰਗਾ ਗੀਲਾ ਨਹੀਂ ਗਿਆ ਇਹ ਸਭ ਤੁਹਾਡਾ ਕਰਮ ਹੈ ਜਿਉਂਦੇ ਰਹੋ ਪਰ ਉਹ ਦਿਨ ਕਦੇ ਨਹੀਂ ਭੁੱਲੂੰਗਾ ਜਦੋਂ ਸਾਈਕਲ ਹੁੰਦਾ ਸੀ ਜੇ ਕਿਤੇ ਪੈਂਚਰ ਹੋ ਜਾਂਦਾ ਸੀ ਮਿੱਤਰੋ ਪੈਂਚਰ ਲਾਉਣ ਜੋਗੇ ਪੈਸੇ ਨਹੀਂ ਸੀ ਹੋਏ ਜੇ ਨਾ ਆਉਂਦੇ ਰਾਜਾ ਸਾਹਿਬ ਜੀ ਮਲਾਵਣ ਗਏ ਨਹੀਂ ਸੀ ਜ਼ਿੰਦਗੀ ਦੀ ਬੇੜੀ ਨੇ ਕਿਨਾਰੇ ਲੱਗਣਾ ਕਿਨਾਰੇ ਲੱਗਣਾ ਉਹਦੇ ਰਚੇ ਹੋਏ ਰੈਂਕਲੇ ਕਵਿਤ ਤੇ ਸਵਈਏ ਜਾਚ ਜ਼ਿੰਦਗੀ ਜਿਉਣ ਦੀ ਸਦਾ ਹੀ ਉਹ ਤੋਂ ਲਈਏ ਉਹ ਜੇ ਨਾ ਕਰਦੀ ਉਜਾਲਾ ਰਾਜਾ ਸਾਹਿਬ ਜੀ ਦੀ ਬਾਣੀ ਪੈਂਦੇ ਬਿਖੜੇ ਸੀ ਦੀਵਾ ਵਲ ਕਿਨੇ ਜਗਣਾ ਜੇ ਨਾ ਆਉਂਦੇ ਰਾਜਾ ਸਾਹਿਬ ਜੀ ਮਲਾਵਣ ਕੇ ਨਹੀਂ
ਸੀ ਤੁਰਕੇ ਦੀ ਵੇੜੀ ਨੇ ਕਿਨਾਰੇ ਲੱਗਣਾ ਹੋਇਆ ਕਿਨਾਰੇ ਲੱਗਣਾ ਹੋ ਸਾਨੂੰ ਰਹਿੰਦਾ ਐ ਸਰੂਰ ਇਸੇ ਗੱਲ ਦਾ ਗਰੂਰ ਸਾਡੀ ਪਿੱਠ ਤੇ ਖੜੇ ਨੇ ਸਾਡੇ ਹਾਜ਼ਰਾਂ ਹਜ਼ੂਰ ਅਸੀਂ ਸਾਦੇ ਹੋਏ ਸਾਧੂਆਂ ਦੇ ਲੜ ਲੱਗਿਆਂ ਸਾਨੂੰ ਠੱਗਾਂ ਦਿਆਂ ਟੋਲਿਆਂ ਨੇ ਕਿੱਥੋਂ ਠੱਗਣਾ ਠੱਗ ਸਾਡਾ ਕੀ ਵਿਗਾੜ ਸਕਦੇ ਉਹ ਜੇ ਨਾ ਆਉਂਦੇ ਰਾਜਾ ਸਾਹਿਬ ਜੀ ਮਲਾਵਣ ਕੇ ਨਹੀਂ ਸੀ ਜ਼ਿੰਦਗੀ ਦੀ ਵੇੜੀ ਨੇ ਕਿਨਾਰੇ ਲੱਗਣਾ ਕਿਨਾਰੇ ਲੱਗਣਾ ਰੋਮ ਰੋਮ ਕਰ ਜਾਈ ਉਹਦੇ ਅਹਿਸਾਨ ਦਾ ਕਿਵੇਂ ਕਰਾਂ ਧੰਨਵਾਦ ਬਖਸ਼ੇ ਹੋਏ ਮਾਣ ਦਾ ਉਹ ਦੁੱਖ ਸੁੱਖ ਵਿੱਚ ਸਦਾ ਹੀ ਸਹਾਈ ਹੁੰਦੇ ਉਹਦੇ ਵਰਗਾ ਦਿਆਲੂ ਭਾਲਿਆਂ ਨਹੀਂ ਲੱਭਣਾ ਜੇ ਨਾ ਆਉਂਦੇ ਰਾਜਾ ਸਾਹਿਬ ਜੀ ਮਲਾਵਣ ਕੇ ਨਹੀਂ ਸੀ ਜ਼ਿੰਦਗੀ ਦੀ ਵੇੜੀ ਨੇ ਕਿਨਾਰੇ ਲੱਗਣਾ ਕਿਨਾਰੇ ਲੱਗ ਕਿਨਾਰੇ ਲੱਗ ਕਿਨਾਰੇ ਲੱਗ ਕਿਨਾਰੇ ਲੱਗ ਕਿਨਾਰੇ ਲੱਗ ਮਿੱਤਰੋ ਛੱਲਾ ਤੁਸੀਂ ਸਭ ਨੇ ਸੁਣਿਆ ਪਰ ਕਿਸੇ ਨੂੰ ਇਹ ਪਤਾ ਨਹੀਂ ਹੈਗਾ ਵੀ ਛੱਲਾ ਤਾਂਬੇ ਦਾ ਇੱਕ ਪਿੱਤਲ ਦਾ ਇੱਕ ਸੋਨੇ ਦਾ ਇੱਕ ਲੋਹੇ ਦਾ ਇੱਕ ਚਾਂਦੀ ਦਾ ਛੱਲਾ ਸਾਰੇ ਕਲਾਕਾਰ ਗਾਉਂਦੇ ਆ ਮਾਫ਼ ਕਰਿਓ ਮੇਰੇ ਨਾਲੋਂ ਵਧੀਆ ਗਾਉਂਦੇ ਆ ਸਾਰੇ ਮੈਂ ਦੱਸਣਾ ਚਾਹੁੰਦਾ ਵੀ ਛੱਲਾ ਕੌਣ ਸੀ 1932 ਦੇ ਵਿੱਚ ਛੱਲਾ ਰਿਕਾਰਡ ਹੋਇਆ 1932 'ਚ ਉਦੋਂ ਤਵਿਆਂ ਦੇ ਉੱਤੇ ਰਿਕਾਰਡ ਤਵੇ ਚੱਲਦੇ ਹੁੰਦੇ ਬਹਿ ਜਾਓ ਵੀਰੇ ਫਟਾਫਟ ਬਹਿ ਜਾਓ ਥੋੜ੍ਹਾ ਕੱਟ ਕਰ ਬੇਟੇ ਅਕੌੜੀਆਂ 1932 'ਚ ਛੱਲਾ ਰਿਕਾਰਡ ਹੋਇਆ ਜਿਹੜਾ ਕਈ ਤਵਿਆਂ 'ਤੇ ਹੋਇਆ ਹਰੀ ਕੇ ਪੱਤਣ ਜਿੱਥੇ ਦੋ ਦਰਿਆ ਕੱਟੇ ਹੁੰਦੇ ਆ ਸਤਲੁਜ ਅਤੇ ਬਿਆਸ ਉੱਥੇ ਇੱਕ ਬੇੜੀ ਪੈਂਦੀ ਸੀ ਜਿਹੜਾ ਬੇੜੀ ਨੂੰ ਚਲਾਉਣ ਵਾਲਾ ਮਲਾਹ ਸੀ ਨਾ ਉਹਦਾ ਨਾਂ ਸੀ ਜਲਾਲ ਦੀਨ ਉਰਫ ਜੱਲਾ ਕੀ ਨਾਂ ਸੀ ਜਲਾਲ ਦੀਨ ਉਰਫ ਜੱਲਾ ਉਹਦੇ ਘਰੇ ਸੋਚੋਂ ਸੋਹਣੇ ਜਿਹੇ ਇੱਕ ਪੁੱਤਰ ਨੇ ਜਨਮ ਲਿਆ ਓਏ ਮਿੱਤਰੋ ਜੀ ਦਾ ਨਾਂ ਰੱਖਿਆ ਉਹਨੇ ਛੱਲਾ ਜਦੋਂ ਛੱਲਾ 6 ਸਾਲ ਦਾ ਹੋਇਆ ਉਹਦੀ ਮਾਂ ਤੁਰਕੀ ਜਹਾਨ ਤੋਂ ਦੁਨੀਆਂ ਨੂੰ ਅਲਵਿਦਾ ਕਹਿ ਗਈ ਛੱਲਾ ਅਤੇ ਜੱਲਾ ਦੋਏ ਇਕੱਲੇ ਰਹਿ ਗਏ ਪਿਓ ਪੁੱਤ ਜਦੋਂ 12 ਸਾਲ ਦਾ ਹੋਇਆ ਛੱਲਾ ਇੱਦਾਂ ਲੱਗਦਾ ਸੀ ਜਿਵੇਂ ਛੱਲਾ 20 ਸਾਲ ਦਾ ਹੋਵੇ ਇੰਨਾ ਹੈਲਥੀ ਸੀ ਸਵੇਰੇ ਸਵੇਰੇ ਕੁਝ ਸਵਾਰੀਆਂ ਆਈਆਂ ਜਿਹੜੀਆਂ ਆ ਕੇ ਜੱਲੇ ਨੂੰ ਕਹਿਣ ਲੱਗੀਆਂ ਜੱਲਿਆ ਸਾਨੂੰ ਦਰਿਆ ਤੋਂ ਪਾਰ ਛੱਡਿਆ ਸਾਨੂੰ ਬੜਾ ਜ਼ਰੂਰੀ ਜਾਣਾ ਜੱਲਾ ਕਹਿੰਦਾ ਮੇਰੀ ਤਬੀਅਤ ਠੀਕ ਨਹੀਂ ਮੈਂ ਬੇੜੀ ਨਹੀਂ ਚਲਾ ਸਕਦਾ ਉਹ ਕਹਿੰਦੇ ਵੀ ਜੇ ਤੂੰ ਨਹੀਂ ਬੇੜੀ ਚਲਾ ਸਕਦਾ ਇਹ ਚਲਾ ਲਏਗਾ ਬੇੜੀ ਜੱਲਾ ਕਹਿੰਦਾ ਇਹ ਪੱਕਾ ਡਰਾਈਵਰ ਨਹੀਂ ਹੈ ਇਹਨੇ ਬੇੜੀ ਬਹੁਤ ਘੱਟ ਚਲਾਈ ਹੈ ਪਰ ਉਹ ਬੇਟਾ ਵੀ ਕਹਿਣ ਲੱਗਿਆ ਛੱਲਾ ਬਾਪੂ ਮੈਂ ਇੰਨਾ ਵੀ ਅਣਜਾਣ ਨਹੀਂ ਫਿਰ ਜੱਲਾ ਸੋਚਦਾ ਜੱਲਿਆ ਉਹ ਮਿੱਤਰਾ ਘਾਹ ਦੇ ਪੁੱਤ ਨੇ ਤਾਂ ਘਾਹ ਹੀ ਖੋਤਣਾ ਲੈ ਜਾਣ ਦੇ ਬੇੜੀ ਮਿੱਤਰੋ ਛੱਲਾ ਬੇੜੀ ਲੈ ਤਾਂ ਗਿਆ ਪਰ ਮੁੜ ਕੇ ਵਾਪਸ ਨਹੀਂ ਆਇਆ
اج جلا او دریا دے کنڈے فقیراں والا حال روندا پھردا ہے ریت چک چک کے اپنے سر دے وچ پکاوندا ہے فقیراں والا حال لوکی پوچھدے ہیں کہندے جلیا اوئے تیرا کی کھو گیا اوئے تینوں کی ہو گیا جڑا تو ایدا دا حال کیتا جلا پتہ کی کہندا جے سننا چاہنے ہیں او چھلا مڑ کے نہیں آیا جوانی مار دیا تسی ساریاں سیاں رل کے اللہ کرے مڑ آوے جے چھلا دیما جان قدماں وچ او چھلا مڑ کے نہیں آیا غیتیاں دن پرایا وی رونا عمراں دبایا وے گل سن چھلیا جوانی تھی جے ماپے تن رنگ لئیوں نبڑ او شلا گل دے گینے دے صدا ماپے نہیں رہنے ہو دکھ چلنے پہنے بے گل سن لیا او شورا We'll be right back.
ਆਪਣੀ ਸ਼ਹਿਰਾਂ ਦੀ ਝੁਕਦੀ ਬਗ ਤੇ ਚਨਾ ਦੀਆਂ ਲਹਿਰਾਂ ਦੀ ਉਹ ਝੁਕਦੀ ਪਿੰਡਾਂ ਦੀ ਝੁਕਦੀ ਸ਼ਹਿਰਾਂ ਦੀ ਉਹ ਝੁਕਦੀ ਬਗ ਤੇ ਚਨਾ ਦੀਆਂ ਲਹਿਰਾਂ ਦੀ ਉਹ ਝੁਕਦੀ ਸੇਖਾਂ ਦੇ ਸਰਦਾਰਾਂ ਦੀ ਤਾਰੀ ਵਜਾਓ ਜ਼ਰਾ ਰੂਹ ਨਾਲ ਜਿਵੇਂ ਮੈਂ ਜ਼ੋਰ ਨਾਲ ਗਾ ਰਿਹਾ ਆ ਜਾ ਜ਼ਰਾ ਦਰਬਾਰੀ ਬੇਟੇ ਦੂਜੇ ਸਫੇਰ ਤੋਂ ਆ ਜਾ ਉਹ ਜਿੱਥੇ ਆਥਣੇ ਸਵੇਰੇ ਰਹੇ ਹੱਸਦੇ ਮੁੱਦਤ ਬਾਅਦ ਜ਼ਮਾਨੇ ਨੇ ਸਮਝਿਆ ਹੈ ਫੁੱਲ ਨੂੰ ਸੁੰਘੀ ਦਾ ਫੁੱਲ ਨੂੰ ਖਾਈ ਦਾ ਨਹੀਂ ਉਹ ਚੰਨ ਦਾ ਚਾਨਣ ਸ਼ਿੰਗਾਰ ਜਹਾਨ ਦਾ ਹੈ ਪਰਦੇ ਵਿੱਚ ਸ਼ਿੰਗਾਰ ਲੁਕਾਈ ਬਾਗਾਂ ਵਿੱਚ ਸੁਹਾਉਂਦੀਆਂ ਬੁਲਬੁਲਾਂ ਨੂੰ ਫਾਈਆਂ ਵਿੱਚ ਸੰਗੀਤ ਫਸਾਈ ਦਾ ਨੀ ਪਿਆਰ ਜ਼ਿੰਦਗੀ ਬਖਸ਼ਦਾ ਜ਼ਿੰਦਗੀ ਨੂੰ ਪਿਆਰ ਪੂਜੀਦਾ ਪਿਆਰ ਠੁੱਕ ਉਹ ਜਿੱਥੇ ਆਥਣੇ ਸਵੇਰੇ ਰਹੇ ਹੱਸਦੇ ਇੱਥੇ ਨਹਿਰ ਕਿੱਥੇ ਕਹਿ ਨਹਿਰ ਇੱਧਰ ਬਾਬਾ ਜੀ ਬੈਠਣਾ ਅਜੇ ਜਾਣਾ ਨਹੀਂ ਅਜੇ ਨਹੀਂ ਅਜੇ ਨਹੀਂ ਜਿੰਨਾ ਚਿਰ ਮੈਂ ਗਾ ਰਿਹਾ ਤੁਹਾਡੇ 'ਤੇ ਮਾਣ ਹੈ ਮੈਨੂੰ ਬਹੁਤ ਮਿਹਰਬਾਨ ਮੈਨੂੰ ਪਤਾ ਵੀ ਤੁਸੀਂ ਸ਼ਾਇਦ ਬਹੁਤਾ ਚਿਰ ਨਹੀਂ ਬੈਠ ਸਕਦੇ ਪਰ ਕੋਈ ਗੱਲ ਨਹੀਂ ਉਹ ਨਹਿਰ ਦੇ ਕੰਢੇ ਮੁੰਡਾ ਖੜਾ ਸਫੈਦੇ ਨੂੰ ਜੱਫੀ ਜੀ ਪਾ ਕੇ ਖੜਾ ਜਿੱਥੇ ਕਦੇ ਲੱਗੀਆਂ ਸੀ ਜਿੱਥੇ ਕਦੇ ਪਹਿਲੀ ਮੁਲਾਕਾਤ ਸੀ ਥਾਂ ਯਾਦ ਆਉਂਦੀ ਹੈ ਮਿੱਤਰੋ ਜਿੱਥੇ ਕਦੇ ਟੁੱਟੀਆਂ ਸੀ ਕੀ ਕਹਿੰਦਾ ਉਹ ਜਿੱਥੇ ਆਥਣੇ ਸਵੇਰੇ ਰਹੇ ਹੱਸਦੇ ਇੱਕ ਦੂਜੇ ਨੂੰ ਸੀ ਦੁੱਖ ਸੁੱਖ ਦੱਸਦੇ ਉਹ ਜਿੱਥੇ ਆਥਣੇ ਸਵੇਰੇ ਰਹੇ ਹੱਸਦੇ
ਨਹੀਂ ਮਾਂ ਲੱਭਣੀ ਇਸ ਤੋਂ ਬਾਅਦ ਪੂਰੀ ਕਰਾਂਗਾ ਇਹਨਾਂ ਦੀ ਫਰਮਾਇਸ਼ ਵੀ ਜ਼ਰੂਰੀ ਹੈ ਇੱਕ ਵਾਰੀ ਖੁੱਲ ਕੇ ਤਾੜੀਆਂ ਲਓ ਜੀ ਦਾਤਾ ਜੀ ਦੇ ਨਾਮ ਸਾਰੇ ਜਿੰਨੇ ਵੀ ਭਗਤ ਮੰਡਲੀ ਹੈ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਇੱਕ ਬਾਪੂ ਜੀ ਦਾ ਸੌਂਗ ਕਿਉਂਕਿ ਮਾਪਿਆਂ ਦੇ ਨਾਲ ਬਾਹਰ ਆਉਂਦੀਆਂ ਨੇ
ساڈے ستکار جوگ راما چیلا جی اور جیون چیلا جی جو کہ بے شک سانو دس نہیں رہے پر ایتھے بابا جی دے چرناں وچ ایک باری انہاں دی یاد وچ انہاں شاندالی طور تے ایک باری تاڑیاں لاؤ انہاں نوں یاد جنی دیر میلے لگدے رہنے نے انہاں دا نام انہاں دی جد ساڈے دل وچ رہنی ہے کیونکہ ماپیاں دے سر تے بہار ہوندی ہے جس طرح بچے انہاں دا اکثر کیونکہ انہاں دی گائکی میری ہے جی بھاجی للما جی ਤੁਸੀਂ ਪੈਸੇ ਫੜਾਏ ਤੁਹਾਡੇ ਪੈਸੇ ਦਿੱਤੇ ਮੈਂ ਸਿਰ ਮੱਥੇ ਲਾਏ ਤੁਹਾਡੇ ਪੈਸੇ ਦਿੱਤੇ ਵਿਅਰਥ ਨਹੀਂ ਜਾਣਗੇ ਇਹਨਾਂ ਪੈਸਿਆਂ ਦੀ ਰੋਟੀ ਮੇਰੇ ਬੱਚੇ ਖਾਣਗੇ ਪੈਸੇ ਦੇ ਕੇ ਕੀਤੀ ਮੇਰੀ ਹੌਸਲ ਅਫਜ਼ਾਈਏ ਦਾਤਾ ਜੀ ਦੇ ਮੇਲੇ ਦੀ ਤੁਹਾਨੂੰ ਲੱਖ ਲੱਖ ਵਧਾਈਏ ਲੱਖ ਲੱਖ ਵਧਾਈਏ ਕਿਉਂਕਿ ਦੁਰਗਾ ਸਾਹਿਬ ਦੀ ਗਾਇਕੀ ਜਿੱਦਾਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀਆਂ ਕਵਾਲੀਆਂ ਨਿਤ ਨਵੀਆਂ ਨੇ ਜਿੱਦਾਂ ਰਫੀ ਸਾਹਿਬ ਦੇ ਨੀਤ ਗੀਤ ਨਵੇਂ ਨੇ ਜਿਹੜੇ ਇਹਨਾਂ ਨੂੰ ਗਾਇਕੀ ਨੂੰ ਪਿਆਰ ਕਰਦੇ ਨੇ ਇੱਕ ਵਾਰੀ ਖੁੱਲ੍ਹ ਕੇ ਤਾੜੀ ਔਰ ਰਾਮਾ ਚੇਲਾ ਜੀ ਜੀਵਨ ਚੇਲਾ ਜੀ ਦੀ ਯਾਦ ਵਿੱਚ ਬਾਪੂ ਜੀ ਦਾ ਗੀਤ ਗਾ ਦਿਓ ਉਹਨਾਂ ਦੇ ਬੱਚੇ ਬੈਠੇ ਨੇ ਧੰਨਵਾਦ ਹੈ ਔਰ ਸਾਡੇ ਭੈਣ ਜੀ ਸਰਪੰਚ ਸਭ ਦਾ ਸਰਪੰਚ ਇਸ ਨਗਰ ਤੋਂ ਥੈਂਕ ਯੂ ਜੀ ਮੈਂ ਕਾਲੇ ਬਾਈ ਨੇ ਕਿਹਾ ਕੀ ਨਾਂ ਲਿੱਤਾ ਸੀ ਉਹਨਾਂ ਦਾ ਰਾਮਾ ਚੇਲਾ ਔਰ ਜੀਵਨ ਚੇਲਾ ਉਹਨਾਂ ਦਾ ਉਹਨਾਂ ਦੀ ਫਰਮਾਇਸ਼ ਹੈ ਜਿਵੇਂ ਮੇਰੀ ਭੈਣਾਂ ਦੀ ਫਰਮਾਇਸ਼ ਹੈ ਮੈਂ ਉਹ ਵੀ ਪੂਰੀ ਕਰਾਂਗਾ ਪਰ ਉਸ ਤੋਂ ਪਹਿਲਾਂ ਜ਼ਰੂਰ ਜੋ ਵਾਅਦਾ ਹੈ ਉਹ ਕਰਦਾ ਜਾਵਾਂਗਾ ਅਤੇ ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰਾਂਗਾ ਮਿੱਤਰੋ ਪਰਸੋਂ ਨੂੰ ਸੇਮ ਟਾਈਮ ਜਿਵੇਂ ਆਪਾਂ 9:30 ਇੱਥੇ ਸ਼ੁਰੂ ਕੀਤਾ ਆਹ ਕੀ ਨਾਮ ਪਿੰਡ ਦਾ ਬਾਈ ਜੀ ਇੱਕ ਜਣਾ ਦੱਸੋ ਭਾਗ ਸਿੰਘਪੁਰਾ ਭਾਰ ਭਾਰ ਜਿਹੜਾ ਢੋਇਆ ਢੋਈਦਾ ਭਾਰ ਸਿੰਘ ਭਰਾ ਇੱਕ ਵਾਰੀ ਜੋੜਦਾ ਤਾੜੀ ਪਰਸੋਂ ਨੂੰ ਗਾਵਾਂਗੇ ਜੇ ਕੋਈ ਇੱਥੇ ਕਦੀ ਫਰਮਾਇਸ਼ ਰਹਿ ਗਈ ਤਾਂ ਉੱਥੇ ਪੂਰੀ ਕਰੂੰਗਾ ਲਾਊਂਗਾ ਕਾਲੀ ਗਾਨੀ ਵੀਰੇ ਮਾੜਾ ਜਿਹਾ ਰੰਗ ਜਿਹਾ ਫਿੱਟ ਗਿਆ ਉਹਦਾ ਰੰਗ ਕਰਦਾ ਮੁੰਡਾ ਪਿੱਛੇ ਬੈਠੇ ਨਾ ਜਾਇਓ ਪਰਦੇਸ ਉੱਥੇ ਨੀ ਮਾਵਾਂ ਲੱਭਣੀ ਵਤਨ ਦੇ ਵਰੀਗੀ ਮੌਜ ਨੀ ਲੱਭਣੀ ਵਿੱਚ ਪਰਦੇਸਾਂ ਜਾ ਕੇ ਦੇਸ ਬਿਗਾਨਾ ਲੋਕ ਪਰਾਏ ਕੋਈ ਨਾ ਸੁਣੇ ਦੁੱਖ ਨਾ ਜਾਇਓ
एक ऐसे शौक अबले ने वो सच आखे लाल अठौली दा मेरे बदन नाल सर थले ने ओ जड़ी चूरिया गुट खवावे माटियो नाल पड़ी ना जायो ना जायो परदेस ओ तेरी मां लपड़ी ओ ना जायो परदेस ओ तेरी मां लपड़ी अरे ना ਬਾਪੂ ਦੀ ਗੱਲ ਕੀਤੀ ਹੈ ਮੇਰੇ ਭਾਈ ਨੇ ਅੱਧਾ ਸਰੂ ਉੱਚਾ ਕਰ ਮਾੜਾ ਜਾ ਚੱਕੀ ਚੱਕੀ ਜਾ ਸੇਮ ਰੰਗ ਸੇਮ ਸੁਰ ਦੂਜੇ ਸਵੇਰ ਤੋਂ ਨਾ ਮਿੱਤਰੋ ਉਹ ਮੌਜਾਂ ਭੁੱਲਣੀਆਂ ਨੇ ਜੋ ਬਾਪੂ ਦੇ ਸਿਰ ਤੇ ਕਰੀਆਂ ਬਾਪੂ ਜਿਹੜਾ ਹੁੰਦਾ ਨਾ ਉਹ ਆਪ ਭਾਵੇਂ ਦੁੱਖ ਕੱਟ ਲਵੇ ਪਰ ਪੁੱਤਰਾਂ ਨੂੰ ਕਦੇ ਵੀ ਦੁੱਖ ਨਹੀਂ ਆਉਣ ਦਿੰਦਾ ਆ ਕਮਲ ਇਹ ਮੇਰੇ ਨਾਲ ਤਾਂ ਘੱਟ ਹੀ ਗੱਲ ਕਰਦਾ ਹੁੰਦਾ ਆਪਣੀ ਮੰਮੀ ਨਾਲ ਜ਼ਿਆਦਾ ਕਰਦਾ ਜੇ ਕੋਈ ਡਿਮਾਂਡ ਹੋਵੇ ਨਾ ਮੈਂ ਸੁਣ ਲੈਂਦਾ ਹੁੰਦਾ ਜਦੋਂ ਘੁਸਰ ਬਘੁਸਰ ਹੁੰਦੀ ਮੈਂ ਪੁੱਛਦਾ ਉਹਨਾਂ ਵੀ ਕੀ ਕਹਿੰਦਾ ਹੈ ਉਹ ਕਹਿੰਦੀ ਫਲਾਨੀ ਚੀਜ਼ ਮੰਗਦਾ ਹੈ ਮੈਂ ਕਿਹਾ ਕੋਈ ਗੱਲ ਨਹੀਂ ਜੋ ਮੰਗਦਾ ਉਹ ਦੇ ਦੇ ਪੁੱਤਰ ਮਿੱਠਾ ਮੇਵਾ ਜੱਗ ਤੇ ਕਹਿੰਦੇ ਲੋਕ ਸਿਆਣੇ ਮਿੱਤਰੋ ਪੁੱਤਰਾਂ ਖਾਤਰ ਮਾਵਾਂ ਵੇਖੀਆਂ ਖੂਬ ਜਤਨ ਦੀਆਂ ਤਾਣੇ ਪੁੱਤਰ ਦੇ ਨਾਲ ਮਾਤਾ ਜਾਂਦੀ ਹੈ ਸਤਕਾਰੀ ਪੁੱਤਰਾਂ ਦੇ ਬਿਨ ਮਾਂ ਨੂੰ ਜੱਗ ਦੇ ਅੰਦਰ ਕੌਣ ਪਛਾਣੇ ਛੋਟੇ ਛੋਟੇ ਭਤੀਜੇ ਚਾਚੇ ਨੂੰ ਕਹਿੰਦੇ ਕਹਿੰਦੇ ਚਾਚਾ ਕਿੱਥੇ ਚਲੇਗਾ ਕਾਲਾ ਕਹਿੰਦੇ ਮੇਲੇ ਜਾਣਾ ਚੱਕ ਸਾਬੂ ਦੁਰਗਰ ਗਿੱਲੇ ਨੇ ਆਉਣਾ ਸਾਨੂੰ ਵੀ ਲੈ ਕੇ ਚੱਲੂਗਾ ਉਹ ਕਹਿੰਦਾ ਪੁੱਤਰੋ ਤਿਆਰ ਰਹੋ ਸ਼ਰੀਕ ਸ਼ਰੀਕ ਇਹ ਹੁੰਦਾ ਕਈ ਵਾਰੀ ਮਿੱਤਰੋ ਮਾਫ਼ ਕਰਿਓ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਚਾਚੀ ਨੇ ਸਿਖਾ ਦਿੱਤਾ ਆਪਣੇ ਘਰ ਵਾਲੇ ਨੂੰ ਕਹਿੰਦੀ ਇਹਨਾਂ ਨੂੰ ਨਹੀਂ ਲੈ ਕੇ ਜਾਣਾ ਚਾਚੇ ਨੇ ਆਪਣੇ ਬੱਚੇ ਬਿਠਾਏ ਜੀਪ ਦੇ ਵਿੱਚ ਧੂੜਾਂ ਪੜਦਾ ਚਲੇ ਗਿਆ ਤੇ ਉਹ ਦੋਨੇ ਬੱਚੇ ਮਾਂ ਦੇ ਗਲ ਲਾ ਕੇ ਰੋਂਦੇ ਆ ਤੇ ਨਾਲੇ ਲੌਬੀ 'ਚ ਲੱਗੀ ਹੋਈ ਬਾਪੂ ਦੀ ਫੋਟੋ ਉਹਨੂੰ ਕੁਛ ਕਹਿੰਦੇ ਨੇ ਇੱਕ ਇੱਕ ਲੈਣ ਸੁਣਨ ਵਾਲੀ ਆ ਜਿਹੜਾ ਧਿਆਨ ਦੇ ਕੀ ਕਹਿੰਦੇ ਆ ਤੇਰੇ ਹੱਥਾਂ ਨਾਲ ਬੰਨੀ ਪੱਗ ਸਜਾ ਕੇ ਰੱਖੀ ਜੁੱਤੀ ਲਿਸ਼ਕਾ ਮਾਰੇ ਖੂੰਡਾ ਲਿਸ਼ਕਾ ਮਾਰੇ ਜੁੱਤੀ ਚਮਕਾ ਕੇ ਰੱਖੀ ਤੇਰੇ ਹੱਥਾਂ ਨਾਲ ਬੰਨੀ ਪੱਗ ਸਜਾ ਕੇ ਰੱਖਿਆ ਬਾਪੂ ਖੂੰਡਾ ਲਿਸ਼ਕਾ ਮਾਰੇ ਜੁੱਤੀ ਚਮਕਾ ਕੇ ਰੱਖੀ ਉਹ ਕਸ ਦਿੱਤੀ ਏ ਕਾਠੀ ਕਸ ਦਿੱਤੀ ਏ ਕਾਠੀ ਮੈਂ ਘੋੜੇ ਅਲਵੇਲੇ ਤੇ ਓਆ ਜਾ ਬਾਪੂ ਮੁੜਿਆ ਆ ਜਾ ਚੱਲੀਏ ਮੇਲੇ ਤੇ ਵੇ ਆ ਜਾ ਬਾਪੂ ਮੁੜਿਆ ਚੱਲੀਏ ਚੱਕ ਸਾਬੂ ਦੇ ਮੇਲੇ ਤੇ ਦੁਰਗੇ ਨੇ ਆਉਣਾ ਚੱਕ ਸਾਬੂ ਮੇਲੇ ਤੇ ਆ ਜਾ ਚੱਲੀਏ ਮੇਲੇ ¶¶
ਉਹ ਚਾਚਾ ਲੈ ਕੇ ਲੰਘਿਆ ਆਪਣੇ ਜੀਤੇ ਤਾਰੀ ਨੂੰ ਅਨ ਸੁਣਿਆ ਜਾ ਕਰ ਗਿਆ ਉਹ ਸਾਡੀ ਵਾਰੀ ਉਹ ਮੁੜ ਤੇ ਇਥੋਂ ਨਾ ਹੋਇਆ ਐਡੇ ਕੀ ਚਮੇਲੇ ਤੇ ਵਿਆ ਜਾ ਬਾਪੂ ਮੁੜਿਆ ਆ ਜਾ ਚੱਲੀਏ ਮੇਲੇ ਤੇ ਆ ਜਾ ਬੇ ਬਾਪੂ ਮੁੜਿਆ ਆ ਜਾ ਚੱਲੀਏ ਉਹ ਰੰਗ ਰੂਪ ਨੂੰ ਸਜਾ ਕੇ ਬਾਂਹ ਮੋਢੇ ਤੋਂ ਦੀ ਪਾ ਉਹ ਰੰਗ ਰੂਪ ਨੂੰ ਸਜਾ ਕੇ ਬਾਂਹ ਮੋਢੇ ਤੋਂ ਦੀ ਪਾ ਕੇ ਰੰਗ ਰੂਪ ਨੂੰ ਸਜਾ ਕੇ ਬਾਂਹ ਮੋਢੇ ਤੋਂ ਦੀ ਪਾ ਕੇ ਉਹ ਜਿਹਦੇ ਗੱਲ ਦੀ ਵਾਲਾਂ ਨਸ਼ੇੜੇ ਮਰ ਕੇ ਜਦੋਂ ਅਪਰੇ ਤੋਂ ਇੱਕ ਬੱਸ ਚੱਲੀ ਨਾ ਉਹ ਚੱਕ ਸਾਬੂ ਜਨੂੰ ਹੋ ਕੇ ਉਹਨੇ ਰਾਹੋਂ ਜਾਣਾ ਸੀ ਜਿਸ ਚੱਕ ਸਾਬੂ ਤੋਂ ਇੱਕ ਮੁੰਡਾ ਚੜਿਆ ਮੂਰਲੀ ਸੀਟ ਮੂਰਲੀ ਤਾਕੀ ਰਾਹੀਂ ਉਹ ਕਿਆ ਵੇਖਦਾ ਦੋ ਵਾਲੀ ਸੀਟ ਤੇ ਇੱਕ ਸੱਜ ਵਿਆਹ ਹੈ ਜੋੜਾ ਬੈਠਾ ਦੁੱਲਾ ਤੇ ਦੁਲਹਨ ਉਹ ਜਿਹੜਾ ਨਵਾਂ ਵਿਆਹ ਮੁੰਡਾ ਉਹ ਮੋਢੇ ਤੇ ਦੀ ਬਾਂਹ ਜੀ ਘੁਮਾ ਕੇ ਬੈਠਾ ਹੁੰਦਾ ਤੇ ਗਲ 'ਚ ਪਾਈ ਹੋਈ ਮਾਲਾ ਦੇ ਮਣਕੇ ਜੇ ਛੇੜਦਾ ਤੇ ਉਹ ਪੰਜਾਬੀ ਗੱਭਰੂ ਜਿਹੜਾ ਮੂਰਲੀ ਤਾਕੀ ਰਾਹੀਂ ਚੜਿਆ ਉਹਨੇ ਅੱਖਾਂ ਦੇ ਵਿੱਚੋਂ ਹੰਝੂ ਜੇ ਜਾਣੇ ਸ਼ੁਰੂ ਹੋ ਗਏ ਉਹ ਪਤਾ ਕੀ ਕਹਿੰਦਾ ਉਹ ਬੈਠਾ ਮਿੱਤਰਾ ਜੀ ਦੇ ਨਾਲ ਇੱਕ ਤੜਕੇ ਕਦੇ ਹੂਰ ਹੁੰਦੀ ਸੀ ਉਹ ਬੈਠਾ ਮਿੱਤਰਾ ਜੀ ਦੇ ਨਾਲ ਇੱਕ ਤੜਕੇ ਸਾਡੀ ਵੀ ਕਦੇ ਹੂਰ ਹੁੰਦੀ ਸੀ ਇੱਕ ਏਦਾਂ ਦਾ ਬਾਬਾ ਮੈਂ ਗਾਣਾ ਗਾਉਂਦਾ ਸੀ ਉਹ ਮੇਰੇ ਕੋਲ ਆ ਗਿਆ ਮੈਨੂੰ ਕਹਿੰਦਾ ਪੁੱਤਰਾ ਇੱਕ ਮਿੰਟ ਰੋਕ ਲੈ ਖੋਣੇ ਦੇ ਸਾਰੇ ਮਾਂ ਪਤਾ ਨਹੀਂ ਮੇਰੇ ਤੋਂ ਕੋਈ ਗਲਤੀ ਹੋ ਗਈ ਮੈਨੂੰ ਕਹਿੰਦਾ ਕਹਿੰਦਾ ਵੀ ਤੇਰਾ ਗਾਨੀ ਜਿਹਾ ਬੜਾ ਗਾਣਾ ਚੱਲਿਆ ਉਹ ਲਾਈ ਇੱਧਰੋਂ ਦੇਖੇ ਵੀਰੇ ਮਰ ਜਾ ਕਹਿੰਦਾ ਗਾਨੀ ਵਾਲਾ ਗਾਣਾ ਲਾਈ ਪੁੱਤਰਾ ਤੇਰਾ ਬਹੁਤ ਚੱਲਿਆ ਮੈਨੂੰ ਜਦੇ ਯਾਦ ਆ ਗਿਆ ਮੈਂ ਕਿਹਾ ਵੀ ਕੌਣ ਕਹਿਤਾ ਕਿ ਬੁੱਢੇ ਇਸ਼ਕ ਨਹੀਂ ਕਰਦੇ ਕਰਦੇ ਤਾਂ ਹੈ ਮਗਰ ਲੋਕ ਉਹਨੂੰ ਕੋਈ ਸ਼ੱਕ ਨਹੀਂ ਕਰਦੇ ਉਹ ਬੈਠਾ ਮਿੱਤਰਾ ਜੀ ਦੇ ਨਾ ਇੱਕ ਪਿੰਡਾਂ 'ਚ ਮਸ਼ਹੂਰ ਹੁੰਦੀ ਸੀ ਸਾਡੀ ਕਦੇ ਹੂਰ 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 ਹੁੰਦੀ ਸੀ ਇਸ਼ਕ ਦੀ ਕਹਾਣੀ ਸ਼ੁਰੂ ਕਰਦਾ ਨਾ ਫਿਰ ਆਸ਼ਕ ਜੈੜ ਬੇਅਕਲ ਨਾ ਕੋਈ ਜਿਸ ਜਾਣ ਸਮਝ ਨਿਤ ਖਪਣਾ ਉਹ ਆਤਿਸ਼ ਲੈਣ ਬਗਾਨੇ ਕਰਦੀ ਫੂਕ ਸਿੱਟਣ ਕਰ ਆਪਣਾ ਸਾਰੀ ਬਸ ਜੀ ਦੀ ਹੋਈ ਪਈ ਐ ਦੀਵਾਨੀ ਓਏ ਕੀਤੀ ਸੀ ਹਵਾਲੇ ਨੇ ਹੱਸਾਂ ਦੇ ਜਵਾਨੀ ਓਏ ਉਹ ਜਿਹੜੀ ਬੈਠੀ ਅੱਤ ਬੀਤੀ ਤੇਰੀ ਬਣ ਕੇ ਪਿੱਛੇ ਨੂੰ ਨਾ ਗਰਪੀ ਮੇਰਾ ਭਾਈ ਜੋ ਸ਼ਰਮ ਚ ਚੂਰ ਹੁੰਦੀ ਸੀ ਬੈਠਾ ਮਿੱਤਰਾ ਜੀ ਦੇ ਨਾ ਇੱਕ ਤਣਕੇ ਸਾਡੀ ਕਦੇ ਹੂਰ ਹੁੰਦੀ ਸੀ ਉਹ ਸਾਡੀ ਕਦੇ ਹੂਰ ਹੁੰਦੀ ਸੀ ਉਹ ਸਾਡੀ ਕਦੇ ਹੂਰ ਹੁੰਦੀ ਸੀ
ਕੱਟ ਕੇ ਤੂੰ ਲੈ ਗਿਆ ਏ ਸਿਰੇ ਰਸ਼ ਉਸ ਵੀ ਆਸ਼ਕੀਨ ਜੀ ਦਾ ਸੀਗਾ ਪਹਿਰੇਦਾਰ ਓਏ ਕੱਟ ਕੇ ਤੂੰ ਲੈ ਗਿਆ ਏ ਸਿਰੇ ਦਾ ਸ਼ਿਕਾਰ ਓਏ ਤੇ ਪੈਰਾਂ ਦੀ ਪੰਜੇਬ ਪਈ ਛਣ ਕੇ ਇਹ ਉਪਲਾਂ ਦਾ ਨੂਰ ਹੁੰਦੀ ਸੀ ਬੈਠਾ ਮਿੱਤਰਾ ਜੀ ਦੇ ਨਾ ਇੱਕ ਤੜਕੇ ਉਹ ਲਿਖ ਲਿਖ ਭੇਜਦੀ ਸੀ ਖੂਨ ਨਾਲ ਲਵੀ ਜਿਹਨੂੰ ਖੂਨ ਦੇ ਖਤ ਲਿਖੇ ਆਇਆ ਨਾ ਉਹ ਵੀ ਤਾੜੀ ਵਜਾਓ ਜਿਹਨੂੰ ਪਾਣੀ ਦੇ ਲਿਖੇ ਹੋਏ ਆਇਆ ਉਹ ਵੀ ਸ਼ਾਹੀ ਦੇ ਅੱਗੇ ਖਤਾਂ ਦਾ ਰਿਵਾਜ ਹੁੰਦਾ ਸੀ ਚਿੱਠੀਆਂ ਦਾ ਰਿਵਾਜ ਹੁੰਦਾ ਸੀ ਜਿਹੜਾ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਇੱਕ ਮੁੰਡਾ ਬਾਹਰਲੇ ਪ੍ਰਦੇਸ਼ਾਂ ਦੇ ਮੁਲਕ ਚਲਾ ਗਿਆ ਪ੍ਰਦੇਸ਼ ਚਲੇ ਗਿਆ ਉਹ ਆਪਣੀ ਮਹਿਬੂਬ ਦਾ ਹਾਲ ਆਪਣੇ ਦੋਸਤ ਨੂੰ ਪੁੱਛਦਾ ਸੁਣਿਓ ਵੀਰੇ ਇੱਧਰ ਮੈਂ ਹੁਣੇ ਹੀ ਬੰਦ ਕਰ ਦੇਣਾ ਨਹੀਂ ਤਾਂ ਜਿਹੜਾ ਮੇਰੇ ਵੱਲ ਤਵੱਜੋ ਉਹ ਆਪਣੇ ਦੋਸਤ ਨੂੰ ਚਿੱਠੀ ਲਿਖਦਾ ਉਹ ਪਤਾ ਕੀ ਲਿਖਦਾ ਉਹ ਕਹਿੰਦਾ ਵਿੱਚ ਪ੍ਰਦੇਸ਼ਾਂ ਵਤਨੋਂ ਬੈਠਾ ਦੂਰ ਦੋਸਤਾ ਹੋਏ ਉਹ ਤੂੰ ਕੀ ਜਾਣੇ ਕਿੰਨਾ ਹਾਂ ਮਜਬੂਰ ਦੋਸਤਾ ਹੋਏ ਭੁੱਬ ਨਿਕਲਦੀ ਜਦ ਵੀ ਆਉਂਦਾ ਖਿਆਲ ਪ੍ਰੀਤੋ ਦਾ ਚਿੱਠੀ ਦੇ ਵਿੱਚ ਲਿਖਦੀ ਹੁਣ ਕੀ ਹਾਲ ਪ੍ਰੀਤੋ ਕਹਿੰਦਾ ਹੁਣ ਉਹ ਮੀਂਹ ਦੀ ਹੱਟੀ 'ਤੇ ਉਹ ਆਉਂਦੀ ਹੈ ਕਿ ਨਾ ਮੇਰੀ ਪਸੰਦ ਦਾ ਸੂਟ ਗੁਲਾਬੀ ਪਾਉਂਦੀ ਹੈ ਕਿ ਨਾ ਜਿਹਦੇ ਨਾਲ ਦਾ ਮੇਰੇ ਕੋਲ ਰੁਮਾਲ ਪ੍ਰੀਤੋ ਦਾ ਚਿੱਠੀ ਦੇ ਵਿੱਚ ਲਿਖਦੀ ਹੁਣ ਕੀ ਹਾਲ ਅੱਜ ਕੱਲ੍ਹ ਤਾਂ ਨਾਂ ਹੀ ਬੜੇ ਅਜੀਬ ਹੈ ਅੱਗੇ ਨਾਂ ਪ੍ਰੀਤੋ ਜੀਤੋ ਸ਼ਿਬੋ ਬੀਬੋ ਹੁਣ ਕਿੱਦਾਂ ਦੇ ਨਾਂ ਹੈ ਸੀ ਟੀ ਬੀ ਟੀ ਕੀ ਟੀ ਟੀ ਨਾਂ ਹੀ ਪਤਾ ਨਹੀਂ ਕਨੈਕਟਰ ਵਾਲੀ ਸੀਟੀ ਆ ਕਿ ਨਾਂ ਰੱਖਿਆ ਵਾ ਪਤਾ ਨਹੀਂ ਲੱਗਦਾ ਧਿਆਨ ਦਿਓ ਨਿੱਕੀ ਹੁੰਦੀ ਨਾਲ ਮੇਰੇ ਜੋ ਤਿਤਲੀਆਂ ਫੜਦੀ ਸੀ ਉਹ ਮਿੱਟੀ ਦਾ ਘਰ ਢਾ ਦਿੰਦਾ ਸੀ ਉਹ ਕਿੰਨਾ ਲੜਦੀ ਸੀ ਗੁੱਸੇ ਵਿੱਚ ਮੂੰਹ ਹੋ ਜਾਂਦਾ ਸੀ ਲਾਲ ਪ੍ਰੀਤੋ ਦਾ ਚਿੱਠੀ ਦੇ ਵਿੱਚ ਲਿਖਦੀ ਹੁਣ ਕੀ ਲਓ ਵੀ ਮਿੱਤਰੋ ਗੱਲ ਥਾਣੇ 'ਚ ਚਲੇ ਗਈ ਪੰਚਾਇਤ ਤੋਂ ਉਹ ਜਾਂਦਾ ਹੀ ਥਾਣੇਦਾਰ ਨੇ ਮੁੰਡਾ ਢਾ ਲਿਆ ਉੱਥੇ ਕਿਹੜਾ ਭੂਆ ਦੇ ਪਿੰਡ ਗਿਆ ਤਾਂ ਵੀ ਹਾਰ ਪੈਣੇ ਤੇ ਚੰਗਾ ਆਣ ਮਿਲੋ ਸੱਜਣਾ ਘੁੰਮਿਆ ਜਦੋਂ ਥੋੜ੍ਹਾ ਜਿਹਾ ਜਜ਼ਬਾਤੀ ਜਿਹਾ ਹੋ ਗਿਆ ਨਾ ਉਹਨੇ ਥਾਣੇਦਾਰ ਬਾਈ ਦੀ ਬਾਂਹ ਫੜ ਲਈ ਕਹਿੰਦਾ ਭਾਈ ਮਿੱਤਰਾ ਹੁਣ ਇੱਕ ਵੀ ਛਿੱਤਰ ਦਾ ਮਾਰੀ ਕਹਿੰਦਾ ਗੱਲ ਸੁਣ ਉਹ ਕਹਿੰਦਾ ਕੀ ਉਹ ਲਿਖ ਲਿਖ ਭੇਜਦੀ ਸੀ ਖੂਨ ਨਾਲ ਖਤਨੀ ਇੱਕ ਸ਼ੇਰ ਬੋਲੀ ਹੈ ਮੈਂ ਸ਼ੇਰ ਤੋਂ ਬਿਨਾਂ ਗਾਣਾ ਘੱਟ ਹੀ ਸ਼ੁਰੂ ਕਰਦਾ ਹਾਂ ਉਹ ਯਾਰ ਮਿਲੇ ਲਜਪਾਲ ਮਿਲੇ ਦੂਜਾ ਕਾਲਾ ਹੈ ਨਾ ਯਾਰ ਮਿਲੇ ਲਜਪਾਲ ਮਿਲੇ ਤਦ ਯਾਰੀ ਲਾਬਣ ਝਸ ਹੈ ਬਈ ਕਾਫਰ ਹੈ ਜਿਹੜਾ ਲਾ ਕੇ ਯਾਰੀ ਤੇ ਪਿੱਛੋਂ ਆਖੇ ਮੇਰੀ ਬਸ ਜੇ ਦਿਲ ਦਿੱਤੀਆਂ ਯਾਰ ਮਿਲੇ ਫਿਰ ਦਿਲ ਦੇ ਬਣ ਕੀ ਕਸਮ ਉਹ ਸਿਰ ਦੇ ਵੀ ਤੇ ਵਫਾ ਵੀ ਨਾ ਮੰਗੀ ਇਹੋ ਪੀਰ ਫਰੀਦ ਦਾ ਉਹ ਲਿਖ ਲਿਖ ਭੇਜਦੀ ਸੀ ਖੂਨ ਨਾਲ ਖਤਨੀ ਹੋ ਗਿਆ ਕਿ ਤੈਨੂੰ ਤੇਰੀ ਮਾਰੀ ਗਈ ਹੈ ਵਤਨੀ ਲਿਖ ਲਿਖ ਭੇਜਦੀ ਸੀ ਖੂਨ ਨਾਲ ਖਤਨੀ ਹੋ ਗਿਆ ਕਿ ਤੈਨੂੰ ਤੇਰੀ ਮਾਰੀ ਗਈ ਹੈ ਵਤਨੀ ਹੋ ਗਿਆ ਕਿ ਤੈਨੂੰ ਤੇਰੀ ਮਾਰੀ ਗਈ ਹੈ ਵਤਨੀ ਉਹ ਮੋੜ ਕੇ ਪਛਾੜੀ ਪੈਰ ਇਸ਼ਕੇ ਦੇ ਰਾਜੋ ਮੋੜ ਕੇ ਪਛਾੜੀ ਤੋਂ ਮੁਹੱਬਤਾਂ ਦਾ ਜੱਜ ਗੋਲਦਾ
ਸੱਸੀ ਤੇਰਾ ਯਾਰ ਵੈਰ
ਸਰਕਾਰ ਦੇ ਬੇਟੇ ਜਿਹੜਾ ਰੱਖੀ ਦੂਜੇ ਸਵੇਰ ਤੋਂ ਜਿਹੜਾ ਹੀਰ ਪੈਰ ਵੀ ਵਜਾ ਦੇ ਅੱਛਾ ਸ਼ਿਵਰਣੀ ਵਜਾ ਬੇਟੇ ਪਹਿਲੇ ਕਾਲੇ ਤੋਂ ਵਜਾ ਲੈ ਸ਼ਾਬਕ ਦਾ ਅੱਧਾ ਸਰ ਹੋਰ ਨੀਵਾਂ ਕਰ ਗਿਆਰਵੀਂ ਵਾਲੀ ਸਰਕਾਰ ਗੌਸ ਪਾਕ ਉਹਨਾਂ ਦੀ ਫਰਮਾਇਸ਼ ਹੈ ਬਾਬਾ ਜੀ ਦੀ ਦੋ ਲੈਣਾ ਸ਼ਾਬਕ ਦਾਦ ਦੀ ਕੀ ਹੈ ਨਿਸ਼ਾਨੀ ਉਹ ਜਿੱਥੇ ਉੱਚੀਆਂ ਲੰਮੀਆਂ ਛੀਲਾਂ Thank you. ओ दिल ता मेरा पुरजे पुरजे ज्यों दर्जी दियां लीरां ओना लीरां दी मैं कपनी सवावां ते रलसा संग फकीरां बगदाद शहर दे टुकड़े मंगसां ओ यारो कर दे मीरां मीरां ਉਹ ਮੇਰਾ ਪੀਰ ਗਿਆਰਵੀਂ ਵਾਲਾ ਜੀ ਲਾਉਂਦਾ ਪਾਰ ਜੋ ਡੁੱਬਦੇ ਪੈਣਿਆਂ ਨੂੰ ਉਹ ਮੇਰਾ ਪੀਰ ਗਿਆਰਵੀਂ ਵਾਲਾ ਜੀ ਲਾਉਂਦਾ ਪਾਰ ਜੋ ਡੁੱਬਦੇ ਪੈਣਿਆਂ ਨੂੰ ਉਹ ਮੇਰਾ ਪੀਰ ਬਹੁਤ ਅੱਛਾ ਕਮਲ ਸਦਕੇ ਜਾਵਾਂ ਗੌਸ ਦੇ ਆਜ਼ਮ ਦਾ
ਜੰਜ ਬਾਜੇ ਵੱਜਦੀ ਆਉਂਦੀ ਸੀ ਮੇਰਾ ਬੱਕਰ ਦਾ ਤਰਹਾਇਆ ਸੀ ਜੰਜ ਬਾਜੇ ਵੱਜਦੀ ਆਉਂਦੀ ਸੀ ਮੇਰਾ ਬੱਕਰ ਦਾ ਤਰਹਾਇਆ ਸੀ ਉਹ ਜਿਹੜੇ ਗੌਸ ਪਾਕ ਦੇ ਲੜ ਲੱਗਦੇ ਜਿਹੜੇ ਗੌਸ ਪਾਕ ਦੇ ਲੜ ਲੱਗਦੇ ਉਹ ਮਾਣਦੇ ਖੁਸ਼ੀਆਂ ਕੇ ਮਿੱਤਰੋ ਕਿਸੇ ਦੀ ਸ਼ਾਨ ਤੋਂ ਖਿਲਾਫ ਉੱਚਾ ਨਹੀਂ ਮਤਲਬ ਮਾਫ ਕਰ ਦਿਓ ਤੁਹਾਡਾ ਸੇਵਕ ਹੈ ਤੁਹਾਡਾ ਵੀਰ ਹੈ ਆਓ ਪਰਸੋਂ ਨੂੰ ਮਿਲਦੇ ਹਾਂ ਤੁਹਾਡੇ ਨਾਲ ਦੇ ਪਿੰਡ ਪਿੰਡ ਦਾ ਨਾਂ ਮੈਨੂੰ ਚੇਤੇ ਨਹੀਂ ਆਇਆ ਪਾਕ ਸਿੰਘਪੁਰਾ ਪਰਸੋਂ ਨੂੰ 9 ਵਜੇ ਸ਼ੁਰੂ ਕਰਾਂਗੇ 9:30 ਅਤੇ ਉੱਥੇ ਸਭ ਨੇ ਪਹੁੰਚਣਾ ਹਾਰਦਿਕ ਸੱਦਾ ਦੁਰਗਾ ਰੰਗੀਲਾ ਵੱਲੋਂ ਕਿਸੇ ਦੀ ਸ਼ਾਨ ਤੋਂ ਖਿਲਾਫ ਉੱਚਾ ਨਹੀਂ ਮਤਲਬ ਮਾਫ ਕਰ ਦਿਓ ਉਹ ਮੇਰਾ ਪੀਰ ਸਾਰੇ ਹੀ ਸੰਗਤ ਨੂੰ ਇੱਕ ਵਾਰ ਫਿਰ ਬਹੁਤ ਬਹੁਤ ਵਧਾਈ ਹੈ ਬਹੁਤ ਬਹੁਤ ਮੁਬਾਰਕਬਾਦ ਔਰ ਸਾਰੇ ਭਗਤ ਮੰਡਲੀ ਸਾਰੇ ਹੀ ਸੇਵਾਦਾਰਾਂ ਨੂੰ ਔਰ ਸ਼ੁਕਰਗੁਜ਼ਾਰ ਇਸ ਨਗਰ ਦੇ ਔਰ ਪ੍ਰਬੰਧ ਸਾਡੇ ਪ੍ਰਧਾਨ ਸਾਹਿਬ ਨਰਸੇਮ ਲਾਲ ਜੀ ਔਰ ਰਵੀਰ ਔਰ ਛੰਨਾ ਲੱਭਾ ਇਹ US ਐਂਡ ਕੈਨੇਡਾ ਸਾਰਿਆਂ ਨੂੰ ਬਹੁਤ ਸਾਰੀ ਵਧਾਈ ਹੈ ਸਾਰੇ ਭਗਤਾਂ ਨੂੰ ਔਰ ਚੰਨਾ ਜੀ ਚੰਨਾ ਮੈਂਗੜਾ ਸਾਹਿਬ ਕੈਨੇਡਾ ਔਰ ਲੱਭਾ ਜੀ ਇਹ ਮੈਂਗੜਾ ਸਾਹਿਬ USA ਔਰ ਸਾਰੇ ਭਗਤ ਜਨ ਕੋਈ ਨਹੀਂ ਕੱਲ੍ਹ ਨੂੰ ਆਉਣਾ ਜੀ ਅਸੀਂ ਹਾਂ ਸਰ ਸਾਰੀਆਂ ਸੰਗਤਾਂ ਨੂੰ ਬਹੁਤ ਸਾਰੀਆਂ ਵਧਾਈਆਂ ਨੇ ਕੱਲ੍ਹ ਨੂੰ ਇਸੇ ਜਗ੍ਹਾ 'ਤੇ ਠੀਕ 8:30 ਹਰਜੀਤ ਹਰਮਨ ਔਰ 8 ਤਰੀਕ ਨੂੰ ਇਹ ਵਰਲਡ ਦੀ ਪੰਜਾਬ ਦੀ ਫੇਮਸ ਇਹ ਡਿਓਰ ਜੋੜੀ ਇਹ ਜਿਸ ਤਰ੍ਹਾਂ ਅੱਜ ਤੁਸੀਂ ਆਣ ਕੇ ਇਸ ਮੇਲੇ ਦੀ ਇਹ ਰੌਣਕ ਨੂੰ ਹੋਰ ਵਧਾਇਆ ਇਸੇ ਤਰੀਕੇ ਦੇ ਨਾਲ ਕੱਲ੍ਹ ਵੀ ਆਪਾਂ ਹੋਮ ਮਾ ਕੇ ਇਸ ਮੇਲੇ ਵਿੱਚ ਪਹੁੰਚਣਾ ਔਰ ਸੰਧੂ ਸਾਊਂਡ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੀ ਬਿਹਤਰੀਨ ਸਾਊਂਡ ਬਹੁਤ ਸਾਰਾ ਪਿਆਰ ਪਹੁੰਚਿਆ ਅਪਰਾ ਸਵੀਟਸ ਅਪਰਾ ਕੈਟਰ ਇਹ ਬਲਕਾਰ ਸਿੰਘ ਉਹਨਾਂ ਵੱਲ ਬਹੁਤ ਸਾਰਾ ਪਿਆਰ ਹੈ ਔਰ ਸਾਡੇ ਇਹ ਸਨੀ ਚੀਲਾ ਜੀ ਹਰਪ੍ਰੀਤ ਚੀਲਾ ਜੀ ਸਾਰੀ ਜਿੰਨੀ ਵੀ ਪ੍ਰਬੰਧਕ ਕਮੇਟੀ ਹੈ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਔਰ ਬੀਜੀ ਕੁਮਾਰ ਜੀ ASI ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ ਇਹ ਅਸੀਂ ਕਲਾਸ ਪਹਿਲੋਂ ਹਾਂ ਜੀ ਇਹ ਜਿੰਨੇ ਵੀ ਸਾਰੀ ਪ੍ਰਬੰਧਕ ਕਮੇਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਮਿਹਰਬਾਨੀ ਸ਼ੁਕਰੀਆ ਬਹੁਤ ਸਾਰਾ ਪਿਆਰ ਹੈ ਕਿਉਂਕਿ ਇਹ ਕੱਲ੍ਹ ਨੂੰ ਵੀ ਹਾਜ਼ਰੀ ਹੈ ਇਹ ਜਿੱਦਾਂ ਬਾਬਾ ਜੀ ਔਰ ਸਾਡੇ ਪ੍ਰਧਾਨ ਸਾਹਿਬ ਜੋ ਹੁਕਮ ਲਾਉਣਗੇ ਇਹ ਉਹਦੇ ਅਕੋਰਡਿੰਗ ਔਰ ਖਾਸ ਕਰਕੇ ਹੁਕਮ ਮੇਰੀ ਸਰਕਾਰ ਦਾ ਇਹ ਜੋ ਮੇਰੀ ਸਰਕਾਰ ਦਾ ਹੁਕਮ ਉਹਦੇ ਅਕੋਰਡਿੰਗ ਸੰਗਤ ਦੇ ਅਸੀਂ ਜੋੜੇ ਚਾੜਾਂਗੇ ਔਰ ਮੇਰਾ ਵੀਰ ਕਰਮਦੀਪ ਨੂੰ ਸ਼ੁਕਰਗੁਜ਼ਾਰ ਹੈ ਸਾਰੇ ਲਾਈਵ ਵਾਲੇ ਵੀਰਾਂ ਦਾ ਇਹ ਸ਼ੁਕਰ ਗੁਜ਼ਾਰ ਜਿਨ੍ਹਾਂ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਜਿੰਨੀ ਵੀ ਸੰਗਤ ਹੈ ਸਾਰੇ ਭਗਤਾਂ ਨੂੰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਕੱਲ੍ਹ ਨੂੰ ਇਸੇ ਜਗ੍ਹਾ ਇਸੇ ਹੀ 8:30 ਆਪਾਂ ਫਿਰ ਇਹ ਸ਼ਾਹੀ ਦਰਬਾਰ 'ਤੇ ਮੇਲੇ ਦਾ ਆਨੰਦ ਮਾਣ ਸਾਰਿਆਂ ਨੂੰ ਯਕਾਰਾ ਗੁੱਗਾ ਯਾਰ ਪੀਰ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ ਹੈਲੋ ਇਹ ਸ਼ਰਮਾ ਸਰ ਸ਼ਰਮਾ ਵੰਸਰ ਸਕਿਉਰਿਟੀ ਇਹ ਗੌਰਮੈਂਟ ਵੱਲੋਂ ਮਨਜ਼ੂਰ ਸ਼ੁਦਾ ਰਜਿਸਟਰ ਸੋ ਥੈਂਕ ਯੂ ਸੋ ਮਚ ਤੁਹਾਡੀ ਸਮੁੱਚੀ ਟੀਮ ਦਾ ਜਿਨ੍ਹਾਂ ਨੇ ਤਨਦੇਹੀ ਦੇ ਨਾਲ ਪੂਰੀ ਜ਼ਿੰਮੇਵਾਰੀ ਨਿਭਾਈ ਹੈ ਇਹ ਬਹੁਤ ਸਾਰੀ ਵਧਾਈ ਇਸ ਸਾਰੇ ਨਗਰ ਨੂੰ ਇਹਨਾਂ ਦੇ ਵੀਰਾਂ ਨੂੰ ਗ੍ਰਾਮ ਪੰਚਾਇਤ ਨੂੰ ਔਰ ਛੋਟੇ ਛੋਟੇ ਬੱਚਿਆਂ ਨੂੰ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ ਇਹ ਤੁਹਾਡੇ ਬਹੁਤ ਬਹੁਤ ਧੰਨਵਾਦ ਸ਼ਰਮਾ ਸਾਹਿਬ ਥੈਂਕ ਯੂ ਸੋ ਮਚ ਮਿਹਰਬਾਨੀ ਇਸ ਦਰਬਾਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ